याद प्यारी हक सच ਲਈ ਹਾਣੀਓ ਜਿੰਨਾ ਹੱਸ ਹੱਸ ਜ਼ਿੰਦਗੀ ਵਾਰੀ ਯਾਰੋ ਸਾਨੂੰ ਨਹੀਂ ਉਹ ਭੁੱਲਣੀ ਉਹ ਫਰਜ਼ਾਂ ਦੇ ਵਣਜਾਰੇ ਸਿਰਕ ਨਿਭਾਗੇ ਨੇ ਜੋ ਲੋਕ ਲਹਿਰ ਦੀ ਰਾਹਾਂ ਨੂੰ ਰੁਸ਼ਨਾ ਗਏ ਨੇ ਹੱਸ ਹੱਸ ਵਾਰੀ ਜਿੰਦ ਲੋਕਾਂ ਦੇ ਆਸ਼ਿਕਾਂ ਨੇ ਪਰ ਬਾਜੀ ਨਾ ਸਦਕ ਦੀ ਹਾਰੀ ਹੱਕ ਸੱਚ ਲਈ ਵੇ ਹਾਣੀਓ ਜਿੰਨਾ ਹੱਸ ਹੱਸ ਜ਼ਿੰਦਗੀ ਵਾਰੀ ਯਾਰੋ ਸਾਨੂੰ ਨਹੀਂ ਉਹ ਭੁੱਲਣੀ ਉਹਨਾਂ ਮਿੱਤਰਾਂ ਦੀ ਯਾਦ ਪਿਆਰੀ ਉਹਨਾਂ ਮਿੱਤਰਾਂ ਦੀ ਯਾਦ ਪਿਆਰੀ ਹੱਕ ਸੱਚ ਲਈ ਓਏ ਹਾਣੀਓ ਜਿੰਨਾ ਹੱਸ ਹੱਸ ਜ਼ਿੰਦਗੀ ਵਾਰੀ ਯਾਰੋ ਸਾਨੂੰ ਨਹੀਂ ਉਹ ਭੁੱਲਣੀ ਉਹਨਾਂ ਦਾ ਅਮਰ ਸੁਨੇਹਾ ਨਹੀਂ ਭੁਲਾਵਾਂਗੇ ਧਰਤੀ ਦੇ ਚੱਪੇ ਚੱਪੇ ਤੇ ਪਹੁੰਚਾਵਾਂਗੇ ਧਰਤੀ ਦੇ ਚੱਪੇ ਚੱਪੇ ਤੇ ਪਹੁੰਚਾਵਾਂਗੇ ਉਹ ਸੋ ਸਾਨੂੰ ਉਹਨਾਂ ਦੀਆਂ ਅਮਰ ਸ਼ਹਾਦਤਾਂ ਦੀ ਸਿਰ ਦੇ ਕੇ ਵੀ ਨਿਭਾਵਾਂਗੇ ਯਾਰੀ ਸਿਰ ਦੇ ਕੇ ਵੀ ਨਿਭਾਵਾਂਗੇ ਯਾਰੀ ਹੱਕ ਸੱਚ ਲਈ ਵੇ ਹਾਣੀਓ ਜਿੰਨਾ ਹੱਸ ਹੱਸ ਜ਼ਿੰਦਗੀ ਵਾਰੀ ਯਾਰੋ ਸਾਨੂੰ ਨਹੀਂ ਉਹ ਭੁੱਲਣੀ ਉਹਨਾਂ ਮਿੱਤਰਾਂ ਦੀ ਯਾਦ ਪਿਆਰੀ ਹੱਕ ਸੱਚ ਲਈ ਵੇ ਹਾਣੀਓ ਜਿੰਨਾ ਹੱਸ ਹੱਸ ਜ਼ਿੰਦਗੀ ਵਾਰੀ ਯਾਰੋ ਸਾਨੂੰ ਨਹੀਂ ਉਹ ਭੁੱਲਣੀ ਯਾਰੋ ਸਾਨੂੰ ਨਹੀਂ ਉਹ ਭੁੱਲਣੀ ਉਹਨਾਂ ਮਿੱਤਰਾਂ ਦੀ ਯਾਦ ਪਿਆਰੀ। ਸੋ ਇਹ ਸਨ ਸਾਥੀ ਜੈਮਲ ਸਿੰਘ ਪੱਡਾ ਦੁਆਰਾ ਲਿਖੀ ਹੋਈ ਉਹਨਾਂ ਦੀ ਖੁਦ ਹੀ ਲਿਖੀ ਹੋਇਆ ਗੀਤ ਅਤੇ ਖੁਦ ਦਾ ਗਾਇਆ ਹੋਇਆ ਇੱਕ ਡਾਕੂਮੈਂਟਰੀ ਦੇ ਵਿੱਚ। ਸੋ ਦੋਸਤੋ ਸਵਾਗਤ ਹੈ ਤੁਹਾਡਾ ਫਿਰ ਤੋਂ ਸਾਡਾ ਸਮਾਜਵਾਦ ਦੇ ਰਾਹੀ ਚੈਨਲ ਦੇ ਉੱਪਰ। ਔਰ ਅਸੀਂ ਵੈਸੇ ਕਈ ਲੰਬੇ ਸਮੇਂ ਤੋਂ ਪ੍ਰੋਗਰਾਮ ਜਿਹੜੇ ਇੱਕ ਦੋ ਸਾਡੇ ਮਸਲੇ ਅਟਕੇ ਹੋਏ ਨੇ ਉਸ 'ਤੇ ਕਰਨਾ ਚਾਹੁੰਦੇ ਸੀ ਕਿਉਂਕਿ ਤੁਸੀਂ ਜਾਣਦੇ ਹੋ ਕਿ ਜਿਹੜਾ ਕੈਨੇਡਾ ਦੇ ਵਿੱਚ ਜਿਹੜਾ ਵਿਦਿਆਰਥੀਆਂ ਦੇ ਡਿਪੂਟੇਸ਼ਨ ਦੇ ਖਿਲਾਫ ਜਿਹੜਾ ਸੰਘਰਸ਼ ਚੱਲ ਰਿਹਾ ਹੈ ਔਰ ਅਸੀਂ ਉਹਨਾਂ ਦੀ ਜਿਹੜੀ ਤਕਲੀਫ ਆ ਉਹ ਸਾਡੇ ਨਾਲ ਬਹੁਤ ਉਹਦਾ ਨਜ਼ਦੀਕੀ ਰਿਸ਼ਤਾ ਹੈ ਕਿਉਂਕਿ ਅਸੀਂ ਵੀ ਇਹ ਜਿਹੜਾ ਸੰਘਰਸ਼ ਨਿਊਜ਼ੀਲੈਂਡ ਦੇ ਵਿੱਚ ਲੜ ਚੁੱਕੇ ਹਾਂ ਔਰ ਜਿੱਤ ਚੁੱਕੇ ਹਾਂ। ਪਰ ਉਹਦੇ ਵਿੱਚ ਪ੍ਰੋਬਲਮ ਇਹ ਹੈ ਕਿ ਉਹ ਜਿਹੜੇ ਸਾਥੀ ਉੱਥੇ ਲੀਡ ਕਰ ਰਹੇ ਨੇ ਖਾਸ ਕਰਕੇ ਨੌਜਵਾਨ ਸਾਥੀ ਬਿਕਰਮ ਸਿੰਘ ਕੂਲੇਵਾਲੀਆ ਉਹ ਟਾਈਮਿੰਗ ਦਾ ਫਰਕ ਹੋਣ ਕਰਕੇ ਅਸੀਂ ਉਹਨਾਂ ਨਾਲ ਮੁਲਾਕਾਤ ਨਹੀਂ ਕਰਨਾ ਪਾ ਰਹੇ। ਪਰ ਆਹ ਵੀਕਐਂਡ ਦੇ ਉੱਪਰ ਸੈਟਰਡੇ ਜਾਂ ਸੰਡੇ ਅਸੀਂ ਜ਼ਰੂਰ ਉਹ ਜਿਹੜਾ ਸੰਘਰਸ਼ ਉੱਥੇ ਚੱਲ ਰਿਹਾ ਹੈ ਉਹਦੇ ਬਾਬਤ ਉਹਨਾਂ ਸਾਥੀਆਂ ਦੇ ਨਾਲ ਜ਼ਰੂਰ ਗੱਲ ਕਰਾਂਗੇ। ਪ੍ਰੋਗਰਾਮ ਸ਼ੁਰੂ ਕਰਨ ਤੋਂ ਪਹਿਲਾਂ ਵੀਰ ਸਾਹਿਬ ਸਿੰਘ ਜੀ ਸਵਾਗਤ ਹੈ ਤੁਹਾਡਾ ਵੀ। ਹਾਂਜੀ ਹਾਂਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ ਹਾਂਜੀ ਔਰ ਸਾਰੇ ਦਰਸ਼ਕਾਂ ਨੂੰ ਸਰੋਤਿਆਂ ਨੂੰ ਮੇਰੇ ਵੱਲੋਂ ਵੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅਨੂ ਜੀ ਵੀ ਸੌਰੀ ਮੈਂ ਭੁੱਲ ਗਿਆ। ਨਹੀਂ ਸੋ ਦੱਸਦੇ ਜਾਈਏ ਕਿ ਜਿਹੜੇ ਮਾਏ ਭਾਰਤੀ ਅਨੂ ਜੀ ਜਾਂ ਵੀਰ ਸਾਹਿਬ ਸਿੰਘ ਜੀ ਅਸੀਂ ਸਾਰੇ ਨਿਊਜ਼ੀਲੈਂਡ ਦੇ ਬੇਸਡ ਹਾਂ ਅਤੇ ਇਹ ਮਤਲਬ ਸਾਡਾ ਆਪਸ ਦੇ ਵਿੱਚ ਅਸੀਂ ਬਾਰ-ਬਾਰ ਇਹ ਗੱਲ ਕਰਦੇ ਨੇ ਕਿ ਜਿਹੜੀ ਗੱਲ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਉਹ ਅਸਲ ਦੇ ਵਿੱਚ ਸਾਡੇ ਆਪਣੇ ਵਿਚਾਰ ਨੇ ਇੱਕ ਭਰਾਤਰੀ ਕਿਸਮ ਦੇ ਵਿਚਾਰ ਨੇ ਜਿਹੜੀ ਅਸੀਂ ਤੁਹਾਡੇ ਨਾਲ ਜਿਹੜੀਆਂ ਇਹ ਸਾਂਝੀ ਵਾਰਤਾ ਅਸੀਂ ਕਰਨਾ ਚਾਹੁੰਦੇ ਹਾਂ। ਅਤੇ ਸਾਨੂੰ ਟਾਈਮ ਨਹੀਂ ਲੱਗਿਆ ਜਿਹੜੀ ਪਿੱਛੇ ਆਪਣੇ ਤਸਵੀਰ ਲੱਗੀ ਹੋਈ ਹੈ ਉਹ ਸਾਥੀ ਤੇਜਾ ਸਿੰਘ ਸੁਤੰਤਰ ਅਤੇ ਸਾਥੀ ਬਾਬਾ ਗੁਰਮੁਖ ਸਿੰਘ ਲਲਤੋਂ ਇਹ ਜਿਹੜਾ ਸਮਾਜਵਾਦ ਦੇ ਰਾਹੀ ਹੈ ਜਿਹੜਾ ਚੈਨਲ ਆ ਉਹਨਾਂ ਨੂੰ ਡੈਡੀਕੇਟਡ ਆ ਕਿਉਂਕਿ ਅਸੀਂ ਉਹਨਾਂ ਦੇ ਚਰਨ ਕਮਲਾਂ ਦੇ ਗਦਰੀ ਬਾਬੇ ਸਨ ਅਗਰ ਜੇ ਨਹੀਂ ਕਿਸੇ ਨੂੰ ਜਾਣਕਾਰੀ। ਬਿਲਕੁਲ ਜੀ ਬਿਲਕੁਲ ਗਦਰੀ ਬਾਬੇ। ਉਸ ਤੋਂ ਬਾਅਦ ਜਿਵੇਂ
ਤੁਸੀਂ ਗੱਲ ਕੀਤੀ ਆ ਅਤੇ ਥੋੜ੍ਹੀ ਜਿਹੀ ਹੋਰ ਗੱਲ ਕਰ ਲੈਂਦੇ ਹਾਂ। ਜਿਵੇਂ ਅਸੀਂ ਜਿਹੜੀ ਮੌੜ ਫਿਲਮ ਦਾ ਰਿਵਿਊ ਕੀਤਾ ਅਤੇ ਮੈਂ ਆਪਣੇ ਜਤਿੰਦਰ ਮਾਹੌਰ ਦੀ ਇੰਟਰਵਿਊ ਸੁਣ ਰਿਹਾ ਸੀ ਅਤੇ ਉਹਨਾਂ ਨੇ ਬਹੁਤ ਇੱਕ ਸਾਫ਼ ਇੱਕ ਗੱਲ ਕਹੀ ਹੈ ਜਿਹੜੀ ਬਹੁਤ ਮਹੱਤਤਾ ਰੱਖਦੀ ਹੈ ਕਿ ਜਿਹੜੀ ਉਹ ਮਜ਼ਾਰੀਆਂ ਦੀ ਲੜਾਈ ਹੈ, ਬੇਜ਼ਮੀਨੇ ਛੋਟੀ ਕਿਸਾਨੀ ਜਿਹੜੀ ਲੜਾਈ ਹੈ, ਉਹ ਜਿਹੜੇ ਮੌੜ ਜਿਹੜੀ ਫਿਲਮ ਬਣਾਈ ਗਈ ਆ ਉਹ ਇੱਕ ਹੈਗੀ ਆ ਜਥੇਬੰਦਕ ਲੜਾਈ ਨਹੀਂ ਹੈਗੀ। ਠੀਕ ਹਾਂ, ਉਹ ਇੱਕੋ ਸ਼ੁਰੂਆਤ ਵਾ, ਚਾਹੇ ਉਹ ਕਿੱਸਾ ਹੀ ਹੋਵੇ, ਪਰ ਉਹਦੇ ਜਿਹੜੀ ਕਿਤੇ ਨਾ ਕਿਤੇ ਉਹ ਗੱਲ ਜ਼ਰੂਰ ਚੱਲਦੀ ਹੋਊਗੀ, ਕਿਸੇ ਐਵੇਂ ਨਹੀਂ ਬਣਦੇ ਹੁੰਦੇ, ਕਿਤੇ ਨਾ ਕਿਤੇ ਜ਼ਰੂਰ ਉਹਦੀ ਹੋਂਦ ਹੁੰਦੀ ਹੈ। ਪਰ ਉਹਨਾਂ ਨੇ ਇਹ ਗੱਲ ਜਿਹੜੀ ਵਿੱਚ ਇੰਪੋਰਟੈਂਟ ਕੀਤੀ, ਜਿਹੜੀ ਮੈਨੂੰ ਬਹੁਤ ਵਧੀਆ ਲੱਗੀ ਇੱਕ ਇੰਟਰਵਿਊ ਦੇ ਵਿੱਚ, ਕਿ ਉਹ ਲੜਾਈ ਦਾ ਜਿਹੜਾ ਰੂਪ ਸੀਗਾ ਗਾਹਾਂ ਜਾ ਕੇ ਰਾਜਾਸ਼ਾਹੀ ਦੇ ਖਿਲਾਫ ਜਿਹੜੀ ਹੈਗੀ ਆ ਜੀ, ਨਹੀਂ ਸੇਵਾ ਸਿੰਘ ਠਿਕਰੀਵਾਲ ਦੀ ਮੂਵਮੈਂਟ ਦਾ ਨਾਂ ਉਹਦਾ ਮੈਂ ਦਿਮਾਗ 'ਚੋਂ ਵਿਸਰ ਗਿਆ, ਸੇਵਾ ਸਿੰਘ ਠਿਕਰੀਵਾਲ ਦੀ ਜਿਹੜੀ ਰਾਜਾਸ਼ਾਹੀ ਦੇ ਖਿਲਾਫ ਜ਼ਮੀਨਾਂ ਦੀ ਵੰਡ, ਉਸ ਤੋਂ ਬਾਅਦ ਫਿਰ ਗਦਰੀ ਬਾਬਿਆਂ ਦੀ ਗੱਲ ਕਰਦੇ ਨੇ ਵੀ ਉਹ ਉਸ ਤੋਂ ਬਾਅਦ ਕਹਿੰਦੇ ਵੀ ਜਿਹੜੀ ਕਮਿਊਨਿਸਟ ਧਿਰਾਂ ਆਈਆਂ ਉਹਨਾਂ ਨੇ ਇਹ ਲੜਾਈ ਨੂੰ ਜਥੇਬੰਦ ਕੀਤਾ। ਸੋ ਇਹ ਬੜੀ ਮਹੱਤਵਪੂਰਨ ਗੱਲ ਹੈ ਕਿ ਇਹ ਤੇਜਾ ਸਿੰਘ ਸੁਤੰਤਰ, ਫਿਰ ਉਹ ਕਹਿੰਦੇ ਵੀ 1950-60 ਦੇ ਦਹਾਕੇ ਦੇ ਵਿੱਚ ਜਿਹੜੀ ਜ਼ਮੀਨਾਂ ਦੀ ਵੰਡ ਹੋਈ ਆ ਬੇਜ਼ਮੀਨੇ ਕਿਸਾਨਾਂ ਦੇ ਵਿੱਚ, ਉਹਦੇ ਵਿੱਚ ਸਾਡੇ ਜਿਹੜੇ ਸਾਥੀ ਦੋ ਪਿੱਛੇ ਜਿਹਨਾਂ ਦੀ ਤਸਵੀਰ ਲੱਗੀ ਹੋਈ ਆ, ਸਾਥੀ ਤੇਜਾ ਸਿੰਘ ਸੁਤੰਤਰ, ਪਾਰਲੀਮੈਂਟ 'ਚ ਹਾਂਜੀ, ਅਤੇ ਬਾਬਾ ਗੁਰਮੁਖ ਸਿੰਘ ਹੁਣੀ ਲਲਤੋਂ, ਇਹਨਾਂ ਦਾ ਬਹੁਤ ਜ਼ਿਆਦਾ ਕੰਟਰੀਬਿਊਸ਼ਨ ਆ। ਮੇਰੇ ਖਿਆਲ ਆ ਵੀ ਦੁਨੀਆ ਦੇ ਵਿੱਚ ਇਤਿਹਾਸ ਹੋਊਗਾ ਕਿੰਨੇ ਲੱਖਾਂ ਏਕੜਾਂ ਦੇ ਹਿਸਾਬ ਦੇ ਨਾਲ ਜਿਹੜੀ ਜ਼ਮੀਨ ਬੇਜ਼ਮੀਨੇ ਕਿਸਾਨਾਂ ਨੂੰ ਵੰਡ ਕੀਤੀ। ਸੋ ਟੌਪਿਕ ਵੱਲ ਆਈਏ ਦੋਸਤੋ। ਸੋ ਅੱਜ ਦਾ ਜਿਹੜਾ ਇਹ ਪ੍ਰੋਗਰਾਮ ਆ ਦੋਸਤੋ, ਜਿਹੜੀ ਅਸੀਂ ਡਾਕੂਮੈਂਟਰੀ ਸ਼ੁਰੂ ਕੀਤੀ ਹੋਈ ਆ ਵਾਰ ਬਾਏ ਅਦਰਸ ਮੀਨਸ, ਕਿ ਜੰਗ ਦੇ ਅਲੱਗ ਵੱਖਰੇ ਤਰੀਕੇ, ਔਰ ਇਹ ਜੰਗ ਦਾ ਜਿਹੜਾ ਤਰੀਕਾ ਜਿਹੜਾ ਦੁਨੀਆ ਦੇ ਵਿੱਚ ਕੋਈ ਸਮਾਂ ਸੀਗਾ ਜਦੋਂ ਡਾਇਰੈਕਟ ਜਿਹੜਾ ਸੀਗਾ ਬਸਤੀਵਾਦ, ਇੱਕ ਜਿਹੜੇ ਇੰਪੀਰੀਅਲਿਸਟ ਜਿਹਨੂੰ ਆਪਾਂ ਸਾਮਰਾਜਵਾਦੀ ਮੁਲਕ ਕਹਿੰਦੇ ਹਾਂ, ਅਤੇ ਜਿਹੜੇ ਗਰੀਬ ਮੁਲਕ ਨੇ ਭਾਰਤ ਵਰਗੇ ਜਾਂ ਹੋਰ ਜਿਵੇਂ ਇੰਡੋਨੇਸ਼ੀਆ ਦਾ ਕੇਸ ਚੱਲ ਰਿਹਾ ਜਾਂ ਥਾਈਲੈਂਡ ਦਾ ਜਾਂ ਫਿਲੀਪੀਨਸ ਦਾ, ਉਹਨਾਂ ਦੇ ਉੱਪਰ ਉਹਨਾਂ ਨੇ ਡਾਇਰੈਕਟਲੀ ਰਾਜ ਕੀਤਾ। ਪਰ ਜਦੋਂ ਇਹ ਮੁਲਕਾਂ ਨੇ ਆਜ਼ਾਦੀ ਜਿਹੜੀ ਪ੍ਰਾਪਤ ਕਰ ਲਈ ਹੈ, ਉਸ ਤੋਂ ਬਾਅਦ ਜਿਹੜੇ ਢੰਗ ਤਰੀਕੇ ਨੇ ਉਸ ਰਾਜ ਕਰਨ ਦੇ ਉਹ ਬਦਲੇ ਨੇ, ਅਤੇ ਜਿਹੜਾ ਇਹਨਾਂ ਨੇ ਨਵਾਂ ਜਿਹੜਾ ਢੰਗ ਅਪਣਾਇਆ ਹੈ ਉਹ ਜਿਹੜਾ ਹਥਿਆਰ ਆ, ਨਾ ਉਹਦੇ ਵਿੱਚ ਬੰਬ ਨੇ ਇਨਵੋਲਵ ਨੇ, ਨਾ ਹੀ ਉਹਦੇ ਵਿੱਚ ਗੋਲੀਆਂ, ਕੁਛ ਉਹਦਾ ਜਿਹੜਾ ਉਹ ਢੰਗ ਜਿਹੜਾ ਹੈਗਾ ਆ ਉਹ ਹੈਗਾ ਕਰਜ਼ਾ। ਉਹ ਇੱਕਦਮ ਓਪਰੇ ਤੌਰ 'ਤੇ ਉੱਪਰੋਂ ਪ੍ਰੋਗਰੈਸ ਹੀ ਦੇਖੀਏ ਤੇ ਉਹ ਲੱਗਦਾ ਵੀ ਨਹੀਂ ਕਿ ਕਿਸੇ 'ਤੇ ਕੋਈ ਦਾਬਾ ਕੀਤਾ ਜਾ ਰਿਹਾ। ਬਿਲਕੁਲ ਜੀ, ਬਿਲਕੁਲ ਥੋੜ੍ਹੇ ਡੂੰਘਾਈ 'ਚ ਜਾਣਾ ਪੈਂਦਾ, ਸਾਇਲੈਂਟ, ਇੱਕ ਕਿਸਮ ਦੀ ਖਾਮੋਸ਼ ਕਿਸਮ ਦੀ ਉਹ ਜਿਹੜੀ ਜੰਗ ਲੱਗੀ ਹੋਈ ਹੈ। ਔਰ ਮੁਲਕਾਂ ਨੂੰ ਜਿਹੜੇ ਜਦੋਂ ਕਿਸਾਨੀ ਸੰਘਰਸ਼ ਚੱਲਦਾ ਪਿਆ ਸੀਗਾ, ਉਹਦੇ ਵਿੱਚ ਇਹ ਬਾਹਰ ਗੱਲ ਜਿਹੜੀ ਸਾਹਮਣੇ ਆਈ, ਇੰਟਰਨੈਸ਼ਨਲ ਮੋਨੀਟਰੀ ਫੰਡ, ਵਰਲਡ ਬੈਂਕ ਅਤੇ ਹੋਰ ਜਿਹੜਾ ਬੈਂਕਿੰਗ ਸਿਸਟਮ ਆ, ਕਿਵੇਂ ਪਾਲਿਸੀਆਂ ਜਿਹੜੀਆਂ ਨੇ ਜਿਹੜੀ ਉਹ ਈਵਨ ਜਿਹੜੇ ਇਹ ਕਾਨੂੰਨ ਸੀਗੇ ਕਿਸਾਨੀ ਦੇ, ਉਹਨਾਂ ਨੂੰ ਲਾਗੂ ਕਰਨ ਦੇ ਵਿੱਚ ਵੀ ਉਹਨਾਂ ਦਾ ਬਹੁਤ ਵੱਡਾ ਹੱਥ ਸੀਗਾ। ਸੋ ਇਹ ਇੱਕ ਨਵਾਂ ਜਿਹੜਾ ਪੈਂਤੜਾ ਆ ਜਿਹਦੇ ਵਿੱਚ ਹਥਿਆਰ ਇਨਵੋਲਵ ਨਹੀਂ ਗੇ, ਪਰ ਇੱਕ ਸੂਖਮ ਕਿਸਮ ਦੀ ਇਹ ਵਾਰ ਹੈਗੀ ਆ। ਅਤੇ ਉਹ ਜਿਹੜੇ ਜੌਨ ਪਿਲਜਰ ਨੇ, ਉਹਨਾਂ ਦੀ ਇਹ 1992 ਦੀ ਡਾਕੂਮੈਂਟਰੀ ਆ, ਜਿਹੜੀ ਬਿਲਕੁਲ ਹੁਣ ਵੀ ਉਨੀ ਮਹੱਤਤਾ ਰੱਖਦੀ ਹੈ ਜਿੰਨੀ 1992 ਦੇ ਵਿੱਚ ਰੱਖਦੀ ਸੀਗੀ। ਅਤੇ ਇਹ ਜਿਹੜੀ ਉਹਨਾਂ ਨੇ ਮੇਨ ਜਿਹੜੀ ਕੇਸ ਸਟੱਡੀ ਲਈ ਹੋਈ ਆ ਮੁਲਕ ਫਿਲੀਪੀਨਸ ਦੀ ਲਈ ਹੋਈ ਆ, ਕਿ ਫਿਲੀਪੀਨਸ ਦੇ ਨਾਲ ਕਿਸ ਤਰ੍ਹਾਂ ਉਹਨਾਂ ਨੂੰ ਕਰਜ਼ੇ ਦੇ ਕੇ ਜਿਹੜੇ ਉੱਥੇ ਦੇ ਜਿਹੜੇ ਕਰਪਟ ਜਿਹੜੇ ਇੱਕ ਡਿਕਟੇਟਰਸ਼ਿਪ ਪੋਲੀਟੀਸ਼ੀਅਨ ਨੇ, ਉਹਨਾਂ ਨੂੰ ਕਰਪਟ ਕਰਕੇ ਉਹਨਾਂ ਦਾ ਵਿੱਚ ਜਿਹੜਾ ਹਿੱਸਾ ਪੱਤੀ ਚੱਲਦਾ ਉਹਨਾਂ ਨੂੰ ਦੇ ਕੇ, ਪਰ ਉਹ ਜਿਹੜੀ ਜਦੋਂ ਉਹ ਕਰਜ਼ਾ ਵਾਪਸ ਕੀਤਾ ਜਾਂਦਾ ਆ, ਬੜੇ ਲੰਬੇ ਸਮੇਂ ਤੱਕ, ਮਤਲਬ ਹੁਣ ਤੱਕ ਵੀ ਉਹ ਸਿਰਫ ਅਤੇ ਸਿਰਫ ਜਿਹੜਾ ਇੰਟਰਸਟ ਹੀ ਜਿਹੜਾ ਆਪਾਂ ਕਹਾਂਗੇ ਵਿਆਜ ਹੀ ਪੇ ਕਰ ਰਹੇ ਨੇ, ਸੂਦ ਹੀ ਉਹ ਦੇ ਰਹੇ ਨੇ। ਅਸਲੀ ਜਿਹੜਾ ਹੈਗਾ ਆ ਉਹ ਤਾਂ ਹਾਲੇ ਤਾਂ ਬਹੁਤ ਬਾਅਦ ਦੀ ਗੱਲ ਹੈ। ਪਰ ਉਹ ਜਦੋਂ ਉਹ ਜਿਹੜਾ ਉਹ ਕਰਜ਼ਾ ਦਿੱਤਾ ਜਾਂਦਾ, ਜਦੋਂ ਤੁਸੀਂ ਉਹਨਾਂ ਬੈਂਕਾਂ ਦੇ ਗੁਲਾਮ ਬਣਦੇ ਹੋ, ਅਤੇ ਉਹ ਫਿਰ ਤੁਹਾਨੂੰ ਉਸ ਮੁਲਕ ਦੀਆਂ ਜਿਹੜੀਆਂ ਪਾਲਿਸੀ ਨੇ, ਜਿਹੜੀਆਂ ਲੋਕ ਵਿਰੋਧੀ ਜਿਹੜੀਆਂ ਪਾਲਿਸੀ ਨੇ, ਉਹ ਡਿਕਟੇਟ ਕਰਦੇ ਆ ਕਿ ਤੁਸੀਂ ਆਹ ਕੰਮ ਕਰਨੇ ਨੇ। ਉਹਦੇ ਵਿੱਚ ਜਿਹੜੀ ਸਭ ਤੋਂ ਜਿਹੜੀ ਵੱਡੀ ਕੀਮਤ ਆ, ਉਹ ਜਿਹੜੇ
ਗਰੀਬ ਨੇ, ਜਿਹੜੇ ਕਾਮੇ ਨੇ, ਖਾਸ ਕਰਕੇ ਜਿਹੜੀ ਉਹ ਬਾਰ-ਬਾਰ ਉਹਨਾਂ ਨੇ ਗੱਲ ਕੀਤੀ ਹੈ, ਔਰਤਾਂ ਅਤੇ ਜਿਹੜੇ ਬੱਚੇ ਨੇ, ਉਹਨਾਂ ਨੂੰ ਉਹਨਾਂ ਦੀ ਕੀਮਤ ਦੇਣੀ ਪੈਂਦੀ ਆ। ਸੋ ਅਸੀਂ ਜਿਹੜਾ ਤੀਜਾ ਭਾਗ ਇੱਥੇ ਖ਼ਤਮ ਕੀਤਾ ਸੀਗਾ ਕਿ ਕਿਸ ਤਰੀਕੇ ਦੇ ਨਾਲ ਉਹ ਡਾਇਰੈਕਟ ਉਹਦਾ ਕਨੈਕਸ਼ਨ ਬਣਾਉਂਦੇ ਨੇ ਵੀ ਉਹ ਜਿਹੜੇ ਬੱਚੇ ਨੇ 8-8 9-9 ਸਾਲਾਂ ਦੇ, ਜਿਹੜੇ ਉਹਨਾਂ ਦੇ ਘਰ ਦੇ ਨੇ ਉਹ ਇੰਨੇ ਗਰੀਬ ਨੇ ਕਿ ਉਹਨਾਂ ਨੂੰ ਛੱਡਤਾ ਗਿਆ ਗਲੀਆਂ ਦੇ ਵਿੱਚ। ਸੋ ਉਹ ਕਿਸ ਤਰੀਕੇ ਦੇ ਨਾਲ ਉਹਨਾਂ ਦਾ ਮੈਂਟਲੀ, ਫਿਜ਼ੀਕਲੀ, ਸੈਕਸ਼ੁਅਲੀ ਦੇਹ ਵਪਾਰ ਦੇ ਵਿੱਚ ਨੇ। ਸੋ ਉਹ ਜਿਹੜੇ ਉੱਥੇ ਕੋਈ ਲੋਕਲ ਜਿਹੜੇ ਵਰਕਰ ਨੇ ਉਹਨਾਂ ਦੀ ਲੁੱਕ ਆਫਟਰ ਕਰਨਾ ਚਾਹੁੰਦੇ ਨੇ ਆਪਣੇ ਵਲੰਟਰੀ ਤਰੀਕੇ ਦੇ ਉੱਪਰ, ਉੱਥੇ ਇੱਕ ਆਪਾਂ ਗੱਲ ਛੱਡੀ ਸੀਗੀ। ਸੋ ਉਸ ਤੋਂ ਬਾਅਦ ਆਪਾਂ ਇਸ ਡਾਕੂਮੈਂਟ ਨੂੰ ਅੱਗੇ ਤੋਰਦੇ ਹਾਂ। ਧੰਨਵਾਦ। ਹਾਂਜੀ, ਕਿੰਨੇ 28 ਮਿੰਟ? ਹਾਂਜੀ 28 ਮਿੰਟ ਤੇ, ਹਾਂਜੀ 28 ਮਿੰਟ ਚਲਾ ਦਿਓ। For international debts obtained by the last administration of Marcos. So you're saying it's that's the pressure on the society when the government has to pay so much. If resources are going one way and it hasn't any money left to do something about the homelessness. Yes. ਸੋ ਦੋਸਤੋ, ਇਹ ਜਿਹੜਾ ਉੱਥੇ ਦਾ ਲੋਕਲ ਬੰਦਾ ਹੈ ਉਹ ਜੌਨ ਪਿਲ ਜਿਹੜੇ ਡਾਕੂਮੈਂਟਰੀ ਮੇਕਰ ਨੇ ਉਹਨਾਂ ਨਾਲ ਗੱਲ ਕਰਦਾ ਪਿਆ ਕਿ ਨਹੀਂ, ਉਹ ਪਹਿਲਾਂ ਸੀਗਾ ਜੀ, ਇਹ ਵਲੰਟਰੀ ਆ ਕੋਈ। ਹਾਂਜੀ, ਅਤੇ ਉਹ ਕਹਿ ਰਿਹਾ ਕਿ ਮਨੀਲਾ ਪੁਲਿਸ, ਯੈਸ ਹੀ ਉਹ ਸੇਮ ਬੰਦਾ ਬਿਲਕੁਲ ਬਿਲਕੁਲ। ਹਾਂਜੀ ਉਹੀ ਬੰਦਾ ਹਾਂਜੀ। ਉਹਦੇ 'ਤੇ ਵਿਚਾਰੇ ਦੀ ਪੁਲਿਸ ਵਾਲੀ, ਪਰ ਹਰ ਇੱਕ ਸੰਸਥਾ ਦੇ ਵਿੱਚ ਜੀ ਬਹੁਤ ਬੰਦੇ ਵਧੀਆ ਬੈਠੇ ਹੋਏ ਨੇ। ਬਿਲਕੁਲ। ਸੋ ਬਿਲਕੁਲ ਸਹੀ ਗੱਲ, ਉਹੀ ਬੰਦਾ। ਸੋ ਉਹ ਕਹਿ ਰਿਹਾ ਕਿ ਇਹ ਜਿਹੜੀ ਸਿਚੁਏਸ਼ਨ ਆ ਇਹ ਇੱਥੇ ਤੱਕ ਕਿਵੇਂ ਪਹੁੰਚੀ, ਪਰ ਉਹ ਕਹਿ ਰਿਹਾ ਕਿ ਜਿਹੜਾ ਮੇਜਰ ਜਿਹੜਾ ਮੁਲਕ ਦਾ ਬਜਟ ਵਾ ਉਹ ਸਿਰਫ ਅਤੇ ਸਿਰਫ ਜਿਹੜਾ ਕਰਜ਼ਾ ਜਿਹੜਾ ਇਹਨਾਂ IMF ਅਤੇ ਵਰਲਡ ਬੈਂਕ ਨੂੰ ਜਿਹੜਾ ਲਿਆ ਗਿਆ ਆ ਉਹਨਾਂ ਨੂੰ ਦਿੱਤਾ ਜਾ ਰਿਹਾ ਹੈ। ਜਿਹੜੇ ਉੱਥੇ ਦੇ ਲੋਕ ਨੇ ਉਹਨਾਂ ਦੀ ਦੇਖਭਾਲ ਕਰਨ ਵਾਸਤੇ ਕੁਛ ਵੀ ਬਜਟ ਦੇ ਵਿੱਚ ਨਹੀਂ ਹੈਗਾ। We are supposed to pay from the International Monetary Fund. Too many debts. This 15-day-old baby was born on the streets. The parents are teenagers and were themselves street children and products of the debt era. The mother was born in the year the World Bank declared the Philippines a special case for development and lent the dictator Marcos more than $4 billion. ਹਾਂਜੀ ਦੋਸਤੋ, ਇਹ ਹੋਰ ਤਰਾਸਦੀ ਤੋਂ ਗਾਹਾਂ ਤਰਾਸਦੀ ਹੈ ਕਿ 15 ਦਿਨ ਦਾ ਬੱਚਾ ਜਿਹੜਾ ਉਹ ਉਹਨਾਂ ਨੇ ਸੜਕ ਦੇ ਪਿਆ ਹੋਇਆ, ਜਿਹੜਾ ਉਹਨਾਂ ਨੇ ਲੈ ਕੇ ਜਾ ਰਹੇ ਉਹਨੂੰ ਦੇਖਭਾਲ ਕਰਨ ਵਾਸਤੇ। ਉਹ ਬੱਚਾ ਵੀ ਜਿਹੜਾ ਪੈਦਾ ਹੋਇਆ ਆ ਉਹ ਵੀ ਇੱਕ ਟੀਨ ਏਜ ਨੇ ਆਪਣੇ, ਜਿਹੜੇ ਉਹਦੇ ਮਾਪਿਓ ਨੇ, ਬੱਚੇ ਦੇ ਖੁਦ ਬੱਚੇ ਨੇ, ਖੁਦ ਬੱਚੇ ਨੇ। ਅਤੇ ਉਹ ਜਿਹੜੀ ਉਹਦੀ ਮਾਂ ਆ ਉਹ ਕਦੋਂ ਪੈਦਾ ਹੋਈ ਆ, ਜਦੋਂ ਵਰਲਡ ਬੈਂਕ ਨੇ ਸਭ ਤੋਂ ਪਹਿਲਾਂ ਜਿਹੜਾ ਆਪਣਾ ਜਦੋਂ ਪ੍ਰੋਜੈਕਟ ਉੱਥੋਂ ਸ਼ੁਰੂ ਕੀਤਾ ਹੈ। ਸੋ ਇਹ ਇਕੱਲਾ ਐਂ ਨਹੀਂ ਵੀ ਇਹ ਜਨਰੇਸ਼ਨ ਬਾਏ ਜਨਰੇਸ਼ਨ ਜਿਹੜੀਆਂ ਨੇ ਉਹਨਾਂ ਨੂੰ ਇਹ ਜਿਹੜੇ ਇਹੋ ਜਿਹੀਆਂ ਜਿਹੜੀਆਂ ਸਕੀਮਾਂ ਨੇ ਇਹਨਾਂ ਬੈਂਕਰਾਂ ਦੀਆਂ ਉਹ ਤਬਾਹ ਕਰਦੀਆਂ ਨੇ। ਜੀ। During their lifetime, the number of people in poverty has risen by almost a quarter of the population. The Philippines is getting worse now. Only God maybe can save this Philippines. There's no reason why this country should be poor. Yeah, there's no reason. We are very rich in natural resources. We can stand by our own. ਸੋ ਦੋਸਤੋ, ਇਹੀ ਗੱਲ ਅਸੀਂ ਰਿਪੀਟ ਕਰ ਰਹੇ ਜਿਹੜੀ ਪਹਿਲਾਂ ਕੀਤੀ ਹੈ ਕਿ ਬੰਦਾ ਕਹਿ ਰਿਹਾ ਕਿ ਭਈ ਜਿਹੜੀ ਤਸਵੀਰ ਵੀ ਦਿਖਾਉਂਦੇ ਤੁਸੀਂ ਪੌਜ਼ ਕੀਤੀ ਹੈ, ਆਹ ਵੇਖੋ, ਮਤਲਬ ਫਿਲੀਪੀਨਸ ਦਾ ਜਿਹੜਾ ਹੈਗਾ ਅਨੂ ਜੀ, ਵੇਖੋ ਜਿਹਨੂੰ ਅਸੀਂ ਹਰਾ ਇਨਕਲਾਬ ਕਹਿੰਦੇ ਹਾਂ, ਜਿਹਨੇ ਪੰਜਾਬ ਦਾ, ਹਰਿਆਣੇ ਦਾ, ਨੌਰਥ ਦਾ ਸੱਤਿਆਨਾਸ਼ ਕੀਤਾ ਹੈ, ਜ਼ਮੀਨਾਂ ਨੂੰ ਜ਼ਹਿਰੀਲੀਆਂ ਬਣਾਇਆ। ਉਹ 1960-64 ਦੇ ਦਹਾਕੇ ਦੇ ਵਿੱਚ 2 ਮੁਲਕ ਚੁਣੇ ਗਏ ਸੀ। ਦੋ ਮੁਲਕਾਂ ਦੇ ਵਿੱਚ ਹਿੱਸਾ ਚੁਣਿਆ ਗਿਆ ਸੀ। ਭਾਰਤ ਦੇ ਵਿੱਚ ਜਿਹੜਾ ਨੌਰਥ ਵਾਲਾ ਪੰਜਾਬ, ਹਰਿਆਣਾ, ਇਹ ਹਿੱਸਾ ਚੁਣਿਆ ਗਿਆ ਸੀ। ਉਹ ਜਿਹੜੇ ਇੱਥੇ
ਜਿਹੜੀ ਫਾਊਂਡੇਸ਼ਨ ਸੀਗੀ ਉਹ ਆਈ ਸੀਗੀ ਆਪਣੇ ਫੋਰਡ ਫਾਊਂਡੇਸ਼ਨ, ਅਤੇ ਫਿਲੀਪੀਨਸ ਦੇ ਵਿੱਚ ਜਿਹੜਾ ਹਰਾ ਇਨਕਲਾਬ ਸੀ ਬਿਲਕੁਲ ਉਸੇ ਸਮੇਂ ਦੇ ਵਿੱਚ ਉੱਥੇ ਰੌਕਰਫੈਲਰ ਫਾਊਂਡੇਸ਼ਨ ਗਈ ਸੀਗੀ। ਸੋ ਬਿਲਕੁਲ ਇਹ ਜਿਹੜੀ ਉਹ ਆਪਸ ਦੇ ਵਿੱਚ ਇਹ ਜਿਹੜੀਆਂ ਗੱਲਾਂ ਨੇ ਮਿਲਦੀਆਂ ਜੁਲਦੀਆਂ ਨੇ। ਸੋ ਉਹ ਕਹਿ ਰਹੇ ਨੇ ਕਿ ਇਹ ਮੁਲਕਾਂ ਦੇ ਵਿੱਚ ਜਿਹੜੇ ਇਹਨਾਂ ਦੇ ਕੁਦਰਤੀ ਸਰੋਤ ਨੇ ਉਹ ਇੰਨੇ ਜ਼ਿਆਦਾ ਨੇ ਕਿ ਲੋਕੀ ਉੱਥੇ ਬਿਲਕੁਲ ਗਰੀਬ ਹੋਣੇ ਹੀ ਨਹੀਂ ਚਾਹੀਦੇ ਕਿਸੇ ਵੀ ਹਾਲਤ ਦੇ ਵਿੱਚ ਜੀ। This is a country abundant in food, but food does not pay back the debt or encourage foreign investors, and so agriculture and a whole way of life is being structurally adjusted. This is the Calabazon Super Project, turning food-growing land into factories for export production. Funded largely by Japan, it is the kind of so-called reform demanded by the IMF. The new factories... So ਦੋਸਤੋ ਅਨੂ ਜੀ ਤੁਸੀਂ ਨਹੀਂ ਫਿਰ ਅੱਗੇ ਉਹ ਜਿਹੜੇ ਪੈਰਲਲ ਨੇ ਆਪਣੇ ਪੰਜਾਬ 'ਚ ਵੀ ਕਿਸਾਨ ਮੋਰਚਾ ਤੋਂ ਥੋੜ੍ਹੀਆਂ ਪਹਿਲਾਂ ਦੀਆਂ ਗੱਲਾਂ ਨੇ, ਹੁਣ ਸ਼ਾਇਦ ਰੋਕ ਲੱਗੀ ਹੋਈ ਹੈ ਇਹੋ ਜਿਹੇ ਵਾਰਤਾਲਾਪ 'ਤੇ। ਇਹ ਬਾਰ-ਬਾਰ ਬਹੁਤ ਲੋਕ ਮੇਰੇ ਖਿਆਲ ਉਹ ਜਿਹੜੇ ਨੇ ਸਰਦਾਰਾ ਸਿੰਘ ਜੌਲ ਸ਼ਾਇਦ ਉਹਨਾਂ ਦੀ ਸ਼ੁਰੂ ਕੀਤੀ ਹੋਈ ਗੱਲ ਸੀਗੀ, ਹਰਸਿਮਰਤ ਕੌਰ ਬਾਦਲ, ਹਾਂ, ਕਿਉਂਕਿ ਉਹ ਤੇ ਮਿਨਿਸਟਰ ਸੀਗੀ ਨਾ ਉਹ ਫੂਡ ਇੰਡਸਟਰੀਜ਼ ਦੀ ਉਦੋਂ। ਸੋ ਉਹ ਵੀ ਇਹੋ ਹੀ ਉਹਨਾਂ ਦਾ ਪ੍ਰੋਜੈਕਟ ਸੀਗਾ ਕਿ ਜਿਹੜੀ ਉਹ ਉਪਜਾਊ ਜਿਹੜੀ ਇੰਨੀ ਜ਼ਰਖੇਜ਼ ਜਿਹੜੀ ਜ਼ਮੀਨ ਆ ਨੌਰਥ ਦੀ ਪੰਜਾਬ ਹਰਿਆਣੇ ਦੀ, ਉੱਥੋਂ ਉਹ ਕਰਕੇ ਐਕਵਾਇਰ ਅਤੇ ਉੱਥੇ ਉਹ ਇੰਡਸਟਰੀ ਲਾਈ ਜਾਵੇ। ਔਰ ਆਮ ਲੋਕ ਵੀ ਇੱਦਾਂ ਦੀਆਂ ਗੱਲਾਂ ਕਰਨ ਲੱਗ ਪਏ ਸੀ, ਹਾਂ ਕਮ ਸੇ ਕਮ ਵੀ ਅਸੀਂ ਐਕਸਪੋਰਟ ਕਰ ਸਕਾਂਗੇ, ਉੱਥੇ ਉਹ ਫੂਡ ਪ੍ਰੋਡਕਸ਼ਨ ਖੇਤਾਂ 'ਚੋਂ ਸਿੱਧੀ ਉੱਥੇ ਜਾਊਗੀ, ਪੈਕ ਹੋਊਗਾ, ਬਾਹਰ ਵਿਕੂਗਾ, ਅਤੇ ਮਤਲਬ ਕਿ ਉਹ ਇਨਕਮ ਵਧੂਗੀ ਪੰਜਾਬ ਦੀ, ਅਤੇ ਪੰਜਾਬ ਦੇ ਹਾਲਾਤ ਸੁਧਰਨਗੇ। ਪਰ ਉਹਦੇ 'ਚੋਂ ਲੋਕ ਇਹ ਜਿਹੜੇ ਜਿਨ੍ਹਾਂ ਨੂੰ ਸ਼ਾਇਦ ਜ਼ਿਆਦਾ ਅਸੀਂ ਜਿਹੜੇ ਜਨਸਧਾਰਨ ਨੇ ਨਹੀਂ ਪਹਿਲੇ ਸਮਝ ਹੁੰਦੀ, ਉਹਨਾਂ ਨੂੰ ਇਹਨਾਂ ਨਹੀਂ ਭੋਲਿਆਂ ਨੂੰ ਵਿਚਾਰਿਆਂ ਨੂੰ ਪਤਾ ਕਿ ਉਹ ਜੇਬਾਂ ਫਿਰ ਉੱਪਰ ਵਾਲਿਆਂ ਦੀਆਂ ਹੀ ਭਰਨੀਆਂ ਨੇ। ਉਹਦੇ 'ਚੋਂ ਨੁਕਸਾਨ ਜਿਹੜੇ ਆ, ਇੱਕ ਤਾਂ ਜ਼ਮੀਨਾਂ ਜਿਨ੍ਹਾਂ ਕੋਲ ਥੋੜ੍ਹੀਆਂ ਹੈ ਵੀ ਨੇ ਉਹ ਹੱਥ ਧੋ ਕੇ ਬਹਿ ਜਾਣਗੇ ਉਹਨਾਂ ਤੋਂ। ਸੋ ਹੁਣ ਆ ਜਿਹੜੇ ਆ 3 ਬਿੱਲ ਸੀਗੇ ਕਿਸਾਨ ਵਿਰੋਧੀ ਬਿੱਲ, ਉਹਨਾਂ ਦੇ ਵਿੱਚ ਵੀ ਤਾਂ ਪਿੱਛੇ ਇਹੋ ਹੀ ਸੀਗਾ ਨਾ ਕਿ ਉਹ ਐਕਵਾਇਰ ਕਰਨੀ ਹੈ ਜ਼ਮੀਨ। ਬਿਲਕੁਲ ਜੀ, ਬਿਲਕੁਲ ਬਿਲਕੁਲ। ਅਨੂ ਜੀ ਵੈਸੇ ਆਪਾਂ ਲਾਗੇ ਦੀ ਨਿਊਜ਼ੀਲੈਂਡ ਦੀ ਐਗਜ਼ਾਮਪਲ ਉਦਾਹਰਨ ਲੈ ਲੈਂਦੇ ਹਾਂ। ਦੋਸਤੋ ਇੱਥੇ ਅਸੀਂ ਆਕਲੈਂਡ 'ਚ ਰਹਿੰਦੇ ਹਾਂ, ਸਾਡੇ ਇੱਕ ਲਾਗੇ ਸਬਰਬ ਆ ਜਿਹਨੂੰ ਪੁੱਕੀ ਕੋਈ ਕਹਿੰਦੇ ਆ, ਔਰ ਉਹ ਜਿਹੜੀ ਪੁੱਕੀ ਕੋਈ ਦੀ ਜਿਹੜੀ ਜ਼ਮੀਨ ਆ ਨਾ, ਉਹ ਦੁਨੀਆ ਦੇ ਵਿੱਚ ਜ਼ਰਖੇਜ਼ ਉਹ ਜਿਹੜਾ ਏਰੀਆ ਆ ਥੋੜ੍ਹਾ ਜਿਹਾ, ਉਹ ਜ਼ਰਖੇਜ਼ ਜ਼ਮੀਨਾਂ ਦੇ ਵਿੱਚੋਂ ਮੰਨੀ ਜਾਂਦੀ ਹੈ। ਔਰ ਇਹ ਸਾਡੇ ਨਿਊਜ਼ੀਲੈਂਡ ਇਸ ਮੁਲਕ ਦੀ ਉਹਨੂੰ ਅਸੀਂ ਵੈਜੀਟੇਬਲ ਬਾਸਕਟ ਕਹਿੰਦੇ ਹਾਂ, ਸਬਜ਼ੀਆਂ, ਪਿਆਜ਼ ਆਲੂ ਜੋ ਵੀ, ਉਹ ਸਭ ਤੋਂ ਜ਼ਿਆਦਾ ਉਸ ਏਰੀਏ ਦੇ ਵਿੱਚ ਹੁੰਦੇ ਆ। ਔਰ ਉਸ ਜ਼ਮੀਨ ਦੇ ਉੱਪਰ ਇੰਨਾ ਜ਼ਿਆਦਾ ਪ੍ਰੈਸ਼ਰ ਹੈ ਇਸ ਟਾਈਮ ਕਿ ਉੱਥੇ ਘਰ ਬਣਾਏ ਜਾਣ, ਔਰ ਜੇ ਉੱਥੇ ਆਬਾਦੀ ਉਸ ਹੱਦ ਤੱਕ ਵੱਧਦੀ ਹੈ ਅਤੇ ਇਹ ਮੁਲਕ ਦੇ ਵਿੱਚ ਜਿਹੜਾ ਇੱਕ ਫੂਡ ਦਾ ਜਿਹੜਾ ਕ੍ਰਾਈਸਿਸ ਤਾਂ ਦੇਖੋ ਆਉਣ ਵਾਲਾ। ਅੱਜ ਸਵੇਰ ਦੀਆਂ ਖਬਰਾਂ ਇੱਥੇ ਨਿਊਜ਼ੀਲੈਂਡ ਦੀਆਂ ਜਿਹੜੀਆਂ ਨੈਸ਼ਨਲ ਖਬਰਾਂ, ਉਹਦੇ ਵਿੱਚ ਇੰਟਰਨੈਸ਼ਨਲ ਮੋਨੀਟਰੀ ਫੰਡ ਦਾ ਬਿਆਨ ਸੀ ਕਿ ਉਹਨਾਂ ਨੇ ਉਹਨਾਂ ਦੇ ਧਿਆਨ ਵਿੱਚ ਗੱਲ ਆਈ ਹੈ ਕਿ ਬਾਕੀ ਦੁਨੀਆ ਦੇ ਮੁਕਾਬਲੇ ਨਿਊਜ਼ੀਲੈਂਡ ਐਜ਼ ਏ ਦੇਸ਼ ਜਿਹੜਾ ਕਿ ਇਹਨਾਂ ਦਾ ਜਿਹੜਾ ਖਰਚਾ ਹੈ ਬਹੁਤ ਜ਼ਿਆਦਾ ਆ, ਇਹਨਾਂ ਨੂੰ ਉਹ ਘੱਟ ਕਰਨਾ ਚਾਹੀਦਾ। ਸੋ ਮਤਲਬ ਉਹਦੇ ਤੋਂ ਸੰਕੇਤ ਮਿਲ ਜਾਣੇ ਚਾਹੀਦੇ ਆ ਕਿ ਆਉਣ ਵਾਲੇ ਸਮੇਂ 'ਚ ਕੀ ਕੁਛ ਹੋਣ ਵਾਲਾ ਆ ਇੱਥੇ। ਕਿੰਨੀ ਗੱਲ ਵੇਖਣ ਨੂੰ ਸੋਚਣ ਨੂੰ ਚੰਗੀ ਲੱਗਦੀ ਹੈ ਵੀ ਕੋਈ ਅਨੂ ਜੀ ਉਹ ਈਵਨ ਸਰਕਾਰ ਵੱਲੋਂ ਉਹ ਓਫੀਸ਼ੀਅਲ ਬਿਆਨ ਆਇਆ ਲੋਕਾਂ ਨੂੰ ਵੀ ਤੁਸੀਂ ਘੱਟ ਖਰਚਾ ਕਰੋ। ਓਵਰਆਲ IMF ਸੋ ਇੱਥੇ ਉਹ ਆਸਟੈਰਿਟੀ ਮੈਜਰ ਜਿਹਨੂੰ ਅਸੀਂ ਕਹਿੰਦੇ ਹਾਂ, ਕਿਉਂਕਿ ਇਹ ਕੋਵਿਡ ਦੇ ਦੌਰਾਨ ਕਾਫੀ ਵਧੀਆ ਕੰਮ ਕੀਤਾ ਸਰਕਾਰ ਨੇ, ਸਬਸਿਡੀਜ਼ ਦਿੱਤੀਆਂ ਐਮਪਲੋਇਜ਼ ਨੂੰ ਤਾਂ ਕਿ ਜਿਹੜੇ ਵਰਕਰ ਨੇ ਚਾਹੇ ਉਹ ਘਰ ਬੈਠੇ ਨੇ ਉਹਨਾਂ ਦੇ ਸਿਰ 'ਤੇ ਛੱਤ ਰਵੇ, ਉਹਨਾਂ ਨੂੰ ਖਾਣਾ ਪਾਣੀ ਮਿਲਦਾ ਰਵੇ, ਪਰ ਉਹ ਕਰਜ਼ੇ ਲੈ ਕੇ ਦਿੱਤੀਆਂ ਗਈਆਂ ਨਾ। ਸੋ ਅਗਰ ਸਹੀ ਤਰੀਕੇ ਦਾ ਮਾਡਲ ਹੋਵੇ ਸਰਕਾਰ ਦਾ, ਅਤੇ ਜਿਹੜੇ ਬਹੁਤ ਅਮੀਰ ਵਰਗ ਜਿਹੜਾ ਹੈ, ਜਿਹੜੇ ਜ਼ੀਰੋ ਦੇ ਬਰਾਬਰ ਟੈਕਸ ਪੇ ਕਰਦੇ ਆ, ਉਹਨਾਂ ਨੂੰ ਟੈਕਸ ਲਾਉਣ, ਉਹ ਉਸ ਤਰ੍ਹਾਂ ਖਜ਼ਾਨੇ ਜਿਹੜੇ ਆ ਸਰਕਾਰ ਦੇ ਭਰੇ ਜਾਣ, ਔਰ ਉਹ ਫਿਰ ਥੋੜ੍ਹੀ ਵੰਡ ਜਿਹੜੀ ਉਹ ਸਾਵੀਂ ਬਰਾਬਰ ਵੰਡ ਵੀ ਹੁੰਦੀ ਹੈ। ਸੋ ਉਹ ਕਰਜ਼ੇ ਜਿਹੜੇ ਲਏ ਨੇ ਇੰਨੀਆਂ ਸਬਸਿਡੀਆਂ ਦੇਣ ਲਈ, ਉਹ ਹੁਣ ਅਗਲਿਆਂ ਨੇ ਕੱਸਣਾ ਹੀ ਆ ਸ਼ਿਕੰਜਾ। ਹਾਂਜੀ, ਕਿਉਂਕਿ ਇਸੇ ਕਰਕੇ ਕਹਿੰਦੇ ਖਰਚਾ ਘੱਟ ਕਰੋ ਅਤੇ ਸਾਡੇ ਖਜ਼ਾਨੇ ਭਰੋ ਵਾਪਸ। ਅੱਗੇ ਜਾ ਕੇ ਵੇਖਿਓ ਅਨੂ ਜੀ ਕਿਵੇਂ ਇਹਨਾਂ ਨੂੰ ਬੈਂਕਰਾਂ ਨੂੰ ਸਬਸਿਡੀਆਂ ਦੀ ਗੱਲ ਹੋਣੀ ਹੈ। ਹਾਂਜੀ ਜੀ।
will produce new revenue and profits for foreigners. They will also produce new debt for the Philippines. Calabarzon typifies the kind of development strategy which only brings ruin to the third world, because such a strategy is premised, for example, on massive development, so-called development, massive exploitation of the environment, change in people's way of life, taking land from the people and the peasants to be able to convert these into so-called industrial zones with the problems of pollution and everything. And usually this development strategy is fueled by debt, fueled by foreign investment. ਹਾਂਜੀ ਦੋਸਤੋ, ਹਾਂਜੀ, ਇਹ ਮੇਰੇ ਖਿਆਲ ਇਹਦੇ 'ਚ ਮੋਦੀ ਦੇ ਵਿਕਾਸ ਵਾਲੇ ਮਾਡਲ ਦੀ ਵੀ ਕਾਫੀ ਸਾਰੀ ਗੱਲ ਪਈ ਹੈ ਕਿ ਇਹ ਜਿਸ ਤਰ੍ਹਾਂ ਦੇ ਵਿਕਾਸ ਦੀ ਡਿਵੈਲਪਮੈਂਟ ਦੀ ਜਿਹੜੀ ਗੱਲ ਕਰਦੇ ਆ, ਉਹ ਇੰਡਸਟਰੀਅਲ ਡਿਵੈਲਪਮੈਂਟ, ਉਹਦਾ ਨੁਕਸਾਨ ਹੀ ਨੁਕਸਾਨ ਹੈ। ਇੱਕ ਤੇ ਉਹ ਕਰਜ਼ੇ ਦੇ ਆਧਾਰ 'ਤੇ ਹੁੰਦਾ ਆ, ਦੂਸਰਾ ਜਿਹੜਾ ਸਾਡੇ ਵਾਤਾਵਰਣ ਦਾ, ਪਾਣੀ ਦਾ, ਉਹ ਪ੍ਰਦੂਸ਼ਣ ਨਾਲ ਨੁਕਸਾਨ ਹੁੰਦਾ ਆ ਉਹ ਕਾਰਖਾਨਿਆਂ ਤੋਂ। ਉਹ ਔਰ ਕਿਉਂਕਿ ਉਹ ਇੰਡਸਟਰੀਅਲਾਈਜੇਸ਼ਨ ਜਿਹੜੀ ਉਹ ਸ਼ਹਿਰਾਂ 'ਚ ਕੌਨਸਨਟਰੇਟ, ਲੋਕ ਜਿਹੜੇ ਨੇ ਉਹ ਡਿਸਪਲੇਸ ਹੁੰਦੇ ਨੇ, ਪਿੰਡਾਂ ਦੀ ਆਬਾਦੀ ਸ਼ਹਿਰਾਂ ਵੱਲ ਨੂੰ ਆਉਂਦੀ ਹੈ ਕਿਉਂਕਿ ਜਦੋਂ ਬੇਜ਼ਮੀਨੀ ਹੋ ਗਏ ਜਾਂ ਕਿਸਾਨੀ ਛੋਟੀ ਕਿਸਾਨ ਤੋਂ ਮਜ਼ਦੂਰ ਬਣ ਜਾਂਦੇ ਨੇ, ਹੋ ਗਈ ਕੰਪਰੋਮਾਈਜ਼, ਫਿਰ ਉਹ ਮਜ਼ਦੂਰ ਸਾਰੇ ਬਣਦੇ ਆ। ਸੋ ਉਹ ਮਤਲਬ ਹਰ ਤਰੀਕੇ ਨਾਲ ਉਹ ਨੁਕਸਾਨ ਹੀ ਨੁਕਸਾਨ ਆ ਉਹ ਸੋ ਕਾਲਡ ਵਿਕਾਸ ਦਾ। ਵਿਕਾਸ ਉਹਨਾਂ ਨੇ ਵਿੱਚ FDI ਦੀ ਜਿਹੜੀ ਮੋਦੀ ਜਿਹੜਾ FDI ਨੂੰ ਬਹੁਤ ਪ੍ਰਮੋਟ ਕਰਦਾ ਕਿ ਤੁਸੀਂ, ਤੁਹਾਨੂੰ ਸੈਂਟਰ ਨਾਲ ਵੀ ਗੱਲ ਕਰਨ ਦੀ ਲੋੜ ਨਹੀਂ ਗੀ, ਤੁਸੀਂ ਸਿੱਧਾ ਹੀ ਪ੍ਰਦੇਸ਼ ਦੇ ਵਿੱਚ ਜਾ ਕੇ ਤੁਸੀਂ ਉਹਨਾਂ ਨਾਲ ਸਿੱਧੀ FDI ਦੀ ਗੱਲ ਕਰ ਸਕਦੇ ਹੋ। ਸੋ ਉਹ ਮੈਂ ਥੋੜ੍ਹਾ ਜਿਹਾ ਵੀ ਸਰੋਤਿਆਂ ਨੂੰ ਦੱਸਣਾ ਚਾਹਾਂਗੀ ਕਿ ਦੇਖਿਆ ਹੋਏਗਾ ਇੱਕ ਉਹ ਵਰਲਡ ਬੈਂਕ ਵਾਲੇ ਇਸ਼ੂ ਕਰਦੇ ਨੇ ਟਾਈਮ ਟੂ ਟਾਈਮ ਇੰਡੈਕਸ ਤੇ ਰੇਟਿੰਗ ਈਜ਼ ਆਫ ਡੂਇੰਗ ਬਿਜ਼ਨਸ ਸਰਟਨ ਦੇਸ਼ਾਂ ਦੀ। ਉਹਦਾ ਇਹੋ ਮਤਲਬ ਹੁੰਦਾ ਕਿ ਜਿੱਥੇ ਉਹ FDI ਸਿੱਧੀ ਹੋ ਸਕਦੀ ਹੋਏ, ਉਹਨਾਂ ਨੂੰ ਉਹ ਟੌਪ ਕਲਾਸ ਨੰਬਰ ਦਿੰਦੇ ਨੇ ਕਿ ਇੱਥੇ ਤੁਹਾਨੂੰ ਆਪਣਾ ਕਾਰੋਬਾਰ ਸਥਾਪਿਤ ਕਰਨਾ ਬਹੁਤ ਸੌਖਾ ਹੋਏਗਾ, ਕਿਉਂਕਿ ਉਹ ਡੀਰੈਗੂਲੇਸ਼ਨ ਹੈ ਨਾ, ਜਿੰਨੀ ਵੱਧ ਤੋਂ ਵੱਧ ਅੱਗੇ ਦਾ। ਬਿਲਕੁਲ ਐਗਜ਼ੈਕਟਲੀ ਇਹੀ ਗੱਲ ਹੈ ਜੀ, ਅੱਗੇ ਡੀਰੈਗੂਲੇਸ਼ਨ ਦੀ। Calabarzon project will destroy food growing land on which an estimated 8 million people depend. The farmers have been given little or no notice, and compensation generally has been meagre. In the meantime, many of them will end up on the streets of Manila, homeless. Japanese, American, and other foreign-owned factories will rise on the paddies and fields. ਬਹੁਤ ਅਨੂ ਜੀ, ਬਹੁਤ ਕਮਾਲ ਦੀ ਗੱਲ ਹੈ ਕਿ ਉਹ ਜਿੱਥੋਂ ਜੋ ਕੁਛ ਸਾਡਾ ਭੋਜਨ ਆਹਾਰ ਆ, ਉਹ ਜਿਹੜੀ ਜ਼ਮੀਨ ਨੇ ਉਪਜਾਉਣਾ ਆ, ਉਹਨੂੰ ਤੁਸੀਂ ਤਹਿਸ ਨਹਿਸ ਕਰਕੇ ਉੱਥੇ ਇੰਡਸਟਰੀ ਲਾਉਣੀ। ਦੂਸਰਾ ਜਿਹੜੀ ਉਹ ਜ਼ਮੀਨ ਦਾ ਜਿੱਥੇ ਉਹ ਖੇਤੀ ਕਰਦੇ ਨੇ, ਉਹਨਾਂ ਨੂੰ ਜਿਹੜੀ ਕੰਪਨਸੇਸ਼ਨ ਦਿੱਤੀ ਜਾਂਦੀ ਆ ਵੀ ਉਹ ਇੰਨੀ ਮੁਆਵਜ਼ਾ ਜਿਹੜਾ ਬਹੁਤ ਇੰਨਾ ਘੱਟ ਹੁੰਦਾ ਹੈ ਕਿ ਉਹ ਸ਼ਹਿਰਾਂ ਦੇ ਵਿੱਚ ਜਾ ਕੇ ਉਹ ਮਜ਼ਦੂਰ ਸੜਕਾਂ ਦੇ ਉੱਪਰ ਜਾ ਕੇ ਬੇਘਰੇ, ਜਿੱਦਾਂ ਪਹਿਲਾਂ ਉਹਨਾਂ ਨੇ ਦਿਖਾਇਆ ਉਸ ਤਰੀਕੇ ਨਾਲ ਬੇਘਰੇ ਹੁੰਦੇ ਨੇ। ਪਰ ਜਿਹੜੀ ਫੈਕਟਰੀਆਂ ਦੇ ਮਾਲਕ ਬਣ ਚੁੱਕੇ ਨੇ, ਉਹ ਜਾਪਾਨ ਦੀਆਂ ਕੰਪਨੀਆਂ ਤੇ ਜਾਂ ਅਮਰੀਕਾ ਦੀਆਂ ਜਿਹੜੀਆਂ ਕੰਪਨੀਆਂ ਨੇ, ਉਹਨਾਂ ਨੂੰ ਡਿਸਪਲੇਸ ਕਰਕੇ, ਉਹਨਾਂ ਨੂੰ ਡਿਸਪਲੇਸ ਮਤਲਬ ਕਿ ਉਜਾੜਾ ਉਹਨਾਂ ਦਾ ਕਰਕੇ ਜੀ। This is the kind of development that must be put to a stop, because it is not development at all. It is destruction of the environment, it is impoverishing of the people, and it is pushing the country into a debt trap. ਉਹ ਬੇਸਿਕਲੀ ਕਹਿ ਰਹੇ ਨੇ ਕਿ ਇਹ ਇਸ ਕਿਸਮ ਦਾ ਵਿਕਾਸ ਜਿਹੜਾ ਕਿ ਲੋਕਾਂ ਨੂੰ ਗਰੀਬੀ ਵੱਲ ਧੱਕਦਾ ਆ ਔਰ ਦੇਸ਼ ਨੂੰ ਕਰਜ਼ੇ ਹੇਠ ਦੱਬਦਾ ਆ ਔਰ ਸਾਰੇ ਸਾਡੇ ਵਾਤਾਵਰਣ ਨੂੰ ਖਰਾਬ ਕਰਦਾ ਹੈ, ਇਹ ਵਿਕਾਸ ਨਹੀਂ ਹੈ, ਇਹ ਵਿਕਾਸ ਨਹੀਂ ਹੈ, ਤਬਾਹੀ ਹੈ, ਤਬਾਹੀ ਹੈ, ਬੰਦ ਹੋਣਾ ਚਾਹੀਦਾ। There is a terrible irony here. While the rich world lectures the poor on the importance of preserving the environment, the IMF and the banks tell the people of the Philippines they must export in order to pay off the debt. But all they have is their fragile earth, its minerals and forests. So the earth must pay the debt. The mangroves are plundered, the coral reefs torn up so that chunks of it and tropical fish can be sold to America, and the destruction of the great rainforests is almost complete. ਹਾਂਜੀ, ਇਹਦੇ 'ਚ ਵੀ ਉਹ ਮਤਲਬ ਕਿ ਉਹ ਇੱਕ ਵਿਸ਼ਸ
ਸਾਈਕਲ ਆ ਇੱਕ ਪਾਸੇ ਤੇ ਉਹ ਜਿਹੜੇ ਲਿਬਰਲ ਜਾਂ ਉੱਪਰ ਕਲਾਸ ਜਿਹੜੇ ਅਮੀਰ ਦੇਸ਼ਾਂ 'ਚ ਵਿਕਸਿਤ ਦੇਸ਼ਾਂ 'ਚ ਬੈਠੇ ਨੇ ਉਹ ਕਈ ਜਥੇਬੰਦੀਆਂ ਵੀ NGOs ਵੀ ਨੇ ਉਹ ਸਾਨੂੰ ਬਹੁਤ ਦੱਸਦੇ ਆ ਕਿ ਸਾਨੂੰ ਆਹ ਕਰਨਾ ਚਾਹੀਦਾ ਉਹ ਕਰਨਾ ਚਾਹੀਦਾ ਆਪਣੇ ਵਾਤਾਵਰਣ ਨੂੰ ਬਚਾਉਣਾ ਚਾਹੀਦਾ ਆ ਉਹ ਦਰਖਤ ਮਤਲਬ ਕਿ ਰੇਨ ਫੋਰੈਸਟ ਸੰਭਾਲ ਕੇ ਰੱਖੋ ਤਾਂ ਕਿ ਉਹ ਜਿਹੜਾ ਗਲੋਬਲ ਵਾਰਮਿੰਗ ਕਰਕੇ ਕਲਾਈਮੇਟ ਚੇਂਜ ਹੈ ਉਹਨੂੰ ਅਸੀਂ ਘਟਾ ਸਕੀਏ। ਉਹਨਾਂ ਹੀ ਦੇਸ਼ਾਂ ਦੇ ਜਿਹੜੇ ਉੱਪਰ ਪੂੰਜੀਵਾਦੀ ਸਰਮਾਏਦਾਰ ਬੈਠੇ ਆ ਉਹ ਆ ਕੇ ਇੱਥੋਂ ਤੱਕ ਗਰੀਬ ਦੇਸ਼ਾਂ ਨੂੰ ਮਜਬੂਰ ਕਰ ਦਿੰਦੇ ਆ ਕਿ ਉਹ ਕਰਜ਼ਾ ਜਿਹੜਾ ਉਤਾਰਨ ਲਈ ਜਾਂ ਕਰਜ਼ੇ ਦਾ ਸੂਦ ਉਤਾਰਨ ਲਈ ਉਹਨਾਂ ਨੂੰ ਆਪਣੇ ਜਿਹੜੇ ਕੁਦਰਤੀ ਸਰੋਤ ਨੇ ਉਹ ਵੇਚਣੇ ਪੈਂਦੇ ਆ। ਫਿਲੀਪੀਨਸ 'ਚ ਉਹਨਾਂ ਜੰਗਲ ਜਿਹੜੇ ਨੇ ਜੰਗਲਾਤ ਉਹ ਇੱਕ ਉਹਨਾਂ ਦਾ ਕੁਦਰਤੀ ਸਰੋਤ ਹੈ ਉਹ ਫਿਸ਼ਰੀ। ਔਰ ਇੱਥੇ ਅਗਰ ਭਾਰਤੀ ਜੀ ਅਸੀਂ ਦੇਖੀਏ ਜਿਹੜੇ 4-5 ਮਹੀਨੇ ਪਹਿਲਾਂ ਇੰਨੇ ਹੜ੍ਹ ਆਏ ਨੇ ਜਿਹੜੀ ਸਾਈਕਲੋਨ ਆਈ ਆ ਉਹ ਇੰਨਾ ਉਹ ਠੀਕ ਹੈ ਬਾਰਿਸ਼ ਬਹੁਤ ਹੋਈ ਉਹ ਸਾਰਾ ਕਲਾਈਮੇਟ ਚੇਂਜ ਵਾਲਾ ਹੀ ਉਹ ਸਾਰਾ ਵਰਤਾਰਾ ਆ ਪਰ ਜਿੰਨੀ ਇੱਥੇ ਹਾਲਾਂਕਿ ਇਨਫ ਘਰ ਨਹੀਂ ਬਣ ਰਹੇ ਪਰ ਜਿਹੜੇ ਬਣਦੇ ਆ ਉਹ ਵੀ ਇਹ ਆਪਣੀ ਜਿਹੜੀ ਇਨਵਾਇਰਮੈਂਟ ਆ ਉਹਨੂੰ ਧਿਆਨ 'ਚ ਰੱਖ ਕੇ ਨਹੀਂ ਬਣਾਏ ਜਾ ਰਹੇ। ਸੋ ਮੇਰਾ ਕਹਿਣ ਤੋਂ ਭਾਵ ਇਹ ਹੈ ਕਿ ਦਰਖਤ ਇੱਥੇ ਵੀ ਬਹੁਤ ਜ਼ਿਆਦਾ ਕੱਟੇ ਗਏ ਨੇ ਔਰ ਫੋਰੈਸਟਰੀ ਦਾ ਮੇਰਾ ਖਿਆਲ ਤੀਜੇ ਕਿ ਚੌਥੇ ਨੰਬਰ 'ਤੇ ਐਕਸਪੋਰਟ ਆ। ਸੋ ਉਹ ਬਹੁਤ ਜ਼ਿਆਦਾ ਜੰਗਲਾਤ ਕੱਟ ਦਿੱਤੇ ਗਏ ਨੇ ਉਹਦੇ ਕਰਕੇ ਵੀ ਉਹ ਜਿਹੜਾ ਪਾਣੀ ਹੈ ਨਾ ਉਹ ਧਰਤੀ ਜਿਹੜੀ ਆ ਉਹਨੂੰ ਉਹ ਸੋਇਲ ਕੰਜ਼ਰਵੇਸ਼ਨ ਜਾਂ ਵਾਟਰ ਕੰਜ਼ਰਵੇਸ਼ਨ ਉਹ ਬਹੁਤ ਵੱਡਾ ਇੱਕ ਨੈਚੁਰਲ ਫਿਨੋਮੀਨਾ ਆ ਕਿ ਉਹ ਜੜ੍ਹਾਂ ਜਿਹੜੀਆਂ ਦਰਖਤਾਂ ਦੀਆਂ ਉਹ ਰੋਕਦੀਆਂ ਨੇ ਉਹ ਪਾਣੀ ਨੂੰ। ਸੋ ਹੜ੍ਹ ਆਉਣ 'ਚ ਥੋੜ੍ਹੇ ਉਹ ਮਤਲਬ ਹੜ੍ਹਾਂ ਨੂੰ ਰੋਕਣ 'ਚ ਮਦਦ ਹੁੰਦੀ ਹੈ ਜੇ ਜਿੰਨੇ ਜ਼ਿਆਦਾ ਦਰਖਤ ਔਰ ਜੰਗਲ ਹੋਣਗੇ। ਸੋ ਇੱਥੇ ਜਿਹੜੇ ਸ਼ਹਿਰ 'ਚ ਅਸੀਂ ਰਹਿੰਦੇ ਹਾਂ ਇਹ ਕਾਫੀ ਸਾਰੇ ਇਲਾਕੇ ਜਿਹੜੇ ਸੰਘਣੀ ਜਿਹੜੀ ਹਾਊਸਿੰਗ ਆਬਾਦੀ ਹੈ ਮਤਲਬ ਕੰਕਰੀਟ ਹੀ ਹੈ ਸਾਰੇ ਪਾਸੇ। ਨਹੀਂ ਜੀ ਉਹ ਰਹਿਣ ਦੇ ਅੱਜ ਦੀ ਜਿਹੜੀ ਖਬਰ ਹੈ ਕਿ ਉਹ ਰਹਿਣ ਦੇ ਕਾਬਲ ਨਹੀਂ ਉਹ ਜਿਹੜੇ ਘਰ ਨੇ ਉਹ ਸਰਕਾਰ ਖਰੀਦੂਗੀ ਤੇ ਉਹ ਨਹੀਂ ਉਹ ਤੇ ਹੜ੍ਹਾਂ 'ਚ ਜਿਹੜੇ ਤਬਾਹ ਹੋ ਚੁੱਕੇ ਨੇ। ਹਾਂ ਮੈਂ ਵੈਸੇ ਜਨਰਲ ਗੱਲ ਕਰ ਰਹੀ ਹਾਂ ਕਿ ਜਿਹੜੇ ਜੰਗਲਾਤ ਨੇ ਉਹ ਇੱਕ ਸਰਟਨ ਪੁਆਇੰਟ ਹੈ ਉਸ ਤੋਂ ਬਾਅਦ ਉਹਨਾਂ ਦੀ ਕਟਾਈ ਨਹੀਂ ਹੋਣੀ ਚਾਹੀਦੀ ਜਾਂ ਬਿਜਾਈ ਵੀ ਉਨੀ ਸਪੀਡ 'ਚ ਹੋਵੇ। ਉਹ ਮਸਲਾ ਇੱਕ ਹੋਰ ਵੀ ਹੈ ਕਿ ਜੰਗਲ ਕੱਟ ਕੇ ਜਿਹੜਾ ਉਹਨਾਂ ਦਾ ਮਲਬਾ ਹੁੰਦਾ ਆ ਉਹਦੀ ਵੀ ਚੰਗੀ ਤਰ੍ਹਾਂ ਸਾਂਭ ਨਹੀਂ ਕੀਤੀ ਜਾਂਦੀ। ਹਾਂ ਉਹਦੇ ਨਾਲ ਬਹੁਤ ਨੁਕਸਾਨ ਹੋਇਆ ਇੱਥੇ ਹੜ੍ਹਾਂ 'ਚ। ਹਾਂ ਉਹ ਸਮੁੰਦਰ ਦੇ ਵਿੱਚ ਆ ਕੇ ਉਹ ਡਿੱਗਦੇ ਨੇ ਤੇ ਉਹ ਡੈਥ ਵੀ ਹੋਈਆਂ ਨੇ। ਐਨੀਵੇ ਹਾਂਜੀ This is the final result. In 1991, a typhoon left 6,000 people dead and 43,000 homeless in an area where previously the forests had protected the people from floods and mudslides. ਉਹੀ ਗੱਲ ਕਰ ਰਹੇ ਜਿਹੜੀ ਐਗਜ਼ੈਕਟਲੀ ਉਹੀ ਗੱਲ ਕਰ ਜਿਹੜੀ ਉਹਨੇ ਤੁਸੀਂ ਕੀਤੀ ਹੈ ਕਿ ਆਪਣੇ ਘੱਟੋ ਘੱਟ 45,000 ਲੋਕੀ ਬੇਘਰ ਹੋਏ 30,000 ਦੀ ਹੱਦ ਤੁਸੀਂ ਮੈਨੂੰ ਉਹ ਡੈਥ ਹੋ ਗਈ ਉਹਨਾਂ ਦੀ। ਸੋ ਬਿਲਕੁਲ ਐਗਜ਼ੈਕਟਲੀ ਪਰ ਉਹ ਜੋ ਵੀ ਉਹ ਹੋਇਆ ਆ ਉਹ ਇਸ ਕਰਕੇ ਹੋਇਆ ਕਿਉਂਕਿ ਇੰਨੇ ਜ਼ਿਆਦਾ ਦਰਖਤ ਜਿਹੜੇ ਨੇ ਉਹ ਕੱਟੇ ਗਏ ਨੇ। By the year 2000, hardly a tree will be left standing. Forests as big as Denmark have been wiped out, bringing to an end one of the richest ecosystems on the planet, the home of thousands of species of plants and animals. ਉਹੀ ਕਹਿ ਰਹੇ ਕਿ ਸਾਲ 2000 ਤੱਕ ਪਹੁੰਚਦਿਆਂ ਉਹ ਡੈਨਮਾਰਕ ਜਿਹੜਾ ਦੇਸ਼ ਆ ਉਹਨਾਂ ਜਿਹੜਾ ਲੈਂਡ ਏਰੀਆ ਆ ਉਹ ਕਲੀਅਰ ਹੋ ਜਾਊਗਾ ਜੰਗਲ ਰਹੂਗਾ ਨਹੀਂ। ਹਾਂ ਤੇ ਉਹਦੇ ਨਾਲ ਕਿਉਂਕਿ ਜੰਗਲ ਕੱਟਣ ਨਾਲ ਕਲੀ ਲੱਕੜੀ ਨਹੀਂ ਜਿਹੜਾ ਉੱਤੇ ਜੀਵ ਜੰਤੂ ਰਹਿੰਦੇ ਨੇ ਸਾਰਾ ਜਿਹੜਾ ਇਕੋਸਿਸਟਮ ਆ ਉਹ ਸਾਰਾ ਤਹਿਸ-ਨਹਿਸ ਹੋ ਰਿਹਾ। The environment is probably the major victim next to human beings of the debt crisis, if only because countries are obliged to cash in their resources. They must cut down their forests. They must dig up their minerals and ruin their land, producing cash crops so that they can earn enough hard currency to keep on paying the debt. There is an almost perfect correlation between the top debtors and the top deforesters. It's a striking correlation. ਹਾਂ ਇਹ ਤੇ ਸਿੱਧਾ ਸੰਬੰਧ ਦੱਸ ਰਹੇ ਆ ਕਿ ਜਿਨ੍ਹਾਂ ਦੇ ਸਭ ਤੋਂ ਜ਼ਿਆਦਾ ਕਰਜ਼ਾ ਜਿਨ੍ਹਾਂ ਦੇ ਸਿਰ ਉਹ ਜੰਗਲ ਵੀ ਉਹਨਾਂ ਦੇਸ਼ਾਂ 'ਚ ਸਭ ਤੋਂ ਜ਼ਿਆਦਾ ਕੱਟੇ ਜਾਂਦੇ ਨੇ। ਔਰ ਕਹਿੰਦੇ ਕਿ ਮਨੁੱਖਤਾ ਤੋਂ ਬਾਅਦ ਜੇ ਕੋਈ
ਸਭ ਤੋਂ ਵੱਡੀ ਕੀਮਤ ਪੇ ਕਰਦਾ, ਮਤਲਬ ਇਹ ਡੈਟ ਜਿਹੜਾ ਹੈ ਕਰਜ਼ਾ ਵਾਪਸ ਕਰਨ ਨੂੰ, ਉਹ ਕੁਦਰਤ ਜਿਹੜੀ ਸਫਰ ਕਰਦੀ ਹੈ, ਜਿਹੜੇ ਉਹਨਾਂ ਦੇ ਕੁਦਰਤੀ ਸਰੋਤ ਨੇ। ਵੈਸੇ ਮੈਨੂੰ ਉਹਨਾਂ ਨੂੰ ਕਹਿਣ ਲੱਗਦਾ ਹੁੰਦਾ ਵੀ ਇਹ ਕੁਦਰਤੀ ਸਰੋਤ ਵੀ ਜਿਹੜੀ ਹੈ ਨਾ, ਇਹ ਪੂੰਜੀਵਾਦੀ ਭਾਸ਼ਾ ਹੈ, ਕਿਉਂਕਿ ਸਾਨੂੰ ਕਿਹਨੇ ਹੱਕ ਦਿੱਤਾ ਇਹ ਸਰੋਤ, ਸਾਡੇ ਸਰੋਤ ਵਾ, ਉਹ ਕਮੋਡੀਫਿਕੇਸ਼ਨ ਹੈ ਉਹਦੀ ਵੀ, ਉਹ ਹਾਂ ਐਨੀਵੇ ਕੋਈ ਹੋਰ ਸਾਨੂੰ ਸ਼ਬਦਾਵਲੀ ਲੱਭਣੀ ਪਏਗੀ। ਬਿਲਕੁਲ ਬਿਲਕੁਲ ਬਿਲਕੁਲ। In the Amazon area of Brazil, in Ghana, in Costa Rica, roads are built, incentives are given to allow the extraction of these resources. Particularly now with structural adjustment, there is a program in place in most countries of deregulation, that is deregulating control of these industries. And also there is not enough money in the budget to oversee these activities. So you're seeing. So ਦੋਸਤੋ ਇਹ ਜਿਹੜਾ ਡੀਰੈਗੂਲੇਸ਼ਨ ਮਤਲਬ ਕਿ ਜਿਹੜੇ ਮਾੜੇ ਮੋਟੇ ਜਮਹੂਰੀਅਤ ਦੇ ਵਿੱਚ ਜਿਹੜੇ ਰੂਲਸ ਐਂਡ ਰੈਗੂਲੇਸ਼ਨ ਬਣੇ ਹੋਏ ਨੇ, ਚਾਹੇ ਉਹ ਇਨਵਾਇਰਮੈਂਟ ਦੇ ਬਾਬਤ ਰੂਲ ਹੋਵੇ, ਚਾਹੇ ਉਹ ਜਿਹੜਾ ਲੇਬਰ ਜਿਹੜੇ ਕਾਮਿਆਂ ਦੇ ਜਿਹੜੇ ਕਾਨੂੰਨ ਬਣੇ ਹੋਏ ਨੇ ਉਹਨਾਂ ਦੀ ਸੁਰੱਖਿਆ ਵਾਸਤੇ ਹੋਣ, ਕਿਸੇ ਵੀ ਜੋ ਮਨੁੱਖੀ ਅਧਿਕਾਰ ਜਾਂ ਜਿਹੜੇ ਮਤਲਬ ਕਿ ਇੰਨੀ ਘੱਟੋ ਘੱਟ ਜਿਹੜੀ ਸਰਵਿਸ ਆ ਉਹ ਸਰਕਾਰ ਨੇ ਦੇਣੀ ਆ, ਉਹ ਸਾਰੇ ਦੇ ਸਾਰੇ ਛਿੱਕੇ 'ਤੇ ਟੰਗੇ ਜਾਂਦੇ ਨੇ। ਔਰ ਮਤਲਬ ਇਹ ਜਦੋਂ ਇਹ ਜਿਹੜੀਆਂ ਇਹਨਾਂ ਦੀਆਂ ਬਿਜ਼ਨਸ ਮੀਟਿੰਗਸ ਹੁੰਦੀਆਂ ਨੇ, ਜਦੋਂ ਉਹਦੇ ਵਿੱਚ ਇਹ IMF ਵਰਗੇ ਜਾਂ ਹੋਰ ਬਿਜ਼ਨਸ ਲੀਡਰ ਜਦੋਂ ਆਪਣੀ ਗੱਲਬਾਤ ਕਰਦੇ ਆ ਤਾਂ ਉਹ ਇਹੀ ਗੱਲ ਕਰਦੇ ਵੀ ਉਸ ਮੁਲਕ ਦੇ ਵਿੱਚ ਇੰਡਸਟਰੀ ਨਹੀਂ ਲਾ ਸਕਦੀ ਕਿਉਂਕਿ ਉੱਥੇ ਰੂਲ ਬਹੁਤ ਸਖਤ ਨੇ, ਇਹਨਾਂ ਨੂੰ ਡੀਰੈਗੂਲੇਟ ਕਰੋ। ਇਹੀ ਹੈ ਜੀ ਉਹ ਜਿਹੜਾ ਨਵਉਦਾਰਵਾਦ ਅਸੀਂ ਕਹਿੰਦੇ ਹਾਂ, ਕਿ ਉਹਨਾਂ ਨੂੰ ਸੁਣਦੀਆਂ ਉਹਨਾਂ ਨੂੰ ਗੱਲਾਂ ਬਹੁਤ ਚੰਗੀਆਂ ਲੱਗਦੀਆਂ ਵੀ ਇਹ ਤਾਂ ਮੁਲਕ ਦਾ ਬਹੁਤ ਭਲਾ ਹੋ ਜਾਊਗਾ ਜੇ ਆਹ ਜਿਹੜੇ ਰੈਗੂਲੇਸ਼ਨ ਜਿਹੜੇ ਨਾ ਹੋਣ। ਸੋ ਹਮੇਸ਼ਾ ਜਿਹੜੇ ਥੋੜ੍ਹੇ ਬਹੁਤ ਆਪਣੇ ਲੋਕ ਪੱਖੀ ਜਿਹੜੇ ਕਾਨੂੰਨ ਨੇ ਉਹਨਾਂ ਨੂੰ ਇਹੋ ਜਿਹੀਆਂ ਸੰਸਥਾਵਾਂ ਕਹਿੰਦੀਆਂ ਵੀ ਨਹੀਂ, ਇਹਨਾਂ ਨੂੰ ਜੋ ਕਿਸਾਨੀ ਜਿਹੜਾ ਸੰਘਰਸ਼ ਜਿਹੜਾ ਉਹ ਵੀ ਬਿਲਕੁਲ ਉਹੀ ਸੀਗਾ, ਉਹ ਬੈਸਟ ਐਗਜ਼ਾਮਪਲ ਆਪਣੇ ਕੋਲ। ਔਰ ਜਿਹੜੇ ਫਰੀ ਟਰੇਡ ਜਾਂ ਜਿਹੜੀਆਂ ਇੱਦਾਂ ਦੀਆਂ ਸੰਧੀਆਂ ਜਦੋਂ ਆਪਸ 'ਚ ਕਰਦੇ ਨੇ ਉਹ ਵੀ ਉਹੀ ਹੁੰਦਾ ਆ ਕਿ ਜਿਹੜੇ ਕੋਈ ਥੋੜ੍ਹੇ ਬਹੁਤੇ ਰੂਲ ਨੇ ਉਹਨਾਂ ਨੂੰ ਬਿਲਕੁਲ ਰਿਲੈਕਸ ਕਰ ਦਿਓ ਜਾਂ ਹਟਾ ਦਿਓ। ਹਾਂਜੀ ਬਿਲਕੁਲ ਜੀ। ਜਦੋਂ ਸੁਣਨ ਨੂੰ ਚੰਗਾ ਲੱਗਦਾ ਸ਼ਾਇਦ ਕਿ ਫਰੀ ਟਰੇਡ, ਪਰ ਉਹਦੇ ਵਿੱਚ ਸਿਰਫ ਫਰੀ ਇਹ ਹੁੰਦਾ ਕਿ ਜਿਹੜਾ ਉਹ ਸਰਮਾਇਆ ਨਾ ਉਹ ਅਮੀਰ ਵੱਲ ਨੂੰ ਹੋਰ ਉਹਦਾ ਫਲੋ ਹੋਈ ਜਾਵੇ, ਸਿਰਫ ਉਹ ਫਰੀ ਹੁੰਦਾ, ਉਹਦੇ ਵਿੱਚ ਹੋਰ ਕੁਛ ਬਹੁਤਾ ਫਰੀ ਨਹੀਂ ਕੀਤਾ ਹੁੰਦਾ ਇਹਨਾਂ ਨੇ। ਜਿਹੜੇ ਅਸੀਂ ਕਿਰਤੀ ਜਾਂ ਕਾਮੇ ਲੋਕ ਆ, ਸਾਨੂੰ ਉਹਦੇ 'ਚ ਕੋਈ ਫਰੀਡਮ ਨਹੀਂ ਹੁੰਦੀ, ਸਾਨੂੰ ਹੋਰ ਬੰਨ੍ਹ ਲੈਂਦੇ ਨੇ ਆਪਣੇ ਸ਼ੋਸ਼ਣ 'ਚ। ਬਿਲਕੁਲ ਜੀ। ਉਹ ਜਦੋਂ ਕਹਿੰਦੇ ਕਿ ਆਪਣੇ ਮੁਲਕ ਨੂੰ ਅਟਰੈਕਟਿਵ ਬਣਾਓ ਕਿ ਬਾਹਰੋਂ ਆ ਕੇ ਇੰਡਸਟਰੀ ਲੱਗੇ, ਉਹਦੇ ਵਿੱਚ ਉਹਨਾਂ ਨੂੰ ਛੋਟਾਂ ਦਿੱਤੀਆਂ ਜਾਂਦੀਆਂ ਵੀ ਤੁਹਾਨੂੰ ਇੱਥੇ ਇਸ ਮੁਲਕ ਦੇ ਵਿੱਚ ਤੁਹਾਨੂੰ ਕੋਈ ਟੈਕਸ ਨਹੀਂ ਪੇ ਕਰਨਾ ਪਊਗਾ ਤੇ ਤੁਹਾਨੂੰ ਲੇਬਰ ਜਿਹੜੀ ਆ ਉਹ ਸਸਤੀ ਮਿਲੂਗੀ ਜੀ। The wholesale raping of these environments. At their 1991 conference, the World Bank and IMF appeared to be making a special commitment to the environment. What would your response be to that? If the World Bank is now saying how green it is, what it's not saying is how much it has destroyed through its policies. It's not enough to put a green tail on a very large, monstrous dog which is destroying the environment, and that is what debt is doing. ਹਾਂਜੀ ਦੋਸਤੋ, ਇਹ ਜਿਹੜਾ ਹੁਣ ਅਗਲਾ ਚੈਪਟਰ ਆ ਇਹ ਬਹੁਤ ਕਮਾਲ ਦਾ ਹੈ। ਇਹਦੇ ਵਿੱਚ ਜਦੋਂ ਇਹ ਜਿਹੜੀਆਂ IMF ਅਤੇ ਵਰਲਡ ਬੈਂਕ ਵਰਗੀਆਂ ਸੰਸਥਾਵਾਂ ਨੇ, ਜਦੋਂ ਇਹਨਾਂ ਮੁਲਕਾਂ ਦੇ ਵਿੱਚ ਇਹ ਮੀਟਿੰਗ ਕਰਨ ਜਾਂਦੀਆਂ ਨੇ ਅਤੇ ਉਹਨਾਂ ਨੇ ਕਿਸ ਤਰੀਕੇ ਦਾ ਉੱਥੇ ਮਾਹੌਲ ਬਣਾਇਆ ਜਾਂਦਾ, ਕਿਸ ਤਰੀਕੇ ਨਾਲ ਜਿਹੜੇ ਪਹਿਲੇ ਲੋਕ ਹਾਸ਼ੀਏ ਨੇ ਅਤੇ ਧੱਕੇ ਹੋਏ ਨੇ ਉਹਨਾਂ ਨੂੰ ਉਹ ਜਿਹੜੇ ਇਹ ਬੈਂਕਾਂ ਵਾਲੇ ਇਹ ਦਾਅਵਾ ਕਰਦੇ ਨੇ ਕਿ ਅਸੀਂ ਸਾਡੀਆਂ ਜਿਹੜੀਆਂ ਬੈਂਕਾਂ ਨੇ, ਸਾਡੀਆਂ ਸੰਸਥਾਵਾਂ ਨੇ, ਉਹਨਾਂ ਦਾ ਸਿਰਫ ਇੱਕੋ ਹੀ ਏਮ ਹੈ ਕਿ ਦੁਨੀਆ ਦੇ ਵਿੱਚ ਗਰੀਬੀ ਖਤਮ ਕਰਨੀ, ਪਰ ਉਹਨਾਂ ਨੂੰ ਜਿਹੜੇ ਗਰੀਬ ਲੋਕ ਨੇ ਉਹ ਦੇਖਣ ਦਿੱਤੇ ਜਾਂਦੇ। ਸੋ ਉਹਨਾਂ ਕਿਵੇਂ
ਜਿਹੜੀਆਂ ਉਹ ਝੁੱਗੀ ਝੌਂਪੜੀਆਂ ਨੇ ਉਹਨਾਂ ਦੇ ਸਾਹਮਣੇ ਦੀਵਾਰਾਂ ਜਿਹੜੀਆਂ ਖੜੀਆਂ ਕੀਤੀਆਂ ਜਾਂਦੀਆਂ, ਸੋ ਉਹ ਆਪਾਂ ਵੇਖਾਂਗੇ ਅਗਲੇ ਸੀਨ ਦੇ ਵਿੱਚ ਜੀ। Welcome to the World Bank and International Monetary Fund conference in Bangkok. The aim of the conference is, and I quote, to find ways of eradicating poverty all over the world. Alas, there are contradictions. You see, most of the delegates are bankers. Now, this is not to suggest that bankers don't care about poor people. It's just that some things are hard to explain, such as why officials of the World Bank spend, in their pursuit of solutions for the poor, an estimated $45 million a year flying first class and staying in five-star hotels. And why at this conference chefs have been flown in, especially from Paris, to a country where children still die from malnutrition, and why they need to be shadowed by more doctors than most people in Southeast Asia see in a lifetime. Fortunately, the people who can best advise them on how to... ਸੋ ਦੋਸਤੋ ਇਹ ਜਿਹੜੀਆਂ ਬੈਂਕਾਂ ਦੇ ਜਿਹੜੇ ਇਹ ਵਿਕਾਸਸ਼ੀਲ ਜਾਂ ਗਰੀਬ ਮੁਲਕਾਂ ਨੂੰ ਕਰਜ਼ਾ ਦਿੰਦੀਆਂ ਨੇ, ਇਹ ਬੈਂਕਾਕ ਥਾਈਲੈਂਡ ਦੇ ਵਿੱਚ ਇਹਨਾਂ ਦੀ ਮੀਟਿੰਗ ਵਾ। ਅਤੇ ਉਹ ਐਸਟੀਮੇਟ ਉਦੋਂ 1992 ਦੇ ਵਿੱਚ ਕਿ $45 ਮਿਲੀਅਨ ਸਿਰਫ ਉਹਨਾਂ ਦਾ ਏਅਰਫੇਅਰ ਖਰਚਾ। ਉਸ ਤੋਂ ਬਾਅਦ ਜਿਹੜੇ ਉਹਨਾਂ ਦੇ ਸ਼ੈਫ ਯਾਨੀ ਕਿ ਜਿਹੜੇ ਉਹਨਾਂ ਦੇ ਰਸੋਈਏ ਨੇ, ਉਹ ਪੈਰਿਸ ਉੱਤੇ ਪਤਾ ਨਹੀਂ ਕਿੱਥੋਂ ਉਹਨਾਂ ਦੇ ਨਾਲ ਆਉਂਦੇ ਨੇ। ਡਾਕਟਰ ਜਿਹੜੇ ਨੇ ਉਹ ਮਤਲਬ ਜਿੰਨਾ ਇੱਕ ਥਾਈਲੈਂਡ ਦੇ ਮੁਲਕ ਦਾ ਜਿੰਨਾ ਸਾਰਾ ਬਜਟ ਆ ਸਾਰੇ ਮੁਲਕ ਦਾ, ਉਹਦੇ ਨਾਲ ਕਿਤੇ ਜ਼ਿਆਦਾ ਬਜਟ ਉਹ ਪੈਸਾ ਖਰਚ ਕਰਦੇ ਨੇ ਜਿਹੜੇ ਆਪਣੇ ਨਾਲ ਉਹ ਡਾਕਟਰ ਜਾਂ ਆਪਣੀ ਉਹਨਾਂ ਨੂੰ ਸਿਹਤ ਦਾ ਖਿਆਲ ਰੱਖਣ ਵਾਸਤੇ ਲੈ ਕੇ ਆਉਂਦੇ ਨੇ। ਸੋ ਇਹ ਜਿਹੜੇ ਲੋਕ ਨੇ ਪ੍ਰਟੈਂਡ ਕਰ ਮਤਲਬ। ਔਰ ਇਹ ਜਿਹੜੀ ਇਸ ਕਾਨਫਰੰਸ ਦਾ ਇਹਨਾਂ ਨੇ ਖਾਸ ਜ਼ਿਕਰ ਕੀਤਾ ਕਿ ਉਹਦਾ ਜਿਹੜਾ ਗੋਲ ਮਕਸਦ ਇਹ ਕਾਨਫਰੰਸ ਕਿਉਂ ਕੀਤੀ ਜਾ ਰਹੀ ਹੈ ਕਿ ਉਹ ਗਰੀਬੀ ਹਟਾਉਣਾ ਚਾਹੁੰਦੇ ਨੇ। ਸੋ ਇਹ ਗਾਹਾਂ ਗੱਲ ਚੱਲੂਗੀ। Eradicate poverty are just across the road. However, the bankers can't see them because a wall was put up to hide the poor people during the conference. The people responded by painting the wall in bright colours in order to attract attention. No doubt worried that the delegates might spot the odd poor person, the government then had buses parked in front of the wall. Most of these people are street traders, but in the build-up to the conference, hundreds of vendors were... ਹਾਂਜੀ ਦੋਸਤੋ, ਉਹ ਦਿਖਾਤੀ ਤੁਹਾਨੂੰ ਕਿ ਉਹਦੀਆਂ ਕੰਧਾਂ ਝੁੱਗੀ ਝੌਂਪੜੀਆਂ ਦੇ ਸਾਹਮਣੇ ਖੜੀਆਂ ਕਰਤੀਆਂ ਗਈਆਂ ਨੇ। ਔਰ ਜੇ ਕੋਈ ਬੰਦਾ ਉਹਨਾਂ ਨੂੰ ਜਿੱਥੇ ਉਹ ਕੰਧਾਂ ਖੜੀਆਂ ਕੀਤੀਆਂ ਗਈਆਂ ਨੇ ਉਹਦੇ ਪਿੱਛੇ ਸਾਰੀ ਝੁੱਗੀ ਝੌਂਪੜੀ ਹੈ, ਪਰ ਜੇ ਕੋਈ ਬੰਦਾ ਉਹਨੂੰ ਦਿਸ ਜਾਂਦਾ ਤੇ ਨਾਲ ਹੀ ਉਹਨਾਂ ਨੇ ਬੱਸਾਂ ਉੱਥੇ ਖੜੀਆਂ ਕੀਤੀਆਂ, ਉਹਨੂੰ ਚੱਕ ਕੇ ਉਸੇ ਵੇਲੇ ਉਹਨੂੰ ਲਿਜਾ ਕੇ ਤੇ ਕਿਤੇ ਹੋਰ ਛੱਡ ਕੇ ਆਉਂਦੇ ਨੇ ਵੀ ਕੋਈ ਗਰੀਬੀ ਹਟਾਓ, ਗਰੀਬ ਨੂੰ ਹਟਾ ਦਿਓ। ਹਾਂ, ਗਰੀਬ ਨੂੰ ਹਟਾ ਦਿਓ। ਬਿਲਕੁਲ ਜੀ, ਬਿਲਕੁਲ ਉਹੀ ਕੰਮ ਕਰਨਾ ਇਹਨਾਂ ਨੇ। ਬਿਲਕੁਲ ਇਹੀ ਹੈ ਜੀ। Almost literally swept from the streets of Bangkok. So here they sit with their empty carts, hidden from view, unable to earn a living until a conference discussing poverty moves on. ਸੋ ਦੋਸਤੋ ਇਹ ਬਹੁਤ ਮਤਲਬ ਉਹਨਾਂ ਨੂੰ ਆਪਣੇ ਹੀ ਮੁਲਕ ਦੇ ਵਿੱਚ ਜਿਹੜੇ ਉਹਨਾਂ ਦੇ ਵਸਿੰਦੇ ਨੇ, ਜਿਹੜੇ ਗਰੀਬ ਨੇ, ਕਾਮੇ ਨੇ, ਉਹਨਾਂ ਨੂੰ ਆਪਣੇ ਹੀ ਮੁਲਕ ਦੇ ਵਿੱਚ ਉਹਨਾਂ ਨੂੰ ਕੈਦ ਕਰਤਾ ਗਿਆ ਆ। ਜਦੋਂ ਤੱਕ ਇਹਨਾਂ ਦੀ ਬੈਂਕਰਾਂ ਦੀ ਉੱਥੇ ਮੀਟਿੰਗ ਚੱਲਣ ਡਈ ਆ, ਉਹ ਆਪਣਾ ਕੰਮਕਾਰ ਵੀ ਨਹੀਂ ਕਰ ਸਕਦੇ। ਜਿੱਦਾਂ ਸਟਾਲ ਠੇਲੇ ਜੇ ਲਾਉਂਦੇ ਉਹ। ਹਾਂ, ਉਹ ਇਹ ਭਾਰਤੀ ਜੀ 15 ਸਾਲ ਪਹਿਲੇ, ਸ਼ਾਇਦ 10-15 ਸਾਲ ਪਹਿਲੇ ਦੀ ਗੱਲ ਹੈ ਕਿ ਦਿੱਲੀ ਵਿੱਚ ਵੀ ਨਹੀਂ ਆਨੂੰ ਜੀ ਅੰਮ੍ਰਿਤਸਰ ਜਿਹੜਾ G20 ਦਾ ਹੋਇਆ ਆ। ਹਾਂ, ਉਹ ਹੁਣ ਮੈਂ ਉਸ ਤੋਂ ਉਹ ਵੀ ਇੱਦਾਂ ਹੀ ਹੋਇਆ ਹੋਊਗਾ। ਉਹ ਜਾਂ ਕਾਮਨਵੈਲਥ ਗੇਮ ਸੀ ਜਾਂ ਉਹ ਓਲੰਪਿਕ ਸੀ, ਉਹ ਉੱਥੇ ਵੀ ਇਹਨਾਂ ਨੇ ਇੱਦਾਂ ਹੀ ਕੀਤਾ ਸੀਗਾ। ਬਕਾਇਦਾ ਮਤਲਬ ਏਰੀਆ ਹੀ ਕਲੀਅਰ ਕਰ ਦਿੱਤੇ ਇਹਨਾਂ ਨੇ ਕਿ ਗਰੀਬ ਲੋਕ ਜਿਹੜੇ ਨੇ ਉਹ ਨਜ਼ਰ ਹੀ ਨਾ ਆਉਣ ਉਹਨਾਂ ਨੂੰ, ਜਿਹਨਾਂ ਨੇ ਬਾਹਰੋਂ ਆਉਣਾ ਹੈ ਇੱਥੇ ਖੇਲਣ, ਜਾਂ ਜਿਹੜੇ ਵੀ ਕੋਈ ਇਹਨਾਂ ਦੇ VIP ਪਤਵੰਤੇ ਸੱਜਣ ਆਉਣੇ ਨੇ। ਬਿਲਕੁਲ ਜੀ, ਬਿਲਕੁਲ। For years, one of the landmarks of Bangkok as you drove in from the airport was a community of people living beside these railway tracks. 500 families lived here. A few weeks before the World Bank conference began, everything was bulldozed. Homes, a kindergarten. So ਦੋਸਤੋ
ਹੋਰ ਡਿਟੇਲ ਦੇ ਵਿੱਚ ਜਾਣ ਡੇ ਨੇ ਵੀ ਉਹ ਜਿਹੜੀ ਟ੍ਰੇਨ ਦਾ ਟਰੈਕ ਦਿਖਾਇਆ ਆ ਉੱਥੇ 500 ਦੇ ਕਰੀਬ ਜਿਹੜੀਆਂ ਪਰਿਵਾਰ ਉਹ ਟ੍ਰੇਨ ਜਿਹੜਾ ਟਰੈਕ ਵਾ ਰੇਲਵੇ ਲਾਈਨ ਆ ਉਹਦੇ ਆਲੇ ਦੁਆਲੇ ਰਹਿੰਦੇ ਸੀ। ਅਤੇ ਜਦੋਂ ਇਹਨਾਂ ਦਾ ਸਮਿਟ ਬੈਂਕਰਾਂ ਦਾ ਸ਼ੁਰੂ ਹੋਣਾ ਸੀ ਅਤੇ ਉੱਥੇ ਸਾਰਿਆਂ ਨੂੰ ਉਹਨਾਂ ਨੂੰ ਬੁਲਡੋਜ਼ ਕਰਤਾ ਗਿਆ ਅਤੇ ਉਹਨਾਂ ਨੂੰ ਬੇਘਰ ਕਰਕੇ ਜਿੱਥੇ ਵੀ ਹੁਣ ਹੋਣਗੇ ਉਹ ਜਾਣਗੇ ਉਹਨਾਂ ਨੂੰ ਬੇਘਰ ਉਸ ਜਗ੍ਹਾ ਤੋਂ ਕੀਤਾ ਗਿਆ ਜੀ। A makeshift school. When it was known that the World Bank meeting was going to be held here, they were advised that they would have to leave. There was a quote in the newspaper, the English translation of which was, one official said they were an eyesore. Now that word went around, people didn't forget. ਸਾਨੂੰ ਜੇ ਸ਼ਬਦ ਦਾ ਤਰਜਮਾ ਕਰੋ, ਉਹਨਾਂ ਨੂੰ ਜਿਹੜੇ ਉਹ ਗਰੀਬ ਲੋਕ ਨੇ ਉਹਨੂੰ ਆਈਸੋਰ ਕੀ ਉਹਦਾ ਘਟੀਆ ਆਈਸੋਰ ਮਤਲਬ ਕਿ ਹਾਂ ਜਿਹੜੀ ਚੀਜ਼ ਤੁਹਾਨੂੰ ਦੇਖਣ ਨੂੰ ਤਕਲੀਫ ਦਿੰਦੀ ਹੋਏ ਤੁਹਾਡੀ ਅੱਖਾਂ ਨੂੰ, ਹਾਂ ਉਹਨੂੰ ਆਈਸੋਰ ਕੋਈ ਉਹਦਾ ਐਗਜ਼ੈਕਟ ਸ਼ਬਦ ਹੋਊਗਾ ਜ਼ਰੂਰ ਪੰਜਾਬੀ 'ਚ ਵੀ। ਹਾਂਜੀ ਉਹੀ ਜਿਹੜੀ ਤੁਹਾਨੂੰ ਤਕਲੀਫ ਦਿੰਦੀ ਹੋਵੇ, ਤੁਹਾਨੂੰ ਬਹੁਤ ਇੰਨੀ ਨਫ਼ਰਤ ਹੋਵੇ ਜਾਂ ਤੁਹਾਨੂੰ ਹੋਰ ਤਰ੍ਹਾਂ ਅਲਖਤ ਜਿਹੀ ਆਉਂਦੀ ਹੋਵੇ, ਅਲਖਤ ਆਉਂਦੀ ਹੋਵੇ, ਚੀਜ਼ ਨੂੰ ਦੇਖ ਕੇ ਬਹੁਤ ਨਹੀਂ ਜੀ ਉਹ ਐਨੀਵੇ ਉਹ ਪਰਸਨਲ ਗੱਲ ਉਹ ਲੋਕਾਂ ਨੂੰ ਇਸ ਤਰ੍ਹਾਂ ਕਿਹਾ ਗਿਆ ਮਤਲਬ ਜਿਹੜੇ ਅੱਖਾਂ ਨੂੰ ਚੁੱਭਦੀ ਹੋਵੇ ਜੀ। ਹਾਂ ਅੱਖਾਂ ਨੂੰ ਜਿਹੜੀ ਚੁੱਭਦੀ ਹੋਵੇ, ਬਿਲਕੁਲ ਸਾਫ਼ ਸਿੰਘ, ਬਿਲਕੁਲ ਹਾਂਜੀ ਬਿਲਕੁਲ ਜਿਹੜੇ ਜਿਵੇਂ ਜਿਹੜਾ ਕਈਆਂ ਲੋਕਾਂ ਦਾ ਨਜ਼ਰੀਆ ਜਿਹੜੇ ਗਰੀਬ ਲੋਕ ਨੇ ਉਹਨਾਂ ਨੂੰ ਗੰਦੇ ਇਹ ਕ੍ਰਿਮੀਨਲ ਨੇ, ਗੰਦੇ ਨੇ, ਇਹ ਨਹਾਉਂਦੇ ਨਹੀਂ ਗੇ, ਉਹ ਜਿਹੜੀ ਸਾਰੀ ਅਲਕਤ ਜਿਹਨਾਂ ਨੂੰ ਆਉਂਦੀ ਆ ਜਿਹਨਾਂ ਲੋਕਾਂ ਨੂੰ ਉਹਨਾਂ ਨੇ ਇਹ ਬਿਆਨ ਉਦੋਂ ਦਿੱਤਾ ਉਸ ਵਕਤ ਜੀ। Get that word. A lot of the slum people said, look, we're not an eyesore. These are the homes of poor workers. But unfortunately it was regarded as such. They're very untidy, they're very scrappy looking homes. And there was some kind of thinking at the time that they should be tidied up. And either you build a wall around them or you move them away. And that's what happened. So the bankers, the delegates of the conference wouldn't see them, is that? I think that was the idea, yes. They weren't rehoused. They rebuilt their homes 500 yards further down the line where they couldn't be seen from the road. So ਉਹਨਾਂ ਨੂੰ ਕੋਈ ਮੁਆਵਜ਼ਾ ਨਹੀਂ, ਕੋਈ ਉਹਨਾਂ ਨੂੰ ਹੋਰ ਜਗ੍ਹਾ ਨਹੀਂ ਦਿੱਤੀ ਗਈ, ਉਹਨਾਂ ਨੇ ਖੁਦ ਹੀ ਹੋਰ ਲੱਗੇ ਜਗ੍ਹਾ ਲੱਗ ਕੇ ਦੁਬਾਰਾ ਆਪਣੀਆਂ ਝੁੱਗੀਆਂ ਝੌਂਪੜੀਆਂ ਉਸਾਰੀਆਂ ਨੇ ਉਹਨਾਂ ਨੇ। ਬਿਲਕੁਲ ਜੀ ਬਿਲਕੁਲ। An added effect for many of them was unemployment, because in the move they couldn't turn up for work and lost their jobs. One of the reasons the World Bank and IMF chose Bangkok for their conference was that they regard Thailand as an economic model for other countries to follow. ਸੋ ਇਹ ਤਾਂ ਬੜੀ ਖਤਰਨਾਕ ਜੀ ਗੱਲ ਹੈ ਕਿ ਉਹਨਾਂ ਨੇ IMF ਤੇ ਵਰਲਡ ਬੈਂਕ ਨੇ ਇਹ ਬੈਂਕਾਕ ਦੀ ਚੋਣ ਕਿ ਇੱਥੇ ਅਸੀਂ ਕਾਨਫਰੰਸ ਕਰਾਂਗੇ ਇਸ ਲਈ ਕੀਤੀ ਕਿ ਉਹ ਥਾਈਲੈਂਡ ਜਿਹੜਾ ਦੇਸ਼ ਹੈ ਉਹਨੂੰ ਇੱਕ ਮਾਡਲ ਮੰਨਦੇ ਆ ਆਰਥਿਕਤਾ ਦਾ ਮਾਡਲ। ਬਿਲਕੁਲ ਜੀ ਬਿਲਕੁਲ। ਦੂਜੇ ਨੈਗੇਟਿਵ ਤਰੀਕੇ ਨਾਲ ਜਾਂ ਪੋਜ਼ੀਟਿਵ, ਮਤਲਬ ਉਹਨਾਂ ਲਈ ਤਾਂ ਮੇਰਾ ਖਿਆਲ ਪੋਜ਼ੀਟਿਵ ਹੈ ਕਿਉਂਕਿ ਉਹ ਕਰਜ਼ੇ ਦੇ ਕੇ ਇੱਥੋਂ ਹੀ ਉਹਨਾਂ ਨੇ ਅੱਗੇ ਆਪਣੀਆਂ ਜ਼ਗੀਰਾਂ ਜਾਇਦਾਦਾਂ ਬਣਾਉਣੀਆਂ ਨੇ ਨਾ, ਉਹਨਾਂ ਦੇ ਜਿਹੜੇ ਉਹ ਮੁਦਰਾ ਕੋਸ਼ ਨੇ, ਖਜ਼ਾਨੇ ਨੇ, ਉਹਨਾਂ 'ਚ ਵਾਧਾ ਇਹੋ ਜਿਹੇ ਦੇਸ਼ਾਂ ਕਰਕੇ ਹੋਣਾ ਆ। ਸੋ ਉਹਨਾਂ ਨੂੰ ਤਾਂ ਪੋਜ਼ੀਟਿਵ ਹੀ ਲੱਗੂਗਾ। ਬਿਲਕੁਲ ਜੀ ਬਿਲਕੁਲ। ਔਰ ਭਾਰਤ ਦੇ ਵਿੱਚ ਵੀ ਜਿਹੜਾ ਭਾਰਤਮਾਲਾ ਪ੍ਰੋਜੈਕਟ ਚੱਲ ਰਿਹਾ ਹੈ, ਜਿਹੜੀਆਂ ਸੜਕਾਂ ਦਾ ਅਤੇ ਰੇਲਵੇ ਦਾ, ਉਹ ਸਾਰੀ ਕੱਚੇ ਮਾਲ ਦੀ ਜਿਹੜੀ ਢੁਆਈ ਆ ਪ੍ਰੋਡਕਸ਼ਨ ਦੀ ਉਹਦੇ ਵਾਸਤੇ, ਅਤੇ ਨਾਲੇ ਉਹ ਕਿਤੇ ਜਿਹੜੀਆਂ ਉਹ ਸੜਕਾਂ ਫਰੀ ਦੇ ਵਿੱਚ ਥੋੜ੍ਹੀ ਨੇ, ਜਿਹੜਾ ਆਮ ਬੰਦਾ ਨੂੰ ਇੱਕ ਮਲਟੀਨੈਸ਼ਨਲ ਜਿਹੜੀਆਂ ਕੰਪਨੀਆਂ ਉੱਥੇ ਜਾ ਕੇ ਸੜਕਾਂ ਬਣਾਉਣਗੀਆਂ, ਉਹਦੇ ਵਿੱਚੋਂ ਪੈਸਾ ਕਮਾਉਣਗੀਆਂ। ਦੂਸਰਾ ਜਿਹੜੀ ਇੰਡਸਟਰੀ ਲੱਗੂਗੀ, ਮਾਲ ਦੀ ਢੁਆਈ ਜਿਹੜੀ ਆ ਉਹ ਸੌਖੀ ਹੋਊਗੀ, ਉਹ ਤੋਂ ਹੋਰ ਜਿਹੜਾ ਪੈਸਾ, ਪਰ ਜਿਹੜੇ ਆਮ ਲੋਕ ਨੇ ਉੱਥੇ ਦੇ ਅਤੇ ਉਹਨਾਂ ਨੂੰ ਉਹਨਾਂ ਦਾ ਨੁਕਸਾਨ ਹੀ ਨੁਕਸਾਨ ਹੈ ਇਹਦੇ ਵਿੱਚ ਜੀ। Good morning, welcome to Grand Hyatt, everyone. Good morning, welcome to Regent Hotel. This conference seems to us to be what used to be called a media event. To others, it looks like a binge. It's difficult for some people standing back. ਸੋ ਹਾਂਜੀ ਦੋਸਤੋ, ਇਹ ਜਰਨਲਿਸਟ ਜਿਹੜੇ ਨੇ ਨਾ ਬਹੁਤ ਕਮਾਲ ਦੇ ਜਰਨਲਿਸਟ ਨੇ। ਸੋ ਹੁਣ ਇਹਨਾਂ ਨੇ ਜਿੱਥੇ ਉਹ ਜਿਹੜੇ ਬਹੁਤ ਵੱਡਾ ਜਿਹੜਾ ਹੋਟਲ ਵਾ ਜਿੱਥੇ ਕਾਨਫਰੰਸ ਹੋਣੀ ਹੈ, ਪਤਾ ਨਹੀਂ ਕਿਸ ਤਰ੍ਹਾਂ ਕਰਦੇ ਨੇ ਇਹਨਾਂ ਨੇ ਇਹ, ਕਿਉਂਕਿ ਜਿਹੜਾ ਜਿਵੇਂ ਵਰਲਡ ਬੈਂਕ ਦਾ ਬੰਦਾ DC ਰਾਓ, ਉਹਨਾਂ ਦੀ ਇੰਟਰਵਿਊ ਲੈ ਲਈ ਹੈ। ਸੋ ਇਹ ਬਹੁਤ ਮਹਾਰਤ ਜਿਹੜੇ ਚੰਗੇ ਜਰਨਲਿਸਟ ਨੇ, ਉਹ ਉੱਥੇ ਕਿਸ ਤਰੀਕੇ ਨਾਲ ਇੰਟਰ ਹੋ ਚੁੱਕੇ ਨੇ।
ਅਤੇ ਇਹਦੇ ਵਿੱਚ ਜਿਹੜੇ ਅੰਦਰ ਜਿਹੜੇ ਬੈਂਕਰ ਗਏ ਹੋਏ ਨੇ ਹੁਣ ਉਹਨਾਂ ਦੀ ਇੰਟਰਵਿਊ ਕਰਨੀ ਹੈ। ਸੋ ਉਹ ਇੰਟਰਵਿਊ ਕਿਹੋ ਜਿਹੀ ਹੁੰਦੀ ਹੈ? ਸ਼ਾਇਦ ਉਹਨਾਂ ਨੇ ਦਿਖਾਇਆ ਨਹੀਂ ਹੋਊਗਾ, ਉਹ ਸਮਾਂ ਨਹੀਂ ਇੰਨਾ ਹੋ ਡਾਕੂਮੈਂਟਰੀ 'ਚ, ਜਾਂ ਉਹਨਾਂ ਨੂੰ ਨਹੀਂ ਵਾਜਬ ਲੱਗਿਆ ਹੋਊਗਾ। ਇੱਦਾਂ ਇੰਨੀ ਆਸਾਨੀ ਨਾਲ ਨਹੀਂ ਪਹੁੰਚ ਜਾਂਦੇ। ਮੈਂ ਵੀ ਕੱਲ੍ਹ ਇੱਕ ਇੱਥੇ ਬੜੇ ਸੀਨੀਅਰ ਜਰਨਲਿਸਟ ਨਿਊਜ਼ੀਲੈਂਡ ਦੇ ਮਿਲ ਕੇ ਆਈ ਹਾਂ। ਉਹਨਾਂ ਨੇ ਮੈਨੂੰ ਕਈ ਕੁਛ ਦੱਸਿਆ ਕਿ ਕਿਸ ਤਰ੍ਹਾਂ ਉਹਨਾਂ ਦੀ ਐਂਟਰੀ ਪਬਲਿਕ ਇਵੈਂਟਸ 'ਤੇ ਵੀ ਰੋਕੀ ਜਾਂਦੀ ਹੈ, ਉਹਨਾਂ ਨੂੰ ਬਕਾਇਦਾ ਉਹ ਚੈਲੰਜ ਕਰਕੇ ਫਾਈਟ ਕਰਕੇ ਐਂਟਰੀ ਲੈਣੀ ਪੈਂਦੀ ਆ ਪਬਲਿਕ ਇਵੈਂਟਸ 'ਚ। ਸੋ ਸ਼ਾਇਦ ਇਹਨਾਂ ਨਾਲ ਵੀ ਕਈ ਕੁਛ ਹੁੰਦਾ ਹੋਊਗਾ ਇਹੋ ਜਿਹਾ। ਨਹੀਂ ਜੀ, ਬਿਲਕੁਲ ਉਹ ਹੋਪਫੁਲੀ ਆਪਾਂ ਜਿਹੜੀ ਦੂਸਰੀ ਡਾਕੂਮੈਂਟਰੀ ਕਾਰਪੋਰੇਸ਼ਨ ਸ਼ੁਰੂ ਕਰਾਂਗੇ, ਉਹਦੇ ਵਿੱਚ ਵੀ ਕਿਵੇਂ ਜਿਹੜੇ ਸਾਥੀ ਨੇ ਆਪਣੇ ਯੂਨੀਅਨ ਦੇ ਵਿੱਚੋਂ, ਉਹ ਥਾਈਲੈਂਡ ਦੀਆਂ ਜਿਹੜੀਆਂ ਫੈਕਟਰੀਆਂ ਨੇ ਜਿੱਥੇ ਸ਼ੋਸ਼ਣ ਹੋ ਰਿਹਾ ਬੱਚਿਆਂ ਦਾ, ਉੱਥੇ ਜਾ ਕੇ ਕਿਵੇਂ ਇੰਟਰ ਹੁੰਦੇ ਨੇ। ਬੜੇ ਬਹਾਦਰੀ ਦੀ ਗੱਲ ਹੈ। ਔਰ ਉਹਨਾਂ ਨੇ ਜਿਹੜੇ ਗੁੰਡੇ ਰੱਖੇ ਹੋਏ ਨੇ ਗਾਹਾਂ, ਉਹ ਕਿਸ ਤਰ੍ਹਾਂ ਉਹਨਾਂ ਦਾ ਕੈਮਰਾ ਭੰਨਦੇ ਨੇ ਤੇ ਸਾਰਾ ਕੁਝ। ਜੀ, To understand that this conference has to do with helping people who are needy, who are poor. Well, I've been here almost a week, and I've spent most of my time in meetings with government officials. We had meetings of our various committees to discuss policies, and I don't come away with the perspective that you have at all. This meeting has provided ministers and governors from all of our members to come and exchange views on how they see the world economy evolving and the needs of developing countries. And I think the thing that has stood out in this in this annual meeting of the IMF and the World Bank, and that is a pretty strong consensus on what kind of policies work and what kind of policies do not work. ਸੋ ਦੋਸਤੋ, ਇਹਦਾ ਕੀ ਤਰਜਮਾ ਕਰਾਂਗੇ? ਇਹਦੇ ਵਿੱਚ ਬੜਾ ਕੁਛ ਕਹਿਣ ਨੂੰ ਹੈ ਨਹੀਂ। IMF ਦਾ ਚੀਫ ਰਿਚਰਡ ਅਰਬ ਕਾ ਜੋ ਵੀ ਨਾਂ ਸੀਗਾ ਇਹਦਾ, ਅਤੇ ਉਹ ਕਹਿੰਦਾ ਵੀ ਮੈਂ ਸਾਰਾ ਹਫ਼ਤਾ ਮੈਂ ਮੀਟਿੰਗਾਂ ਕੀਤੀਆਂ ਨੇ, ਅਤੇ ਉਹ 'ਚ ਅਸੀਂ ਡਿਸਕਸ ਕੀਤਾ ਵੀ ਕਿਹੜੀਆਂ ਜਿਹੜੀਆਂ ਪਾਲਿਸੀਆਂ ਨੇ, ਸਕੀਮਾਂ ਕੰਮ ਕਰਦੀਆਂ ਨੇ, ਕਿਹੜੀਆਂ ਨਹੀਂ ਕਰਦੀਆਂ ਨੇ। ਪਰ ਸਾਡਾ ਜਿਹੜਾ ਮਕਸਦ ਇਹੀ ਹੈ ਵੀ ਜਿਹੜੀ ਗਰੀਬੀ ਆ ਉਹ ਇਹਨਾਂ ਮੁਲਕਾਂ ਦੇ ਵਿੱਚ ਹਟਾਈ ਜਾਵੇ। ਸੋ ਇਹ ਟਿਪੀਕਲ ਉਹ ਚਿਹਰਾ ਤੇ ਉਹਦਾ ਉਤਰਿਆ ਹੋਇਆ। ਵੈਸੇ ਉਹ ਕਹਿੰਦਾ ਵੀ ਜੋ ਤੂੰ ਸੋਚ ਕੇ ਆਇਆ ਵੀ ਉੱਦਾਂ ਨਹੀਂ ਹੈਗਾ, ਉਸ ਤੋਂ ਉਲਟ ਵਾ। I see a sense and hear a sense of optimism about that here that did not exist in the early 1980s. I feel that you're reflecting experiences and events of a period in the past, and that much has happened. ਸੋ ਦੋਸਤੋ, ਕਹਿੰਦਾ ਵੀ 1980 ਦੇ ਵਿੱਚ ਹੋਰ ਦਹਾਕਾ ਸੀ, ਉਹਦੇ ਨਾਲੋਂ ਹੁਣ ਜ਼ਿਆਦਾ ਪੋਜ਼ਿਟਿਵ ਨਜ਼ਰ ਆ ਰਿਹਾ। ਹੁਣ ਪੋਜ਼ਿਟਿਵ ਕਹਿੰਦਾ ਵੀ ਅਸੀਂ ਸਾਨੂੰ ਬਹੁਤ ਉਮੀਦ ਵਾ ਵੀ ਜਿਹੜੀ ਹਾਲਤ ਆ ਇਹ ਸੁਧਰੂਗੀ। ਉਹ ਪੁਰਾਣੀਆਂ ਗੱਲਾਂ ਨੇ 1980 ਦੀਆਂ, ਜਦ ਕਿ ਸਾਨੂੰ ਪਤਾ ਵੀ ਇਹ 1992 ਦੀ ਇਹ ਮੀਟਿੰਗ ਵਾ। 1991 ਲਿਖਿਆ ਹੋਇਆ ਡਾਕੂਮੈਂਟਰੀ 92 ਦੀ ਆ। ਅਤੇ ਉਹ ਸਮਾਂ ਸੀਗਾ ਜਦੋਂ ਸੋਵੀਅਤ ਯੂਨੀਅਨ ਟੁੱਟ ਚੁੱਕਿਆ ਆ। ਇਸੇ ਕਰਕੇ ਇਹਨਾਂ ਨੂੰ ਪੋਜ਼ਿਟਿਵ ਲੱਗ ਰਿਹਾ। ਹਾਂ, ਦੁਨੀਆ ਦੇ ਵਿੱਚ ਜਿਹੜਾ ਨਵਉਦਾਰਵਾਦ ਦਾ, ਡੀਰੈਗੂਲੇਸ਼ਨ ਦਾ, ਭਾਰਤ ਦੇ ਵਿੱਚ ਮਨਮੋਹਨ ਸਿੰਘ ਦੇ ਥਰੂ ਇਹ ਸਾਰਾ ਕੁਛ, ਇਹ ਸਭ ਤੋਂ ਖਤਰਨਾਕ ਸਮਾਂ ਸੀਗਾ ਜਿਸ ਸਮੇਂ ਦੇ ਵਿੱਚ ਕੋਈ ਜੰਗ ਨਹੀਂ ਲੱਗੀ, ਪਰ ਜੋ ਦੁਨੀਆ ਦੇ ਕਾਮਿਆਂ ਦਾ ਜਿਹੜਾ ਘਾਣ, ਉਹ ਇਹ ਸਮਾਂ ਆ ਜਿਹਦੇ ਵਿੱਚ ਇਹ ਸਾਰਾ ਕੁਛ ਸ਼ੁਰੂ ਹੋਇਆ ਆ, ਜਿਹਨੂੰ ਇਹ ਕਹਿ ਰਿਹਾ ਕਿ ਮੈਂ ਬਹੁਤ ਉਮੀਦ ਰੱਖਦਾ। ਜੀ, particularly in recent years in many countries where they have been able to achieve some success in their economic performance. I don't agree. It is now 1991. That is still a major problem for countries like the Philippines and perhaps 70 other third world countries who are still in the debt trap. From the point of ਸੋ ਦੋਸਤੋ, ਇਹ ਐਕਟਿਵਿਸਟ ਨੇ, ਇਹਨਾਂ ਦੇ ਬੁੱਧੀਜੀਵੀ ਨੇ ਫਿਲੀਪੀਨਸ ਦੇ, ਉਹ ਕਹਿੰਦੇ ਵੀ ਕੁਛ ਨਹੀਂ ਬਦਲਿਆ ਹੈਗਾ। 1991 ਦਾ ਫਿਲੀਪੀਨਸ ਦੇ ਉੱਪਰ ਉਵੇਂ ਹੀ ਕਰਜ਼ਾ ਆ, ਅਤੇ 70 ਹੋਰ ਜਿਹੜੇ ਭਾਰਤ ਵਰਗੇ ਜਾਂ ਹੋਰ ਮੁਲਕ ਨੇ ਜਿਨ੍ਹਾਂ 'ਤੇ ਕਰਜ਼ੇ ਜਿਹੜੀ ਸੂਲੀ ਆ, ਉਹ ਉਵੇਂ ਜਿਹੜੀ ਉਹ ਲਟਕਦੀ ਪਈ ਆ। ਜੀ, view of the banks, the debt crisis is already over because they are covered by loan loss reserves. From the point of view of multilaterals, the debt crisis is over because there has not been any interruption in payments to them. They have set their conditionalities, they have set their terms, and they have made sure that they will be paid continuously.
So from their point of view, the debt crisis is over because they are safe. The ਹਾਂ ਉਹ ਕਹਿ ਰਹੇ ਕਿ ਉਹ ਜਿਹੜੇ ਬੈਂਕਾਂ ਵਾਲੇ ਨੇ ਉਹਨਾਂ ਦੇ ਅਨੁਸਾਰ ਇਹ ਜਿਹੜਾ ਕਰਜ਼ੇ ਦਾ ਕ੍ਰਾਈਸਿਸ ਹੈ ਮੁੱਕ ਚੁੱਕਿਆ, ਕਿਉਂਕਿ ਉਹਨਾਂ ਨੇ ਉਹ ਸਾਰਾ ਸਿਸਟਮ ਜਿਹੜਾ ਇੱਦਾਂ ਸੈੱਟ ਕਰ ਲਿਆ ਕਿ ਉਹਨਾਂ ਦੀਆਂ ਜਿਹੜੀਆਂ ਰੀਪੇਮੈਂਟਸ ਨੇ, ਕਿਸ਼ਤਾਂ ਨੇ, ਉਹ ਬੰਦ ਨਹੀਂ ਹੋ ਰਹੀਆਂ, ਉਹਨਾਂ ਨੂੰ ਮਿਲੀ ਜਾ ਰਿਹਾ ਜੋ ਉਹ ਚਾਹੁੰਦੇ ਨੇ। ਇਸ ਕਰਕੇ ਉਹਨਾਂ ਦਾ ਇਹ ਮੰਨਣਾ ਕਿ ਇਹ ਕਰਜ਼ੇ ਵਾਲਾ ਜਿਹੜਾ ਕਿਉਂਕਿ ਜੇ ਉਹਨਾਂ ਨੂੰ ਮਸਲਾ ਖਤਮ, ਜੇ ਉਹਨਾਂ ਨੂੰ ਪੇਮੈਂਟ ਨਹੀਂ ਮਿਲਦੀਆਂ, ਜੇ ਉਹੀ ਪੈਸਾ ਲੋਕਾਂ ਦੇ ਉੱਪਰ ਉਹਨਾਂ ਦੇ ਖਰਚਿਆ ਜਾਂਦਾ, ਫਿਰ ਉਹਨਾਂ ਦੇ ਵਾਸਤੇ ਸਿਸਟਮ ਖਰਾਬ ਹੈ। ਕਿਉਂਕਿ ਫਿਰ ਉਹ ਲੋਕਾਂ ਦੇ ਵਾਸਤੇ ਉਹ ਸਿਸਟਮ ਚੰਗਾ ਹੈ, ਪਰ ਇਹਨਾਂ ਦੇ ਵਾਸਤੇ ਖਰਾਬ ਹੈ। ਪਰ ਕਿਉਂਕਿ ਸਾਰਾ ਕੁਝ ਉਹਨਾਂ ਨੂੰ ਵਾਪਸ ਜਾ ਰਹੇ ਨੇ ਪੈਸੇ, ਇਸ ਕਰਕੇ ਉਹਨਾਂ ਦੇ ਵਾਸਤੇ ਤੇ ਬਹੁਤ ਵਧੀਆ ਹੈ, ਉਹਨਾਂ ਦੇ ਹਿਸਾਬ ਨਾਲ ਤੇ ਤਰੱਕੀ ਹੈ ਪੂਰੀ। ਜੀ Bilaterals are safe, the commercial banks are safe, the bilateral countries are safe, but the people of the third world are not safe because they continue to pay a debt. Debt was crucial to the pressure exerted by the United States in building the so-called coalition against Saddam Hussein. The Gulf War was said to be the dawn of a new age for the United Nations, the New World Order in action. In fact, the United States was able to tailor the UN Security Council to its war plans by using debt in the international banks. Egypt was told that if it joined the coalition, $14 billion would be wiped off its national debt. ਇਹ ਬਹੁਤ ਖਾਸ ਗੱਲ ਆ ਦੋਸਤੋ ਕਿ ਜਿਹੜਾ ਡੈਟ ਆ, ਜਿਹੜਾ ਕਰਜ਼ਾ ਆ, ਇਹ ਇਕੱਲਾ ਲੋਕਾਂ ਨੂੰ ਗੁਲਾਮ ਕਰਨ ਵਾਸਤੇ ਨਹੀਂ, ਜਿਹੜਾ ਐਮਪਾਇਰ ਵਾ, ਜਿਹੜਾ ਸਾਮਰਾਜਵਾਦ ਆ, ਉਹਦੀ ਐਕਸਪੈਂਸ਼ਨ, ਉਹ ਜਿਹੜੀਆਂ ਸਾਮਰਾਜਵਾਦ ਦੀਆਂ ਜਿਹੜੀਆਂ ਜੰਗਾਂ ਚੱਲ ਰਹੀਆਂ ਨੇ, ਉਹਦੇ ਵਿੱਚ ਵੀ ਜਿਹੜਾ ਡੈਟ ਵਾ, ਜਿਹੜਾ ਕਰਜ਼ਾ ਆ, ਉਹਨੂੰ ਹਥਿਆਰ ਦੇ ਤਰੀਕੇ ਨਾਲ ਵਰਤਿਆ ਜਾਂਦਾ। ਸੋ ਇਹ ਗੱਲ ਚੱਲਣ ਡਈ ਆ ਇਰਾਕ ਵਾਰ ਦੀ, ਉਹਦੇ ਵਿੱਚ ਜਿਹੜਾ ਇਜਿਪਟ ਵਾ, ਉਹਨੂੰ ਅਮਰੀਕਾ ਕਹਿੰਦਾ ਹੈ ਕਿ ਜੇ ਤੂੰ ਸਾਡਾ ਸਾਥ ਦੇਵੇਂਗਾ ਤੇ ਅਸੀਂ ਤੇਰਾ ਕਰਜ਼ਾ ਜਿਹੜਾ ਉਹ ਮਾਫ ਕਰ ਦਿਆਂਗੇ। ਔਰ ਯੂਨਾਈਟਿਡ ਨੇਸ਼ਨਸ ਤੇ ਇੱਕ ਨਹੀਂ, ਕਈ ਵਾਰੀ ਇੱਦਾਂ ਹੋਇਆ, ਉਹ ਕਿਸੇ ਵੱਡੇ ਇਸ਼ੂ ਤੇ ਜਦੋਂ ਉਹ ਵੋਟ ਪਾਉਣੀ ਹੁੰਦੀ ਹੈ ਇਹਨਾਂ ਨੇ, ਤੇ ਉਹ ਇਹ ਜਿਹੜੀ ਸਟ੍ਰੈਟਜੀ ਹੈ, ਇਹ ਨੀਤੀ ਬਕਾਇਦਾ ਇਸਤੇਮਾਲ ਕੀਤੀ ਜਾਂਦੀ ਹੈ ਤਕਰੀਬਨ ਹਰ ਵਾਰੀ। ਸੋ ਇਹ ਅਨੂ ਜੀ ਇੱਕ ਡਾਕੂਮੈਂਟਰੀ ਵਿੱਚ ਨਵਾਂ ਮੋੜ ਆਇਆ ਕਿ ਇੱਥੇ ਹੁਣ ਇਕੱਲਾ ਕਰਜ਼ਾ ਨਹੀਂ, ਇੱਥੇ ਹੁਣ ਐਕਚੁਅਲੀ ਜਿਹੜੀ ਜੰਗ ਆ ਉਹਦਾ ਵੀ ਹਿੱਸਾ ਇਹ ਜਿਹੜਾ ਕਰਜ਼ਾ ਬਣ ਚੁੱਕਿਆ ਹੈ ਕਿ ਉਹਨਾਂ ਨੇ ਜੰਗ ਕਿਵੇਂ ਜਿੱਤਣੀ ਹੈ, ਕਿਵੇਂ ਆਪਣੇ ਨਾਲ ਲੋਕ ਖੜੇ ਕਰਨੇ ਆ, ਜੰਗ ਲਾਉਣੀ ਕਿੱਦਾਂ ਆ, ਜੰਗ ਲਾਉਣੀ ਕਿੱਦਾਂ ਕਰਨੀ ਹੈ, ਜਿੱਤਣੀ ਤੇ ਉਹ ਮੇਰਾ ਖਿਆਲ ਉਹ ਚੀਜ਼ ਉਹਨਾਂ ਲਈ ਉਹਨੇ ਮਨ ਸ਼ਾਇਦ ਨਾ ਰੱਖਦੀ ਹੋਵੇ। ਬਿਲਕੁਲ। And Iran, reported Reuters, was rewarded for its support of the United States with its first loan from the World Bank since the 1979 Islamic Revolution. The day before the ground attack, the bank approved a loan to Iran of $250 million. ਸੋ ਦੋਸਤੋ, ਇਹ ਇਜਿਪਟ ਦੀ ਗੱਲ ਹੋ ਗਈ। ਉਸ ਤੋਂ ਬਾਅਦ ਇਰਾਨ ਨੂੰ ਵੀ ਜੇ ਤੂੰ ਸਾਡੇ ਨਾਲ ਖੜੇਗਾ, 1970 ਦੇ ਦਹਾਕੇ ਤੋਂ ਬਾਅਦ ਪਹਿਲੀ ਵਾਰੀ ਇਰਾਨ ਨੂੰ $250 ਮਿਲੀਅਨ ਦਾ ਜਿਹੜਾ ਉਹ ਕਰਜ਼ਾ ਜਿਹੜਾ ਅਮਰੀਕਾ ਨੂੰ ਦਿੱਤਾ ਗਿਆ, ਇਸ ਕਰਕੇ ਵੀ ਤੂੰ ਇਰਾਕ ਦੇ ਖਿਲਾਫ ਖੜੀ। And China received the first World Bank loan since the Tiananmen Square massacre, just 1 week after the Chinese foreign minister met President Bush at the White House. ਸੋ ਦੋਸਤੋ, ਜਿਹੜਾ ਸਾਰੀ ਦੁਨੀਆ ਦੇ ਵਿੱਚ ਟਿਆਨਾਮਨ ਸਕੁਏਅਰ ਦੇ ਵਿੱਚ ਜਿਹੜੇ ਪ੍ਰੋਟੈਸਟ ਹੋਏ ਸੀਗੇ ਵਿਦਿਆਰਥੀਆਂ ਦੇ, ਉਸ ਟੈਂਕ ਵੀ ਚੜ੍ਹੇ ਸੀਗੇ, ਉਹ ਜਿੰਨੀ ਉਹਨੂੰ ਗਲਤ ਕਿਹਾ ਗਿਆ ਅਮਰੀਕਾ ਵੱਲੋਂ, ਬੜਾ ਭੰਡੀ ਪ੍ਰਚਾਰ ਨਹੀਂ ਠੀਕ ਸੀਗਾ, ਉਹ ਪ੍ਰਚਾਰ ਕੀਤਾ ਗਿਆ, ਉਹ ਸਾਰਾ ਕੁਝ ਭੁੱਲ ਚੁੱਕੇ ਨੇ ਹੁਣ ਚਾਈਨਾ ਵਾਲੇ। ਹਾਂ, ਪਰ ਹੁਣ ਸਾਡਾ ਸਾਥ ਜੋ ਇਹਦੇ ਇਰਾਕ ਦੇ ਖਿਲਾਫ, ਤੇ ਚਾਈਨਾ ਨੂੰ ਵੀ ਉਹ ਜਿਹੜਾ ਤੁਸੀਂ ਕਰਜ਼ਾ ਜਿਹੜਾ ਉਹ ਲੈ ਸਕਦੇ ਹੋ। ਜੀ Outside the bank, Syria was promised $1 billion arms deal brokered by Washington, and a photo opportunity was arranged with President Bush. An international terrorist was suddenly an old friend. ਸੋ ਇਹਨਾਂ ਨੂੰ ਵੀ ਸੀਰੀਆ ਨੂੰ ਇਹਨਾਂ ਨੇ ਉਹ ਬੈਂਕ ਤੋਂ ਬਾਹਰ ਹੋਰ ਵੱਖਰੇ ਰੂਟ ਨਾਲ ਉਹਨਾਂ ਨੂੰ ਘੇਰ ਲਿਆ, ਤੇ ਉਹੀ ਸੀਰੀਆ ਜਿਹਨੂੰ ਇਹ ਟੈਰਰਿਸਟ ਮੁਲਕ ਕਹਿੰਦੇ ਹੁੰਦੇ ਸੀ, ਉਹ ਇਵਨ ਸਦਾਮ ਹੁਸੈਨ ਤੇ ਵੀ ਇਹਨਾਂ ਦਾ ਦੋਸਤ ਸੀਗਾ ਪਹਿਲੇ। ਬਿਲਕੁਲ ਜੀ, ਦੋਸਤ ਸੀਗਾ। ਸਦਾਮ ਹੁਸੈਨ ਦੀਆਂ ਕੁਈਨ ਦੇ ਨਾਲ ਫੋਟੋਆਂ ਨੇ, ਉਹ ਤੇ ਫਿਰ ਜਿਹੜਾ ਕੋਈ ਕਾਬੂ 'ਚ ਨਹੀਂ ਰਹਿੰਦਾ, ਜਿਵੇਂ
ਆਪਣਾ ਲੀਬੀਆ ਵਾਲ ਨਹੀਂ ਗਦਾਫੀ, ਸੋ ਜਦੋਂ ਤੱਕ ਕੰਮ ਆਇਆ ਉਦੋਂ ਤੱਕ, ਸੋ ਇਹ ਬਿਲਕੁਲ। The vote of the non-permanent members of the Security Council was critical. Minutes after Yemen voted against the resolution to go to war, a senior American diplomat was instructed to tell the Yemeni ambassador that was the most expensive no vote you ever cast, meaning that $70 million in American aid to one of the poorest countries in the world would be stopped. ਮੈਂ ਗੱਲ ਕਰ ਰਹੀ ਸੀ ਜਿਹੜੀਆਂ ਵੋਟਾਂ ਪੈਂਦੀਆਂ ਨੇ, ਹਾਂਜੀ, ਜਿਹੜੀਆਂ ਯੂਨਾਈਟਿਡ ਨੇਸ਼ਨ, ਜਿਹੜੇ ਲੋਕ ਯੂਨਾਈਟਿਡ ਨੇਸ਼ਨ ਨੂੰ ਕੋ ਸਮਝਦੇ ਨੇ ਕਿ ਬਹੁਤ ਕੋਈ ਇਹ ਮਨੁੱਖੀ ਅਧਿਕਾਰਾਂ ਦੀ ਬਹੁਤ ਵੱਡੀ ਕੋਈ ਸੰਸਥਾ ਆ, ਉੱਥੇ ਆ ਕੁਛ ਚੱਲਦਾ। ਪਰ ਇੱਕ ਗੱਲ ਨੋਟ ਕਰੋ ਕਿ ਚਾਹੇ ਉਹ UN ਹੋਵੇ, ਚਾਹੇ ਵਰਲਡ ਬੈਂਕ ਹੋਵੇ, ਚਾਹੇ IMF ਹੋ, ਜਿਹੜੀਆਂ ਨੇ ਰਿਪੋਰਟਾਂ ਹੁੰਦੀਆਂ ਨੇ ਉਹ ਬਿਲਕੁਲ ਸਹੀ ਹੁੰਦੀਆਂ ਨੇ। ਹਾਂ, ਅੱਜ ਉਹ ਯੈਸ ਵਰਲਡ ਇਕਨੋਮਿਕ ਫੋਰਮ, ਇਹ 'ਚ ਕੋਈ ਸ਼ੱਕ ਨਹੀਂ ਗਾ। ਉਹ ਜੋ ਤਰਾਸਦੀ ਚੱਲ ਰਹੀ ਹੈ ਪੰਜਾਬ ਦੇ ਵਿੱਚ, ਪਾਣੀ ਦਾ ਸੰਕਟ ਆ, ਖੇਤੀ, ਉਸ ਰਿਪੋਰਟਾਂ ਬਿਲਕੁਲ ਸਹੀ ਹੁੰਦੀਆਂ ਨੇ, ਪਰ ਜਿਹੜੇ ਉਹਨਾਂ ਦੇ ਹੱਲ ਨੇ ਉਹ ਬਿਲਕੁਲ ਉਸ ਤੋਂ ਉਲਟ ਹੁੰਦੇ ਨੇ। ਉਹ ਰਿਪੋਰਟ ਨੂੰ ਉਹਦਾ ਦੁਰਉਪਯੋਗ ਜਨ ਸਧਾਰਨ ਦੇ ਖਿਲਾਫ ਕਿਸ ਤਰ੍ਹਾਂ ਕਰਨਾ ਨਾ, ਮਸਲਾ ਉਹ ਹੋਇਆ। ਤੇ ਆ ਜਿਹੜਾ ਵੋਟਾਂ ਵਾਲਾ ਇਹਨਾਂ ਦਾ ਸਿਲਸਿਲਾ 1948, ਹਾਂ, ਇਜ਼ਰਾਈਲ 1948 'ਚ ਬਣਿਆ ਨਾ, ਉਦੋਂ ਵੀ ਯੂਨਾਈਟਿਡ ਨੇਸ਼ਨਸ 'ਚ ਵੋਟ ਪੈ ਕੇ ਬਣਿਆ ਸੀਗਾ ਉਹ ਇਜ਼ਰਾਈਲ। ਬਿਲਕੁਲ ਪਹਿਲਾਂ ਜਿਹੜੀ ਇੱਕ ਵੋਟ ਪਈ ਸੀ ਉਹਦੇ 'ਚ ਮੈਜੋਰਿਟੀ ਜਾਂ ਮਤਲਬ ਜ਼ਿਆਦਾ ਦੇਸ਼ ਜਿਹੜੇ ਮੈਂਬਰ ਸੀਗੇ ਉਹਨਾਂ ਨੇ ਖਿਲਾਫ ਵੋਟ ਪਾਈ ਸੀ। ਰਾਤੋਂ ਰਾਤ ਇਹਨਾਂ ਨੇ ਕੱਲੇ ਨੂੰ ਜਾ ਕੇ ਇਹਨਾਂ ਨੇ ਬਦਮਾਸ਼ੀ ਕੀਤੀ। ਅਗਲੇ ਦਿਨ ਜਿਹੜੇ ਲੋਕਾਂ ਨੇ ਪਹਿਲਾਂ ਨੋ ਵੋਟ ਪਾਈ ਸੀਗੀ ਉਹਨਾਂ ਕੋਲੋਂ ਹਾਂ ਵਾਲੀ ਪਵਾ ਕੇ ਉਹ ਦੇਸ਼ ਧੱਕੇ ਨਾਲ ਬਣਵਾ ਲਿਆ ਇੱਕ ਵੱਖਰਾ ਦੇਸ਼। ਬਿਲਕੁਲ ਜੀ, ਬਿਲਕੁਲ। ਈਵਨ ਜਦੋਂ ਗ੍ਰੀਸ ਡੁੱਬਿਆ ਹੈ ਉਦੋਂ ਜਿਹੜੀ ਸੰਸਥਾ ਸੀ ਟਰੋਇਕਾ, ਉਹ ਜਦੋਂ ਯਾਨਿਸ ਵਾਰਾਫਾਕਿਸ ਜਦੋਂ ਦੱਸਦਾ ਹੈ ਕਿ ਲਿਟਰਲੀ ਤੁਹਾਨੂੰ ਕਮਰੇ ਜਾ ਕੇ ਬੁਲੀ ਕੀਤਾ ਜਾਂਦਾ ਸੀ। ਸੋ ਇੱਥੇ ਥੋੜ੍ਹਾ ਜਿਹਾ ਇੱਕ ਪੁਆਇੰਟ ਮੈਨੂੰ ਲੱਗਦਾ ਸਾਹਿਬ ਸਿੰਘ ਵੀ ਸ਼ਾਇਦ ਇਹਦੇ 'ਤੇ ਕੋਈ ਟਿੱਪਣੀ ਕਰ ਸਕਣਗੇ, ਥੋੜ੍ਹਾ ਜਿਹਾ ਭਾਵੇਂ ਹਟਵਾਂ। ਜਿਹੜੇ ਕਾਫੀ ਲੋਕ ਇਹ ਕਹਿੰਦੇ ਨੇ ਕਿ ਉਹ ਹੁਣ ਵੀ ਉਹਨੂੰ UN ਨੂੰ ਹੀ ਕਹਿੰਦੇ ਆ, ਕਿਉਂਕਿ ਪਹਿਲਾਂ ਉਹ UNO ਸੀ ਨਾ, ਹੁਣ ਇਕੱਲੀ UN ਆ, ਕਿ ਜਿਹੜਾ ਇੱਕ ਆਪਣੇ ਭਾਰਤ 'ਚ ਵੱਖਰਾ ਜਿਹੜਾ ਪੰਜਾਬ ਨੂੰ ਕਰਨਾ ਚਾਹੁੰਦੇ ਕਿ ਉੱਥੇ ਜਾ ਕੇ ਇਹ ਗੱਲ ਰੱਖੀਏ। ਸੋ ਉਹ ਵੀ ਮਤਲਬ ਇੱਦਾਂ ਹੀ ਬਦਮਾਸ਼ੀ ਨਾਲ ਹੀ ਫਿਰ ਉਹ ਵੋਟਾਂ ਪਾ ਕੇ ਬਣੂਗੀ ਨਾ। ਉਹ ਬਿਲਕੁਲ ਜੀ, ਬਿਲਕੁਲ ਜੀ, ਕਿਉਂਕਿ ਹਮੇਸ਼ਾ ਤੋਂ ਇੱਦਾਂ ਹੁੰਦਾ ਆ ਰਿਹਾ ਇਹ ਵਾਲੀ ਸੰਸਥਾ 'ਚ। ਬਸ ਇਹਨੂੰ ਜ਼ਿਆਦਾ ਹੋਰ ਪਾਸੇ ਨਹੀਂ ਲਿਜਾਂਦੇ। ਨਹੀਂ, ਉਹ ਜਿਹੜੀ ਗੱਲ ਕਹੀ ਸੀ ਉਹ ਤੇ ਜਿਹੜਾ ਯਮਨ ਆ ਉਹਨੇ ਵਿਰੋਧ 'ਚ ਵੋਟ ਪਾਈ ਆ ਵੀ ਮੈਂ ਤੇ ਇਰਾਕ ਦੇ ਜੰਗ ਦੇ ਵਿੱਚ ਤੇਰਾ ਸਾਥ ਨਹੀਂ ਦੇਣਾ, ਮਹਿੰਗੀ ਪੈ ਗਈ ਤੈਨੂੰ ਬਹੁਤ। ਉਹ ਕਹਿੰਦਾ ਵੀ ਮਿੱਤਰਾ ਬੰਦਾ ਬਣ ਜਾ, ਸਾਡੇ ਹੱਕ 'ਚ ਆਇਆ, ਜਿਹੜੀ ਤੈਨੂੰ 70 ਮਿਲੀਅਨ ਦਿਨ ਦੀ ਤੈਨੂੰ ਏਡ ਦਿੱਤੀ ਜਾਂਦੀ ਹੈ ਉਹ ਤੈਨੂੰ ਬੰਦ ਕਰਾਂਗੇ। ਉਹ ਯਮਨ ਬਹੁਤ ਜ਼ਿਆਦਾ ਗਰੀਬ ਮੁਲਕ ਆ। ਹੁਣ ਯਮਨ ਹੁਣ ਤੱਕ ਪਿਛਲੇ 15 ਸਾਲਾਂ ਦੇ ਵਿੱਚ ਯਮਨ ਦੇ ਉੱਪਰ ਹੁਣ ਤੱਕ ਜਿਹੜੇ ਅਟੈਕ, ਡਰੋਨ ਅਟੈਕ ਹੋ ਰਹੇ ਨੇ ਲਗਾਤਾਰਤਾ ਦੇ ਨਾਲ। The use of debt in bribing the coalition was nothing new. Manipulation of the World Bank was documented in the early 1980s in a secret US Treasury report. The United States, says the report, is capable and willing to pursue important policy objectives in the banks by exercising the financial and political leverage at our disposal. ਇਹ ਤਾਂ ਮਤਲਬ ਖੁੱਲ੍ਹੇਆਮੀ ਰਿਪੋਰਟ 'ਚ ਕਹਿ ਰਹੇ ਆ ਕਿ ਅਸੀਂ ਜਿੱਥੇ ਧੱਕੇਸ਼ਾਹੀ ਕਰ ਸਕਦੇ ਹਾਂ ਕਰਾਂਗੇ। ਐਕਸਰਸਾਈਜ਼ਿੰਗ ਦਾ ਫਾਈਨੈਂਸ਼ੀਅਲ ਐਂਡ ਪੋਲੀਟੀਕਲ ਲੀਵਰੇਜ, ਇਹਨੂੰ ਧੱਕੇਸ਼ਾਹੀ ਕਹੋਗੇ ਭਾਸ਼ਾ 'ਚ। ਬਿਲਕੁਲ, ਬਿਲਕੁਲ। In other words, the US is able to impose its will on the World Bank. ਹਾਂਜੀ, ਇਹਦੇ ਵਿੱਚ ਕੀ ਜਿਹੜਾ ਅਮਰੀਕਾ ਆ ਉਹ ਵਰਲਡ ਬੈਂਕ ਨੂੰ ਇਸਤੇਮਾਲ ਕਰਦਾ ਹੈ, ਉਹਦਾ ਟੂਲ ਆ ਇਹ। ਜਿਹੜੀਆਂ ਬੈਂਕਾਂ ਨੇ ਜਿਹੜੀ US ਦੀ ਪੋਲੀਟਿਕਸ ਆ ਉਹ ਬੈਂਕਾਂ ਇਹਨਾਂ ਨਾਲੋਂ ਵੱਖਰੀ ਨਹੀਂ ਗੀ। ਉਹ ਸਾਰਾ ਇੱਕ ਹਿੱਸਾ ਨੇ। ਆਨੂੰ ਜੀ ਦੂਰ ਕੀ ਜਾਣਾ ਆ, ਆਪਣੇ ਮੁਲਕ ਦਾ ਪ੍ਰਧਾਨ ਮੰਤਰੀ ਜੌਨ ਕੀ ਬੈਂਕਾਂ ਦੇ ਵਿੱਚ ਕੰਮ ਕਰਦਾ ਆ, ਜਿੱਥੇ ਮਨਮੋਹਨ ਸਿੰਘ ਮੁੜ ਕੇ ਜਦੋਂ ਇੱਥੋਂ ਛੱਡ ਕੇ ਗਿਆ ਆ, ਮੁੜ ਕੇ ਹੁਣ ਬੈਂਕਾਂ ਦੇ ਵਿੱਚ ਫਿਰ ਕੰਮ ਕਰਨ ਲੱਗ ਪਿਆ। ਸੋ ਇਹ ਸਾਰਾ ਕੀ ਕਹਿੰਦੇ ਰਿਵਾਲਵਿੰਗ ਡੋਰ ਵਾ, ਇਹ ਇੱਕ ਦਰਵਾਜ਼ੇ 'ਚੋਂ ਬੜੇ ਦੂਜੇ 'ਚ ਚਲ ਗਏ। ਸੋ ਸਾਰਾ ਇਹ ਕਾਲਾ ਮਾਲਾ ਹੈ। ਬਿਲਕੁਲ। Loans on the international banks are small compared with the United States, but British high street banks are deeply involved in third world debt. In one year, 1990, poor countries transferred more than £6 billion net to British banks. ਇਹ ਉਸ ਸਮੇਂ ਤੇ 6 ਬਿਲੀਅਨ ਪਾਉਂਡ
ਬਹੁਤ ਜ਼ਿਆਦਾ ਵੱਡੀ ਰਕਮ ਆ। ਸੋ ਇਹ ਹੁਣ ਇਹ ਜਿਹੜੇ ਵਰਲਡ ਬੈਂਕ IMF ਇਹ ਤਾਂ ਉੱਪਰ ਨੇ ਨਾ, ਉਹਨਾਂ ਨੂੰ ਕੀ ਉਸ ਤੋਂ ਬਾਅਦ ਮੇਰੇ ਖਿਆਲ ਮਰਚੈਂਟ ਬੈਂਕਸ ਹੁੰਦੇ ਨੇ, ਫਿਰ ਉਸ ਤੋਂ ਬਾਅਦ ਕਮਰਸ਼ੀਅਲ, ਤੇ ਫਿਰ ਹਾਈ ਸਟਰੀਟ ਬੈਂਕ, ਜਿਹੜੇ ਬੈਂਕ ਅਸੀਂ ਤੁਸੀਂ ਜਾਂਦੇ ਹਾਂ ਜਿਹੜੇ ਬੈਂਕਾਂ 'ਚ ਜਿੱਥੇ ਸਾਡੇ ਅਕਾਊਂਟ ਹੁੰਦੇ ਨੇ। ਸੋ ਉੱਥੋਂ ਤੱਕ ਆ ਗਿਆ, ਬਿਲਕੁਲ ਥੱਲੇ ਵਾਲੇ ਲੈਵਲ ਤੱਕ, ਕਿ ਉਹਨਾਂ 'ਚ ਵੀ ਜਿਹੜਾ ਉਹ ਪੈਸੇ ਦਾ ਹੁੰਦਾ ਹੈ ਆਦਾਨ ਪ੍ਰਦਾਨ, ਉਹ ਵੀ ਗਰੀਬ ਦੇਸ਼ਾਂ ਦਾ ਜਿਹੜਾ ਕਰਜ਼ਾ ਵਾਪਸ ਕੀਤਾ ਹੋਇਆ, ਉਹਨੇ ਉਹ ਕੋਟ ਕੀਤਾ 6 ਬਿਲੀਅਨ ਪਾਉਂਡ। ਇਹ ਜਿਹੜੇ UK ਦੇ ਜਿਹੜੀਆਂ ਬੈਂਕਾਂ ਨੇ ਉਹਨਾਂ ਨੂੰ ਵਾਪਸ ਜਾ ਚੁੱਕੇ ਸੀਗੇ। ਸੋ ਜਿਹੜੀਆਂ ਇਹ ਆਮ ਜਿਹੜੀਆਂ ਬੈਂਕਾਂ ਜਿਹਨਾਂ ਤੋਂ ਮੌਰਗੇਜ ਲੈਂਦੇ ਹਾਂ, ਉਹ ਵੀ ਇਸ ਗੋਰਖ ਧੰਦੇ ਦੇ ਵਿੱਚ ਪੂਰੀ ਤਰ੍ਹਾਂ ਸ਼ਾਮਲ ਹੋਣਗੇ, ਕਿਉਂਕਿ ਉਹ ਉੱਪਰੋਂ ਫਿਲਟਰ ਹੋ ਕੇ ਉਹਨਾਂ ਤੱਕ ਸਾਰਾ ਪਹੁੰਚਦਾ ਨਾ, ਜਿਹੜੇ ਉੱਪਰ ਬੈਠੇ ਨੇ। ਹਾਂਜੀ ਅਨੂ ਜੀ, ਜਿਹੜੀ ਆਪਣੀ ਨਿਊਜ਼ੀਲੈਂਡ ਦੀ ਸਰਕਾਰੀ ਬੈਂਕ ਹੈ ਕੀਵੀ ਬੈਂਕ, ਇਹਦਾ ਕਿੱਡਾ ਵੱਡਾ ਸਕੈਂਡਲ ਹੋਇਆ ਸੀਗਾ। ਇਹਨਾਂ ਨੇ ਇਨਵੈਸਟ ਕੀਤਾ ਹੋਇਆ ਸੀਗਾ ਜਿਹੜੀਆਂ ਉਹ ਜਿਹੜੀਆਂ ਆਰਮਸ ਹਥਿਆਰਾਂ ਦੀਆਂ ਕੰਪਨੀਆਂ 'ਚ ਇਨਵੈਸਟ ਕਰਦੇ ਸੀਗੇ। ਜੀ ਹਾਂਜੀ। On top of this, the banks were allowed tax relief on making provision for so-called doubtful loans. ਟੈਕਸ ਰਿਲੀਫ ਵੀ ਹੈ। ਸੋ ਅਨੂ ਜੀ ਇਹ ਬਹੁਤ ਹਾਂਜੀ ਕੋਈ ਨਹੀਂ, ਇਹ ਕੀ ਡਾਊਟਫੁਲ ਮਤਲਬ ਕਿ ਬੈਂਕਾਂ ਇਹ ਦੱਸਦੀਆਂ ਨੇ ਸਰਕਾਰਾਂ ਨੂੰ ਕਿ ਜਿਹਨੂੰ ਅਸੀਂ ਕਰਜ਼ਾ ਦਿੱਤਾ ਇਹ ਮੁਲਕ ਨੂੰ, ਸਾਨੂੰ ਲੱਗਦਾ ਵੀ ਇਹਨੇ ਕਰਜ਼ਾ ਨਹੀਂ ਵਾਪਸ ਦੇਣਾ, ਅਤੇ ਉਹ ਜਿਹੜੀ ਸਰਕਾਰ ਵਾ ਉਹਨਾਂ ਨੂੰ ਕੰਪਨਸੇਟ ਕਰਦੀ ਹੈ। ਉਹ ਕੰਡੀਸ਼ਨਾਂ ਲਿਖੀਆਂ ਹੁੰਦੀਆਂ ਨੇ, ਉਹ ਸਰਕਾਰੀ ਪੈਸਾ ਬੈਂਕਾਂ ਨੂੰ ਜਾਂਦਾ, ਪਰ ਇਹਦਾ ਮਤਲਬ ਇਹ ਨਹੀਂ ਗਾ ਕਿ ਉਹ ਪੈਸਾ ਮਿਲਣ ਤੋਂ ਬਾਅਦ ਉਹਨਾਂ ਦਾ ਕਰਜ਼ਾ ਮਾਫ ਹੋ ਚੁੱਕਿਆ ਹੈ। ਉਹ ਸਰਕਾਰੀ ਪੈਸਾ ਮਤਲਬ ਕਿ ਲੋਕਾਂ ਦਾ ਪੈਸਾ ਵੀ ਲੈ ਰਹੇ ਨੇ, ਕਿਉਂਕਿ ਉਸ ਤੋਂ ਬਾਅਦ ਜਿਹੜਾ ਉਹਨਾਂ ਨੂੰ ਕਰਜ਼ਾ ਵਾਪਸ ਮਿਲ ਰਿਹਾ ਉਹ ਵੀ ਮਿਲ ਰਿਹਾ। 1997 to 1990, this tax relief amounted to £1.6 billion, the equivalent of 10 times what the British public gives in charitable donations to the Third World. We invited all the high street banks to be interviewed about this. All of them refused. Of course. So we asked the Bankers Association to explain it, and they said it was nothing unusual. As in all business debt, they said, the tax relief would have to be paid back when the principal loan was paid back. ਅੱਛਾ, ਉਹ ਜਿਹੜਾ ਇਹਨਾਂ ਨੂੰ ਟੈਕਸ ਚੋਂ ਛੋਟ ਮਿਲਦੀ ਹੈ, ਉਹ ਸਰਕਾਰ ਨੂੰ ਜਾਂ ਪਬਲਿਕ ਦਾ ਪੈਸਾ ਉਹ ਉਦੋਂ ਵਾਪਸ ਕਰਨਗੇ ਜਦੋਂ ਅਸਲ ਇਹਨਾਂ ਦਾ ਮੋੜ ਦਿੱਤਾ ਜਾਊਗਾ। ਉਹ ਤੇ ਮਤਲਬ ਦਿਨ ਕਦੀ ਆਉਣਾ ਨਹੀਂ ਹੈ ਜਿਹੜਾ ਇਹਨਾਂ ਨੇ ਸਿਸਟਮ ਰੱਖਿਆ। ਸੋ ਟੈਕਸ ਰਿਲੀਫ ਲਈ ਜਾਣਗੇ, ਟੈਕਸ ਰਿਲੀਫ ਵੀ ਲੈ ਰਹੇ ਨੇ, ਸਬਸਿਡੀ ਵੀ ਲੈ ਰਹੇ ਨੇ, ਸਾਰਾ ਕੁਝ ਇਹਨਾਂ ਨੂੰ। In the meantime, the banks can keep the tax relief and still demand interest payments. And this constant demand is true also of the IMF and the World Bank. Clearly, one is not repaying money that one is not borrowed in the first place. So whatever is now being repaid was in fact disbursed the other way some years earlier. And what you're observing, in fact, is first of all the interest that is payable on borrowings, which I think any person with a mortgage would readily recognize. You're observing a lot of rescheduling of these payments. All of the severely indebted countries that you are concerned about have in fact rescheduled, i.e. postponed their payments very significantly. ਸੋ ਦੋਸਤੋ, ਇਹ ਹੈਗੀ ਨੇ ਜੀ ਜਿਵੇਂ ਅੱਜ ਕੱਲ੍ਹ ਵਰਲਡ ਬੈਂਕ ਦੇ ਚੀਫ ਨੇ ਆਪਣੇ ਬੰਗਾ ਸਾਹਿਬ ਸਿੱਖ ਸਰਦਾਰ, ਅਤੇ ਉਸ ਸਮੇਂ ਵਰਲਡ ਬੈਂਕ ਦਾ ਚੀਫ DC ਰਾਓ, ਇਹ ਵੀ ਭਾਰਤੀ ਮੂਲ ਦਾ ਬੰਦਾ ਹੈ। ਸੋ ਕਹਿੰਦਾ ਵੀ ਗੱਲ ਤੇ ਇਹਨਾਂ ਨੇ ਬੜੀ ਭਾਸ਼ਾ ਇਹਨਾਂ ਦੀ ਬਿਜ਼ਨਸ ਹੁੰਦੀ ਹੈ। ਉਹ ਗੱਲ ਦਾ ਮੂਲ ਇਹ ਹੈ ਵੀ ਅਸੀਂ ਤੇ ਜਿਹੜਾ ਡਾਕੂਮੈਂਟਰੀ ਜੌਨ ਪਿਲਜਰ ਜਿਹੜਾ ਕੰਸਰਨ ਵਾ, ਅਸੀਂ ਵੀ ਬਹੁਤ ਕੰਸਰਨ ਆ। ਅਸੀਂ ਕੀ ਕਰਦੇ ਹਾਂ, ਅਸੀਂ ਉਹਨਾਂ ਨੂੰ ਡਿਲੇ ਮਤਲਬ ਕਿ ਰੀਸ਼ਡਿਊਲ ਵੀ ਤੁਸੀਂ ਇਸ ਸਾਲ ਕੁਛ ਨਾ ਦਿਓ ਪਰ ਅਗਲੇ ਸਾਲ ਤੁਸੀਂ ਦੇ ਦਿਓ, ਵਿਆਜ ਹੋਰ ਵਧੂਗਾ। ਹਾਂ ਬਿਲਕੁਲ, ਉਹ ਮਤਲਬ ਹਰ ਇੱਕ ਬਹੁਤ ਆਸਾਨ ਕਰ ਰਹੇ ਹਾਂ। ਹਰ ਇਹ ਇੱਦਾਂ ਨਹੀਂ ਹੁੰਦਾ, ਕਿਉਂਕਿ ਇਹਨਾਂ ਦੀਆਂ ਗੱਲਾਂ ਤੋਂ ਇੱਦਾਂ ਲੱਗਦਾ ਵੀ ਇਹਨਾਂ ਨੇ ਜਿਹੜਾ ਹੁਣ ਤੁਸੀਂ ਵਾਪਸ ਨਹੀਂ ਦਿੱਤਾ, ਤੁਸੀਂ 5 ਸਾਲਾਂ ਬਾਅਦ ਦੇ ਦਿਓ, ਪਰ ਉਹ 5 ਸਾਲਾਂ ਦਾ ਵਿਆਜ ਵਿੱਚ ਪਾਉਣਗੇ। ਇਹ ਆਸਾਨ ਨਹੀਂ ਕਰ ਰਹੇ ਕੋਈ ਵੀ, ਪਰ ਉਹਨਾਂ ਨੂੰ ਵਿਚਲੀ ਜਿਹੜੀ ਗੱਲ ਆ ਉਹ ਨਹੀਂ ਨਾ ਦੱਸਦੇ, ਸਿਰਫ ਹੈ ਕਿ ਵੀ ਉਹਨਾਂ ਦਾ ਕਰਜ਼ਾ ਰੀਸ਼ਡਿਊਲ ਕਰਤਾ। ਹਾਂਜੀ।
to many of their creditors. And what you're observing also is the payment of interest on the monies that are in their use. In 1991, Prime Minister John Major announced that the British government would wipe out the debts of certain African countries. The gesture was important, but accounts for only 1% of worldwide debt. To end the tyranny of debt altogether and to fight poverty, there has to be radically new thinking. The only solution for most poor countries is that their debt is written off completely. At the very least, their loan repayments are channeled back into genuine development that puts food growing, health and education before so-called economic growth. The banks are not solely to blame for the debt and poverty, but it's not possible for them to look after the interests of the rich world. ਹਾਂਜੀ ਮੇਰੇ ਖਿਆਲ ਜੀ ਡਾਕੂਮੈਂਟਰੀ ਇਹ ਖਤਮ ਲਾਸਟ ਇਹਦਾ ਹੈਗਾ ਬੇਸਿਕਲੀ ਉਹ ਹੱਲ ਦੱਸ ਰਹੇ ਉਹ ਇਸ ਜਿਹੜਾ ਆਪਾਂ ਸ਼ੁਰੂ ਕੀਤਾ ਹੋਇਆ ਅਸੀਂ ਇਹਦਾ ਅਗਲਾ ਜਿਹੜਾ ਪੜਾਅ ਆ ਉਹ ਮਾਈਕਲ ਹਡਸਨ ਦੀ ਕਿਤਾਬ ਆ ਫੋਰਗਿਵ देयर ਡੈਟ ਹਾਂ ਉਹ ਵੀ ਕਰਕੇ ਉਹਨਾਂ ਦਾ ਕਰਜ਼ਾ ਮਾਫ ਕਰੋ ਔਰ ਉਹ ਸਾਰਾ ਉਹ ਇਜਿਪਸ਼ੀਅਨ ਹਿਸਟਰੀ ਕ੍ਰਿਸਚਨ ਹਿਸਟਰੀ ਤੋਂ ਲੈ ਕੇ ਮੈਡੀਵਲ ਜਿਹੜਾ ਪੁਰਾਣਾ ਪੀਰੀਅਡ ਆ ਉਹ ਉਹਦੇ ਤੋਂ ਸ਼ੁਰੂ ਕਰਦਾ ਹੈ ਕਿ ਕਿਸ ਤਰੀਕੇ ਦੇ ਨਾਲ ਹਿਸਟੋਰੀਕਲੀ ਲੋਕਾਂ ਦਾ ਜਿਹੜਾ ਕਰਜ਼ਾ ਜਿਹੜਾ ਮਾਫ ਕੀਤਾ ਗਿਆ ਆ ਕਰ ਮਾਫ ਨਹੀਂ ਉਹਨਾਂ ਦਾ ਰੱਦ ਕੀਤਾ ਗਿਆ ਆ ਸੋ ਜਿਹੜਾ ਇਹਦਾ ਹੱਲ ਆ ਇਹ ਹੈ ਕਿ ਕਰਜ਼ਾ ਜਿਹੜਾ ਆ ਲੋਕਾਂ ਦਾ ਰੱਦ ਕੀਤਾ ਜਾਵੇ ਮੁਲਕਾਂ ਦਾ ਜਿਹੜਾ ਕਰਜ਼ਾ ਉਹ ਰੱਦ ਕੀਤਾ ਜਾਵੇ ਲੋਕਾਂ ਨੂੰ ਸਾਹ ਆਵੇ ਲੋਕਾਂ ਦੀ ਜਿਹੜੀ ਗੁਲਾਮੀ ਆ ਉਹ ਖਤਮ ਹੋਵੇ ਪਰ ਇਹ ਇੱਕ ਇਨਕਲਾਬ ਹੀ ਹੋਊਗਾ ਜੇ ਇੱਦਾਂ ਦਾ ਕੋਈ ਕੰਮ ਹੋਇਆ ਸੋ ਜਿਹੜਾ ਉਹਨਾਂ ਨੇ ਕਿਹਾ ਕਿ ਜਿਹੜਾ ਡਿਵੈਲਪਮੈਂਟ ਜਿਹੜਾ ਮਾਡਲ ਵਾ ਜਿਹੜੀ ਤਰੱਕੀ ਯਾਫਤਾ ਜਿਹੜੇ ਪ੍ਰੋਜੈਕਟ ਨੇ ਉਹ ਸੱਚੀ ਦੇ ਵਿੱਚ ਤਰੱਕੀ ਯਾਫਤਾ ਹੋਣੇ ਚਾਹੀਦੇ ਨੇ ਜਦ ਕਿ ਉਹ ਲੋਕਾਂ ਦੇ ਵਾਸਤੇ ਤਰੱਕੀ ਨਹੀਂ ਹੈਗੀ ਉਹ ਸਿਰਫ ਤੇ ਸਿਰਫ ਕੁਝ ਲੋਕਾਂ ਵਾਸਤੇ ਜਾਂ ਕੁਝ ਮੁਲਕਾਂ ਵਾਸਤੇ ਉਹ ਤਰੱਕੀ ਹੈ ਆ ਔਰ ਮੋਸਟਲੀ ਜਿਹੜੀ ਤਰਾਸਦੀ ਆ ਉਹ ਕਾਮਿਆਂ ਤੇ ਉਹ ਵੱਧਦੀ ਹੈ ਬਿਲਕੁਲ ਹਾਂ ਉਹ ਇਹ ਕਹਿ ਰਹੇ ਕਿ ਕਰਜ਼ਾ ਰੱਦ ਹੋਵੇ ਔਰ ਉਹ ਜਿਹੜਾ ਪੈਸਾ ਉਹ ਕਰਜ਼ੇ ਦੀਆਂ ਕਿਸ਼ਤਾਂ ਵਾਪਸ ਕਰਨ 'ਚ ਜਾਂਦਾ ਹੈ ਉਹਨੂੰ ਚੈਨਲ ਇਸ ਤਰ੍ਹਾਂ ਕੀਤਾ ਜਾਵੇ ਕਿ ਲੋਕਾਂ ਦੀਆਂ ਜਿਹੜੀਆਂ ਬੁਨਿਆਦੀ ਜ਼ਰੂਰਤਾਂ ਨੇ ਉੱਧਰ ਨੂੰ ਜਾਵੇ ਸਿਹਤ ਸੁਵਿਧਾਵਾਂ ਸੁਰੱਖਿਆ ਘਰ ਰੋਟੀ ਕੱਪੜਾ ਮਕਾਨ ਸਿਰਫ ਇਹਨਾਂ ਚੀਜ਼ਾਂ 'ਚ ਇਹ ਜਿਹੜੇ ਪੈਸੇ ਆ ਲੱਗਣ ਤਾਂ ਕਿ ਲੋਕ ਇੱਕ ਸਹੀ ਜ਼ਿੰਦਗੀ ਖੁਸ਼ਹਾਲ ਜ਼ਿੰਦਗੀ ਜੀਉ ਸਕਣ ਇਨਸਾਨਾਂ ਵਾਲੀ ਜ਼ਿੰਦਗੀ ਬਿਲਕੁਲ ਜੀ ਬਿਲਕੁਲ ਜਸਟ ਇਮੈਜਿਨ ਕਰੋ ਕਿ ਇਹਨਾਂ ਮੁਲਕਾਂ ਦੀ ਇਹ ਕਰਜ਼ਾ ਜਿਹੜਾ ਸਾਰਾ ਖਤਮ ਹੋਵੇ ਔਰ ਇਹ ਜਿਹੜਾ ਪੈਸਾ ਹੈ ਜੋ ਆਪਣੇ ਲੋਕਾਂ ਦੇ ਉੱਪਰ ਲਾਉਂਦੇ ਹੋਣ ਸੋ ਉਹ ਕਿਸ ਤਰ੍ਹਾਂ ਦਾ ਜਿਹੜਾ ਮੁਲਕ ਹੋਊਗਾ ਹਾਂਜੀ ਸਾਹਿਬ ਸਿੰਘ ਜੀ ਤੁਸੀਂ ਅਖੀਰ ਦੇ ਵਿੱਚ ਕੋਈ ਆਪਣਾ ਕਮੈਂਟ ਕਰਨਾ ਚਾਹੋ ਹਾਂਜੀ ਬਿਲਕੁਲ ਭਾਜੀ ਕੁਝ ਕਮੈਂਟਸ ਤਾਂ ਫੇਸਬੁੱਕ ਤੇ ਵੀ ਆਏ ਆ ਹਾਂਜੀ ਮੈਂ ਦੇਖੇ ਨਹੀਂ ਜੀ ਹਾਂਜੀ ਹਾਂਜੀ ਤੇ ਬਾਕੀ ਦਾ ਭਾਜੀ ਇਹ ਮਿਲਦੀਆਂ ਜੁਲਦੀਆਂ ਕਹਾਣੀਆਂ ਵਾਪਰ ਚੁੱਕੀਆਂ ਭਾਰਤ ਦੇ ਵਿੱਚ ਕਮੈਂਟਸ ਦੇ ਵਿੱਚ ਵੀ ਆਇਆ ਭਾਜੀ ਜਿੱਦਾਂ ਭੋਪਾਲ ਦਾ ਜ਼ਿਕਰ ਆਇਆ ਵਿੱਚ ਜਿਹੜਾ ਸਾਈਕਲੋਨ ਉੱਥੇ ਵੀ ਇੱਕ ਆਇਆ ਬਿਲਕੁਲ ਏਦਾਂ ਦੀਆਂ ਮਿਲਦੀਆਂ ਜੁਲਦੀਆਂ ਇੱਕ ਉਹਦਾ ਡਾਕੂਮੈਂਟਰੀ ਹੁੰਦੀ ਸੀ ਮੈਂ ਲੱਭਣ ਦੀ ਕੋਸ਼ਿਸ਼ ਕਰ ਰਿਹਾ ਸੀ YouTube ਤੇ ਮੈਨੂੰ ਲੱਭੀ ਨਹੀਂ ਭਾਜੀ ਜੀ ਜਦੋਂ ਦਿੱਲੀ ਨੂੰ ਡਿਵੈਲਪ ਕੀਤਾ ਹਰਿਆਣੇ ਦੇ ਇਲਾਕਿਆਂ ਨੂੰ ਵੇਚ ਲਿਆ ਤਾਂ ਏਦਾਂ ਦਾ ਹੀ ਵਰਤਾਰਾ ਉੱਥੇ ਗਿਆ ਅਖੀਰ ਦੇ ਵਿੱਚ ਜਿਹੜੇ ਹੁਣ ਡਾਕੂਮੈਂਟਰੀ ਦੇ ਵਿੱਚ ਦਿਖਾਇਆ ਜਿਹੜੇ ਵਿਚਾਰੇ ਛੋਟੇ ਕਿਸਾਨ ਸੀ ਉਹਨਾਂ ਨੇ ਗਾਵਾਂ ਪਾਲੀਆਂ ਸੀ ਉਹ ਆਪਣੀਆਂ ਗਾਵਾਂ ਨੂੰ ਛੱਡਣ ਤੇ ਵੀ ਮਜਬੂਰ ਹੋ ਗਏ ਏਦਾਂ ਖੁੱਲੇ 'ਚ ਜਿਹੜੇ ਆਪਣੇ ਡੰਗਰ ਪਸ਼ੂ ਸੀ ਉਹਨਾਂ ਨੇ ਏਦਾਂ ਹੀ ਛੱਡ ਦਿੱਤਾ ਕਿਉਂਕਿ ਉਹ ਕੁਛ ਨਹੀਂ ਸੀ ਨਾ ਉਹਨਾਂ ਨੂੰ ਚਾਰਾ ਦੇ ਸਕਦੇ ਸੀ ਨਾ ਕੁਛ ਪੱਠੇ ਦੇ ਪਾ ਸਕਦੇ ਸੀ ਤੇ ਬਾਕੀ ਅੱਜ ਜੋ ਚੱਲ ਰਿਹਾ ਭਾਜੀ ਜਿਹੜਾ ਵੀ ਬੈਂਕਰ ਭਾਰਤ ਦੀ ਬੈਂਕ ਲੁੱਟ ਕੇ ਉਹ ਭੱਜ ਕੇ ਜਾਂਦਾ ਇੰਗਲੈਂਡ ਹੀ ਆ ਜਿਹਦਾ ਜ਼ਿਕਰ ਇਸ ਡਾਕੂਮੈਂਟਰੀ ਦੇ ਵਿੱਚ ਵੀ ਆ ਉਹੀ ਕੁਛ ਅੱਜ ਚੱਲੀ ਰਿਹਾ ਆ ਚੱਲੀ ਜਾ ਰਿਹਾ ਥੋੜਾ ਬਦਲਵੇਂ ਰੂਪ 'ਚ ਜੀ ਤੇ ਹਾਂਜੀ ਇਹ ਤਾਂ ਆਪਾਂ ਬਾਰ-ਬਾਰ ਜਿਹੜੀ ਗੱਲ ਕਰਦੇ ਆ ਕਿ ਸੁਚੇਤ ਰਹਿਣਾ ਪਊਗਾ ਉੱਥੇ ਦੇ ਲੋਕਾਂ ਨੂੰ ਆਪਾਂ ਤਾਂ ਇਹੀ ਕਹਿ ਸਕਦੇ ਆ ਵੀ ਇਹ ਡਾਕੂਮੈਂਟਰੀਜ਼ ਤੋਂ ਅੰਦਾਜ਼ਾ ਲਾਓ ਵੀ ਆਉਣ ਵਾਲਾ ਭਵਿੱਖ ਜੇ ਤੁਸੀਂ ਨਾ ਸੰਭਲੇ ਤਾਂ ਕਿਹੋ ਜਿਹਾ ਹੋਊਗਾ ਬਿਲਕੁਲ ਬਿਲਕੁਲ ਸਾਹਿਬ ਬਿਲਕੁਲ ਬਿਲਕੁਲ ਸ਼ੱਕ ਨਹੀਂ ਇੰਦੂ ਧਵਨ ਭੈਣ ਨੇ ਕਮੈਂਟ ਕੀਤੇ ਨੇ ਭੈਣ ਜੀ ਬਿਲਕੁਲ ਇਹ ਜਿਹੜਾ ਯੂਨੀਅਨ ਕਾਰਬਾਈਡ ਵਾਲਾ ਭੋਪਾਲ ਦੇ ਵਿੱਚ ਗੈਸ ਕਾਂਡ ਹੋਇਆ ਸੀਗਾ ਔਰ ਵੇਖੋ ਕਿੰਨੀ ਹੈਰਾਨੀ ਦੀ ਗੱਲ ਹੈ
ਔਰ ਉਹ ਸਿਰਫ ਤੇ ਸਿਰਫ ਉਹਦੇ ਵਿੱਚ ਸਾਰੇ ਸੇਫਟੀ ਕੰਪਰੋਮਾਈਜ਼ ਕੀਤੇ ਗਏ ਸੀਗੇ। ਉੱਪਰ ਤੱਕ ਜਿਹੜਾ CEO ਬੈਠਾ ਹੋਇਆ ਸੀਗਾ ਅਮਰੀਕਾ ਦੇ ਵਿੱਚ, ਉਹਨੂੰ ਪਤਾ ਸੀਗਾ ਵੀ ਕਿਹੋ ਜਿਹੇ ਸੇਫਟੀ ਦੇ ਕੰਪਰੋਮਾਈਜ਼ ਹੋ ਰਹੇ ਨੇ ਹੇਠਾਂ ਤੱਕ। ਉਹਦਾ ਮਕਸਦ ਇਹ ਸੀਗਾ ਵੀ ਉਹ ਕੰਪਰੋਮਾਈਜ਼ ਕਰਨ ਦੇ ਨਾਲ ਉਹਨਾਂ ਦੀ ਕਾਸਟ ਘੱਟਦੀ ਹੈ। ਔਰ ਕਮਾਲ ਦੀ ਗੱਲ ਨੂੰ ਜੀ ਇਹ ਆ, ਇਹ ਤਾਂ ਇੱਕ ਵੱਖਰਾ ਪ੍ਰੋਗਰਾਮ ਕਰਨਾ ਬਣਦਾ। ਉਹ ਭੋਪਾਲ ਦੇ ਜਿਹੜੀ ਉਹ ਜ਼ਹਿਰੀਲੀ ਬਿਲਕੁਲ ਸ਼ਹਿਰ ਦੇ ਵਿੱਚ ਉਹ ਫੈਕਟਰੀ ਲੱਗੀ ਹੋਈ ਸੀਗੀ ਜਿੱਥੇ ਉਹ ਨਹੀਂ ਲੱਗਣੀ ਚਾਹੀਦੀ ਸੀ। ਜਿਵੇਂ ਫਿਲੀਪੀਨਸ ਦੀ ਆਪਾਂ ਗੱਲ ਕੀਤੀ ਆ ਉਹਦੀ ਨਿਊਕਲੀਅਰ ਪਲਾਂਟ ਦੀ, ਔਰ ਸਾਰਾ ਕੁਝ ਪ੍ਰੂਵ ਹੋਣ ਦੇ ਬਾਵਜੂਦ ਵੀ ਕਿ ਉਹ ਉੱਪਰ ਤੱਕ ਜਿਹੜਾ CEO ਤੱਕ ਰਿਸਪੋਂਸੀਬਲ ਹੈ। ਜਿਹੜੇ ਲਾ ਸੀਗੇ ਜਿਹਨੂੰ ਆਪਾਂ ਡੀਰੈਗੂਲੇਸ਼ਨ ਕਹਿੰਦੇ ਆ, ਇਹੋ ਜਿਹੇ ਲਾ ਬਣੇ ਹੋਏ ਨੇ ਕਿ ਉਹ CEO ਤੱਕ ਜਿਹੜਾ ਉਹਨੂੰ ਹੱਥ ਮੁਲਕ ਨਹੀਂ ਪਾ ਚੁੱਕਿਆ। ਔਰ ਜਿਹੜੀ ਅਨੂ ਜੀ ਜਿਹੜੀ ਕੋਰਪੋਰੇਸ਼ਨ ਜਿਹੜੀ ਡਾਕੂਮੈਂਟਰੀ ਆ ਉਹਦੇ ਵਿੱਚ ਇਹੀ ਗੱਲ ਯੂਨੀਅਨ ਕਾਰਬਾਈਡ ਦਾ ਹੀ ਡਿਸਕਸ ਕੀਤਾ ਹੋਇਆ ਆ ਕਿ ਯੂਨੀਅਨ ਕਾਰਬਾਈਡ ਜਦੋਂ ਕਾਂਡ ਹੋਇਆ ਆ, ਇਹ ਮਲਟੀਨੈਸ਼ਨਲ ਕੰਪਨੀਆਂ ਨੇ ਉਹਦਾ ਲੈਸਨ ਇਹ ਲਿਆ ਆ ਵੀ ਜਿਹੜੀ ਇਹ ਯੂਨੀਅਨ ਕਾਰਬਾਈਡ ਅਮਰੀਕਾ ਦੀ ਕੰਪਨੀ ਆ, ਇਹ ਭਾਰਤ ਦੇ ਵਿੱਚ ਯੂਨੀਅਨ ਕਾਰਬਾਈਡ ਦਾ ਪਲਾਂਟ ਲੱਗਿਆ ਹੋਇਆ ਆ। ਸੋ ਉਹਨੂੰ ਇੱਦਾਂ ਕਰੋ ਕਿ ਉਹਨਾਂ ਨੂੰ ਵੱਖਰੇ ਕਰ ਦਿਓ। ਉਹ ਜਿਹੜੀ ਯੂਨੀਅਨ ਕਾਰਬਾਈਡ ਆਫ ਇੰਡੀਆ ਹੋਊਗੀ ਉਹ ਅਕਾਊਂਟੇਬਿਲਟੀ ਨਹੀਂ ਹੋਊਗੀ, ਅਮਰੀਕਾ ਦੀ ਨਹੀਂ ਰਹੇਗੀ। ਇਹ ਔਰ ਜਿਹੜੀਆਂ ਨਾਈਕੀ ਵਰਗੀਆਂ ਜਿਹੜੀਆਂ ਹੋਰ ਮਲਟੀਨੈਸ਼ਨਲ ਕੰਪਨੀਆਂ ਨੇ, ਉਹਨਾਂ ਨੇ ਕੀ ਕੀਤਾ ਆ, ਆਪਣੇ ਪਲਾਂਟ ਲਾਉਣ ਦੀ ਬਜਾਏ ਕੰਟਰੈਕਟ ਦੇ ਉੱਪਰ ਕੰਮ ਕਰਨਾ ਸ਼ੁਰੂ ਕਰਤਾ ਕਿ ਉਹ ਕੰਟਰੈਕਟਰ ਦੇ ਜਿਹੜੇ ਅਨੂ ਜੀ ਬੰਗਲਾਦੇਸ਼ ਦੇ ਵਿੱਚ ਤੀਜੇ ਦਿਨ ਉੱਥੇ ਫੈਕਟਰੀਆਂ ਛੱਤਾਂ ਡਿੱਗਦੀਆਂ ਨੇ, ਅੱਗਾਂ ਲੱਗਦੀਆਂ ਨੇ ਉੱਥੇ। ਜਿੰਨਾ ਸਾਡਾ ਜਿਹੜਾ ਅਸੀਂ ਮੁਲਕਾਂ ਦੇ ਵਿੱਚ ਚਾਹੇ ਸ਼ੂਜ਼ ਪਾਉਂਦੇ ਆ, ਚਾਹੇ ਕੱਪੜੇ ਬਣ ਕੇ ਆਉਂਦੇ ਆ, ਉਹ ਉਹਨਾਂ ਗਰੀਬ ਮੁਲਕਾਂ ਦੇ ਵਿੱਚੋਂ ਬਣ ਕੇ ਆਉਂਦੇ ਆ। ਹਰ ਇੱਕ ਜਿਹੜਾ ਬੇਸਿਕ ਜਿਹੜਾ ਹਿਊਮਨ ਰਾਈਟਸ ਜਿਹੜੇ ਉੱਥੇ ਦੇ ਰੈਗੂਲੇਸ਼ਨ ਉਹਨਾਂ ਨੂੰ ਧੱਜੀਆਂ ਜਿਹੜੀਆਂ ਉਹਨਾਂ ਦੀਆਂ ਉਡਾਈਆਂ ਜਾਂਦੀਆਂ ਹੈਗੀਆਂ। ਹਾਂਜੀ ਭੈਣ ਜੀ, ਬਿਲਕੁਲ ਤੁਹਾਡੀ ਗੱਲ ਸਹੀ ਆ, ਅਸੀਂ ਤੁਹਾਡੇ ਨਾਲ 100% ਸਹਿਮਤ ਹਾਂ। ਸੋ ਬਿਲਕੁਲ ਯੂਨੀਅਨ ਕਾਰਬਾਈਡ ਦਾ ਜਿਹੜਾ ਪ੍ਰੋਜੈਕਟ ਸੀਗਾ ਹਜੇ ਤੱਕ ਅਨੂ ਜੀ, ਅੱਛਾ ਉਹਨਾਂ ਨੇ ਸਾਨੂੰ ਆਈਸੋਰ ਦਾ ਵਰਡ ਦੱਸਿਆ, ਨਸੂਰ। ਬਿਲਕੁਲ ਨਸੂਰ, ਬਿਲਕੁਲ ਭੈਣ ਜੀ, ਧੰਨਵਾਦ। ਔਰ ਇਹ ਜਿਹੜਾ ਹਜੇ ਤੱਕ ਵੀ ਉੱਥੇ ਜਿਵੇਂ ਵੀਅਤਨਾਮ ਦੇ ਵਿੱਚ ਅਮਰੀਕੀ ਸਾਮਰਾਜਵਾਦ ਨੇ ਉੱਥੇ ਜਿਹੜਾ ਛਿੜਕਾਅ ਕੀਤਾ ਸੀਗਾ, ਉਹ ਏਜੰਟ ਔਰੇਂਜ ਜਿਹੜੀ ਜ਼ਹਿਰ ਦਾ, ਕਿ ਜਿਹੜੀ ਵੀ ਕੋਈ ਚਲਦੀ ਚੀਜ਼ ਵਾ ਉਹ ਸਾਰੀ ਖਤਮ, ਚਾਹੇ ਉਹ ਬਨਸਪਤੀ ਆ, ਚਾਹੇ ਉਹ ਬੰਦੇ ਨੇ, ਜਾਨਵਰ ਨੇ, ਸਾਰਿਆਂ ਨੂੰ ਮਾਰਨ ਵਾਸਤੇ। ਉੱਥੇ ਵੀ ਹਜੇ ਤੱਕ ਵੀ ਜਿਹੜੇ ਬੱਚੇ ਨੇ ਉਹ ਡਿਸੇਬਲ ਪੈਦਾ ਹੁੰਦੇ ਨੇ, ਉਹਨਾਂ ਦੀਆਂ 6 ਉਂਗਲਾਂ ਨੇ। ਭੋਪਾਲ ਦੇ ਵਿੱਚ ਸਮੇਂ ਦੇ ਵਿੱਚ ਵੀ ਉੱਥੇ ਜਿਹੜੀ ਜ਼ਹਿਰ ਆ ਜਿਹੜੀ ਜ਼ਮੀਨ ਦੇ ਵਿੱਚ ਜਾ ਚੁੱਕੀ ਆ, ਉਹ ਜਿਹੜੇ ਅਮੀਰ ਕਲੋਨੀਆਂ ਦੇ ਵਿੱਚ ਰਹਿੰਦੇ ਨੇ, ਜਿਹੜੇ ਅਮੀਰ ਲੋਕ ਉਹਨਾਂ ਨੂੰ ਪ੍ਰਭਾਵ ਉਹਦਾ ਨਹੀਂ ਪੈਣਾ। ਜਿਹੜੇ ਆਲੇ ਦੁਆਲੇ ਉਹ ਝੁੱਗੀ ਝੌਂਪੜੀਆਂ ਦੇ ਵਿੱਚ ਰਹਿੰਦੇ ਸੀਗੇ, ਉਹ ਹਜੇ ਤੱਕ ਵੀ ਬਿਮਾਰੀਆਂ ਦੇ ਨਾਲ ਉਹਨਾਂ ਦੇ ਬੱਚੇ ਜਿਹੜੇ ਅਪਾਹਜ ਜਿਹੜੇ ਪੈਦਾ ਹੋ ਰਹੇ ਨੇ। ਉਹ ਹਜੇ ਤੱਕ ਮਸਲਾ ਜਿਹੜਾ ਆ, ਕੋਈ ਵੀ ਅਕਾਊਂਟੇਬਿਲਟੀ ਯੂਨੀਅਨ ਕਾਰਬਾਈਡ ਨੇ ਆਪਣੇ ਸਿਰ ਤੇ ਨਹੀਂ ਲਈ ਹੈਗੀ। ਸੋ ਬਿਲਕੁਲ ਇਹ ਬਹੁਤ ਜਥੇਬੰਦ ਹੋ ਕੇ ਇਹਨਾਂ ਦਾ ਅਫਸੋਸ ਵਾਲੀ ਗੱਲ ਹੈ ਕਿ ਬਹੁਤ ਮਿਸਾਲਾਂ ਨੇ ਨਾ ਇਹੋ ਜਿਹੀਆਂ ਸਾਡੇ ਕੋਲ ਇਸ ਦੌਰ 'ਚ, ਪੂੰਜੀਵਾਦ ਦੇ ਦੌਰ 'ਚ। ਹਾਂਜੀ ਬਿਲਕੁਲ। ਔਰ ਉਹਨਾਂ ਨੇ ਲਿਖਿਆ ਕਿ ਜਿਹੜਾ ਸਾਈਕਲੋਨ ਆਇਆ ਸੀਗਾ ਉਹਦੇ ਵਿੱਚ ਵੀ 37,000 ਲੋਕਾਂ ਦੀ ਜਿਹੜੀ ਡਿਸਪਲੇਸਮੈਂਟ ਕੀਤੀ ਗਈ ਸੀ ਇਹਨਾਂ ਨੂੰ ਲੈ ਕੇ। ਸੋ ਆਪਾਂ ਵਾਈਂਡ ਅਪ ਕਰੀਏ। ਸੋ ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋਣ ਲਈ। ਸੋ ਅਬੀਰ ਸਾਹਿਬ ਸਿੰਘ ਜੀ, ਤੁਹਾਡਾ ਵੀ ਧੰਨਵਾਦ। ਤੁਸੀਂ ਵੀ ਨਾਲ ਭਾਜੀ ਲਖਬੀਰ ਸਿੰਘ ਸਰ ਵੀ ਆਇਆ, ਉਹਨਾਂ ਦਾ ਕਮੈਂਟ ਵੀ ਆਇਆ। ਹਾਂਜੀ ਲਖਬੀਰ ਬਾਈ ਜੀ, ਇਹ ਸਾਡਾ ਜਿਹੜਾ ਪ੍ਰੋਗਰਾਮ ਕਰਨ ਦਾ ਮਕਸਦ ਇਹੀ ਹੈ ਕਿ ਜਿਹੜੇ ਤੁਹਾਡੇ ਵਰਗੇ ਉੱਥੇ ਕਿਸਾਨ ਜਥੇਬੰਦੀਆਂ ਦੇ ਵਿੱਚ ਬਹੁਤ ਧਰਾਤਲ ਲੈਵਲ ਦੇ ਉੱਪਰ ਇੱਕ ਪਿੰਡਾਂ ਦੇ ਵਿੱਚ ਤੁਸੀਂ ਕੰਮ ਕਰ ਰਹੇ ਹੋ, ਇਹ ਤੁਹਾਡੇ ਵਾਸਤੇ ਸਾਡਾ ਬਿਲਕੁਲ ਇਹੀ ਮਕਸਦ ਹੈ। ਇਹ ਤੁਹਾਡੇ ਵਾਸਤੇ ਇਹ ਪ੍ਰੋਗਰਾਮ ਅਸੀਂ ਸ਼ੁਰੂਆਤ ਕੀਤੀ ਹੈ ਕਿ ਇਹ ਦੁਨੀਆ ਦੇ ਵਿੱਚ ਜਿਹੜੇ, ਕਿਉਂਕਿ ਕਈ ਵਾਰੀ ਭਾਸ਼ਾ ਦਾ ਮਸਲਾ ਹੁੰਦਾ ਆ, ਤੁਸੀਂ ਆਪਣੇ ਯੂਨੀਅਨ ਦੇ ਜਿਹੜੇ ਹੈਗੇ ਨੇ ਕੰਮਾਂ ਦੇ ਵਿੱਚ ਮਸਰੂਫ ਹੁੰਦੇ ਹੋ, ਅਤੇ ਅਸੀਂ ਉਹ ਗਾਗਰ ਦੇ ਵਿੱਚ ਸਾਗਰ ਭਰ ਕੇ ਕਿ ਇਹ ਅਸਲ ਦੇ ਵਿੱਚ ਜਿਹੜੀ ਲੜਾਈ ਹੈਗੀ ਆ ਉਹ ਇਕੱਲੀ ਮੋਦੀ ਦੇ ਨਾਲ ਨਹੀਂ, ਜਿਹੜੇ ਮੋਦੀ ਦੇ ਪਿੱਛੇ ਜਿਹੜੀਆਂ ਇਹੋ ਜਿਹੀਆਂ ਤਾਕਤਾਂ ਵਰਲਡ ਬੈਂਕ ਅਤੇ IMF ਦੀਆਂ ਜਿਹੜੀਆਂ ਵਰਗੀਆਂ ਬੈਠੀਆਂ ਹੋਈਆਂ ਨੇ, ਇਹਨਾਂ ਦੇ ਕਿਹੋ ਜਿਹੇ ਪੈਂਤੜੇ ਨੇ
ਉਹਨਾਂ ਪੈਂਤੜਿਆਂ ਨੂੰ ਅਸੀਂ ਅਗਾਹ ਕਰਨ ਵਾਸਤੇ ਇਹੋ ਜਿਹੀਆਂ ਜਿਹੜੀਆਂ ਡਾਕੂਮੈਂਟਰੀਆਂ ਤੁਹਾਡੇ ਵਾਸਤੇ ਪੇਸ਼ ਕਰਦੇ ਹਾਂ। ਬਿਲਕੁਲ ਤੁਸੀਂ ਸੁਣੋ, ਔਰ ਆਪਣੇ ਜਿਹੜੇ ਪਿੰਡਾਂ ਦੇ ਵਿੱਚ ਹੋਰ ਸਾਥੀ ਬੈਠੇ ਹੋਏ ਨੇ ਉਹਨਾਂ ਨੂੰ ਵੀ ਇਹਨਾਂ ਚੀਜ਼ਾਂ ਤੋਂ ਅਗਾਹ ਕਰੋ। ਬਿਲਕੁਲ ਹਿੰਦੁਸਤਾਨ 'ਤੇ ਵੀ ਇੱਦਾਂ ਹੀ ਹੁੰਦਾ ਆ, ਔਰ ਇੱਦਾਂ ਹੀ ਹੋਰ ਜਿਹੜੇ ਜਿਹੜੇ ਇਹਨਾਂ ਦੇ ਜਿਹੜੇ ਨਸੂਰ ਕਦਮ ਨੇ, ਜਿਹੜਾ ਭੈਣ ਜੀ ਨੇ ਦੱਸਿਆ, ਉਹ ਹੋਰ ਤਿੱਖੇ ਹੋਣਗੇ। ਸੋ ਧੰਨਵਾਦ ਸਾਥੀ ਲਖਬੀਰ ਸਿੰਘ ਜੀ, ਧੰਨਵਾਦ ਤੁਹਾਡਾ। ਠੀਕ ਹੈ ਜੀ, ਸ਼ੁਕਰੀਆ। ਦੁਬਾਰਾ ਫਿਰ ਅਸੀਂ ਇੱਦਾਂ ਦੇ ਕੋਈ ਵਿਸ਼ਾ ਲੈ ਕੇ ਤੁਹਾਡੇ ਨਾਲ ਹਾਜ਼ਰ ਹੋ ਜਾਵਾਂਗੇ। ਧੰਨਵਾਦ। ਧੰਨਵਾਦ ਸਾਹਿਬ ਸਿੰਘ ਜੀ। ਧੰਨਵਾਦ।